ਠੰਡੀ ਜਗ੍ਹਾ ਆ, ਪਰ ਹਾਂ ਜਗ੍ਹਾ ਬਹੁਤ ਸੋਹਣੀ ਹੈ। ਮੈਂ ਸਿਰਫ ਖਾਸ ਟ੍ਰੇਲਰ ਤੇ ਚੜ੍ਹ ਕੇ ਸਿਰਫ ਆਹ ਕਲਿੱਪ ਲੈਣ ਦੇ ਲਈ ਰੁਕਿਆ ਸੀਗਾ। ਕੋਈ ਪ੍ਰੋਬਲਮ ਸੀਗੀ, ਉਹ ਫਿਕਸ ਕਰਨ ਤੋਂ ਬਾਅਦ ਫਿਰ ਚੱਲਦਾ ਰਿਹਾ, ਕੋਈ ਪ੍ਰੋਬਲਮ ਨਹੀਂ ਆਈ ਖਾਸ। ਜਿਹੜੀਆਂ ਕੋਇਲਾਂ ਹੁੰਦੀਆਂ ਨੇ ਉਹ ਕਿਵੇਂ ਸਿਕਿਉਰ ਕਰੀ, ਮੈਂ ਪਹਿਲੀ ਵਾਰ ਮੈਂ ਸਿਕਿਉਰ ਕੀਤੀਆਂ ਸੀ, ਮੈਂ ਕਾਫੀ ਦੁਖੀ ਹੋਇਆ ਸੀ। ਨਸੁੱਖ ਚੱਲਦੇ ਟਰੱਕ, ਉਹ ਹੈਗਾ ਟਰੱਕ ਆਪਣਾ ਲੈ ਕੇ ਆਣਾ ਵਾ ਤੇ ਇੱਧਰ ਲਾ ਦੀ ਆਪਾਂ ਗੱਡੀ ਨੂੰ ਪਿੱਛੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ, ਵੈਲਕਮ ਬੈਕ। ਲੈ ਕੇ ਜੀ ਤੁਹਾਡੇ ਸਾਰਿਆਂ ਦੇ ਲਈ ਇੱਕ ਹੋਰ ਵਲੌਗ, ਫਿਰ ਟਰੱਕਿੰਗ ਵਲੌਗ ਹੈ। ਇੱਕ ਟ੍ਰਿਪ ਸ਼ੁਰੂ ਕਰਨ ਲੱਗਾ ਸੀਗਾ, ਅਮਰੀਕਾ ਵੱਲ ਨੂੰ ਚੱਲਿਆ ਸੀਗਾ। ਉੱਥੋਂ ਜਾਣਾ ਟਾਊਨ ਦਾ ਨਾਂ ਹੈਗਾ ਆ ਉਹਨਾਂ ਕੀ ਸੀ, ਐਲਪਾਈਨ ਵਾਇਓਮਿੰਗ। ਇੱਥੇ ਨੇੜੇ ਹੀ ਆ, ਬਹੁਤੀ ਦੂਰ ਨਹੀਂ ਹੈਗਾ ਇੱਥੋਂ ਬਾਰਡਰ ਤੋਂ। ਕੋਈ ਹੈਗੀ ਆ ਮੇਰੇ ਹਿਸਾਬ ਨਾਲ 15 ਤੋਂ 16 ਘੰਟਿਆਂ ਦੀ ਡਰਾਈਵ ਹੈ ਇੱਥੋਂ ਐਲਪਾਈਨ ਵਾਇਓਮਿੰਗ, ਜਿੱਥੇ ਜਾਣਾ ਅੱਜ ਆਪਾਂ। ਕਰਦੇ ਹਾਂ ਸ਼ੁਰੂ। ਕੁਝ ਇੰਟਰਸਟਿੰਗ ਦੇਖਦਾ ਤਾਂ ਉਹ ਵੀ ਜ਼ਰੂਰ ਪਾਵਾਂਗੇ ਵੀਡੀਓ ਦੇ ਵਿੱਚ। ਯਾਰਡ ਦੇ ਵਿੱਚ ਆਇਆ ਸੀ, ਗੱਡੀ ਮੈਂ ਲੌਕ ਕਰਨੀ ਭੁੱਲ ਗਿਆ। ਗੱਡੀ ਲੌਕ ਕਰਨੀ ਜ਼ਰੂਰੀ ਹੁੰਦੀ ਹੈ, ਅਤੇ ਪੇਪਰ ਵੀ ਲੈ ਕੇ ਜਾਣੇ ਭੁੱਲ ਗਿਆ। ਪੇਪਰ ਵਰਕ ਵੀ ਜ਼ਰੂਰੀ ਹੁੰਦਾ। ਸਾਰੀ ਗਿੰਬਲ ਹੈ ਇਹਦੇ ਉੱਪਰ, ਪਹਿਲੀ ਵਾਰ ਵੀਡੀਓ ਬਣਾ ਰਿਹਾ ਅੱਜ। ਥੋੜ੍ਹਾ ਜਿਹਾ ਇੱਧਰ ਉੱਧਰ ਜ਼ਿਆਦਾ ਕੈਮਰਾ ਹਿੱਲੀ ਜਾਂਦਾ ਮੇਰੇ ਤੋਂ, ਪਰ ਹਾਂ ਸਮੂਥ ਬਹੁਤ ਬਣਦੀ ਹੈ ਜੀ। ਮੈਂ ਨੋਟਿਸ ਕਰ ਰਿਹਾ ਕਿ ਵੀਡੀਓ ਸਮੂਥ ਆ ਰਹੀ ਹੈ ਪੂਰੀ। ਜਿਹੜੀਆਂ ਲਾਈਟਾਂ ਔਨ ਨੇ, ਇੰਡੀਕੇਟਰ ਚਲਾਏ ਸੀ ਇਹ ਦੇਖਣ ਨੂੰ ਕਿ ਚੱਲਦੇ ਕਿ ਨਹੀਂ। ਇਹ ਵਾਲਾ ਲੈ ਕੇ ਜਾਣਾ ਵਾ ਅੱਜ ਆਪਾਂ। ਤਿਆਰੀ ਹੋਈ ਪਈ ਹੈ ਇਹਦੀ, ਸਟਾਰਟ ਲੋਡ ਆ। ਸੋ ਇਹ ਵਾਲਾ ਲੋਡ ਅਮਰੀਕਾ ਪਹੁੰਚਾਉਣਾ ਆ, ਅਤੇ ਉੱਧਰੋਂ ਇੱਕ ਲੋਡ ਕਰਵਾ ਕੇ ਤੇ ਵਾਪਸ ਲੈ ਕੇ ਆਉਣਾ। ਸਿੰਪਲ ਜਿਹਾ ਕੰਮ ਹੈ ਆਪਣਾ, ਹੈ ਨਾ। ਕਰਦੇ ਸ਼ੁਰੂ ਵਲੌਗ। ਲਓ ਜੀ, ਇਸ ਵੇਲੇ ਹੈਗਾ ਮੈਂ ਇੱਥੇ ਕੈਲਗਰੀ ਫਲਾਈਂਗ ਜੇ ਤੇ ਰੁਕਿਆ ਸੀਗਾ। ਇੱਧਰ ਆਹ ਟਰੱਕ ਹੈ ਆਪਣਾ, ਇੱਧਰ ਆ ਬਾਈ ਦੀ ਗੱਡੀ ਲੱਗੀ ਹੈ ਇੱਕ ਦੀ। ਬਾਈ ਹੈਗਾ ਆ ਮਕੈਨਿਕ, ਉਹਦੇ ਨਾਲ ਕੰਪਿਊਟਰ 'ਚ ਪ੍ਰੋਬਲਮ ਆ ਰਹੀ ਹੈ ਟਰੱਕ ਦੇ। ਸੋ ਉਹ ਟਰੱਕ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਫਿਕਸ ਕਰਾਉਣ ਦੀ ਬਾਈ ਨੂੰ ਬੁਲਾਇਆ ਸੀਗਾ। ਸੋ ਉੱਧਰ ਫਿਕਸ ਕਰ ਰਿਹਾ ਉਹਦਾ ਕੰਮ। ਅਤੇ ਮੈਂ ਸੋਚਿਆ ਜਿੱਥੇ ਖੜ੍ਹੇ ਹੀ ਆ ਤੁਹਾਨੂੰ ਟਰੱਕ ਸਟਾਪ ਦੀ ਇੱਕ ਟੂਰ ਜੀ ਦੇ ਦਈਏ, ਕਿੱਦਾਂ ਟਰੱਕ ਖਲੋਤਿਆ ਦੇਖ ਲਈਏ, ਨਾਲੇ ਇੱਕ ਵਾਕ ਜੀ ਕਰ ਲਈਏ, ਹੈ ਨਾ। ਉੱਧਰ ਟਰੱਕ ਵਧੀਆ ਲੱਗਾ ਹੈ, ਮਿਸ ਕਰਤਾ ਵਾ। ਦਿਨ ਬਹੁਤ ਵਧੀਆ ਸਾਫ਼ ਹੈ ਅੱਜ, ਦੇਖਣ ਨੂੰ ਬਹੁਤ ਘੈਂਟ ਲੱਗ ਰਿਹਾ। ਅਤੇ ਇਹ ਟਰੱਕ ਸਟਾਪ ਹੈਗਾ ਵਾ, ਇਹ ਫਲਾਈਂਗ ਜੇ ਦਾ ਟਰੱਕ ਸਟਾਪ ਆ। ਪ੍ਰੋਬਲਮ ਕੀ ਆ ਰਹੀ ਸੀਗੀ, ਪ੍ਰੋਬਲਮ ਉਹ ਟਰੱਕ ਜਿਹੜਾ ਮੇਰੇ ਵਾਲਾ ਲੈ ਕੇ ਜਾ ਰਹੇ ਆਪਾਂ ਅਮਰੀਕਾ ਨੂੰ, ਉਹ ਟਰੱਕ ਪਾਵਰ ਛੱਡ ਜਾਂਦਾ ਵਿੱਚ ਰੈਂਡਮਲੀ, ਬਹੁਤ ਹੀ ਜ਼ਿਆਦਾ। ਜਿੱਦਾਂ ਰੈਂਡਮਲੀ ਵਿੱਚੋਂ ਪਾਵਰ ਛੱਡ ਜਾਂਦਾ, ਉਹ ਫਿਰ ਬਿਲਕੁਲ ਹੀ ਡੈਡ ਹੋਣ ਲੱਗ ਪੈਂਦਾ, ਹੈ ਨਾ। ਉਹਦੇ ਕੰਪਿਊਟਰ ਦੇ ਵਿੱਚ ਕੋਈ ਨਾ ਕੋਈ ਚੀਜ਼ ਰੀਸੈਟ ਕਰਨ ਵਾਲੀ ਆ। ਉਹਦਾ ਫਿਜ਼ੀਕਲੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਉਹਨੂੰ ਕਹਿੰਦੇ। ਬਾਕੀ ਦੇਖਦੇ ਹਾਂ ਜੇ ਕੀ ਕਹਿੰਦਾ ਭਾਊ, ਜਦੋਂ ਟਰੱਕ ਫਿਕਸ ਹੋ ਜਾਊਗਾ ਦੱਸੂਗਾ ਬਾਈ ਉਹ ਜਿਹੜਾ ਕਰ ਰਿਹਾ ਵਾ ਕੰਮ, ਕੀ ਪ੍ਰੋਬਲਮ ਹੈ ਟਰੱਕ ਨੂੰ। ਜਦੋਂ ਕਰ ਦੂਗਾ ਫਿਕਸ ਕੀ ਸੀਗੀ ਪ੍ਰੋਬਲਮ, ਫਿਰ ਕਰਕੇ ਫਿਰ ਆਪਾਂ ਨਿਕਲਾਂਗੇ, ਤੁਰੇ ਜਾਵਾਂਗੇ। ਉਹਦੇ ਇੱਧਰ ਆ ਸਾਰੇ ਲਾਈਨ 'ਚ ਲੱਗੇ ਆ ਟਰੱਕ। ਉਹ ਤੁਹਾਡਾ ਪਲਾਜ਼ੇ ਸਕਾਈ ਲਾਈਨ ਦੇਖੋ ਤੁਸੀਂ, ਕਿੱਡੀ ਘੈਂਟ ਲੱਗ ਰਹੀ ਹੈ ਇੱਥੇ। ਕੈਲਗਰੀ ਦਾ ਮਾਹੌਲ ਕੁਛ ਇੱਦਾਂ ਦਾ ਆ। ਵੈਦਰ ਠੀਕ ਹੋਣ ਲੱਗਾ ਆ ਯਾਰ, ਵੈਦਰ ਤਾਂ ਬਹੁਤ ਔਖਾ ਸੀਗਾ। ਵਿੰਟਰ ਵਧੀਆ ਔਖੀ ਨਿਕਲੀ ਆ। ਹੁਣ ਮਾਰਚ ਸ਼ੁਰੂ ਹੋ ਗਿਆ, ਸੋ ਹੁਣ ਰੱਬ ਕਰਕੇ ਸਨੋ ਨਾ ਹੀ ਪਵੇ ਅੱਗੇ, ਕਿਉਂਕਿ ਸਨੋ ਬਹੁਤ ਦੁਖੀ ਕਰਦੀ। ਜਿੱਦਾਂ ਨਾਲ ਇੱਥੇ ਮੈਲਟ ਹੋਈ ਪਈ ਆ ਟਰੱਕ ਦੇ ਹੇਠਾਂ। ਸੋ ਹੁਣ ਹੋਪਫੁਲੀ ਸਨੋ ਨਹੀਂ ਪਊਗੀ, ਮੈਨੂੰ ਲੱਗਦਾ ਨਹੀਂ ਪੈਣੀ ਚਾਹੀਦੀ ਆ। ਬਾਕੀ ਚਲੋ ਦੇਖੋ ਕੀ ਬਣਦਾ। ਵੈਸੇ ਤਾਂ ਸਨੋ ਇੱਥੇ ਅਪ੍ਰੈਲ 'ਚ ਵੀ ਪਈ ਹੈ ਯਾਰ, ਸਾਡੇ ਐਡਮਿੰਟਨ ਦਾ। ਐਰਕੀ ਮੈਨੂੰ ਆਸ ਹੈ ਕਿ ਆਪਣੇ ਸਨੋ ਨਹੀਂ ਪਊਗੀ। ਇੱਧਰ ਟਰੱਕ ਬਾਈ ਬੈਕ ਕਰੀ ਜਾਂਦਾ, ਮੈਂ ਇੱਧਰ ਨੂੰ ਹੋ ਜਾਣਾ ਆ। ਇਹਨਾਂ ਦੇ ਫਲਾਈਂਗ ਜਿਹਦੇ ਅੰਦਰ ਚੱਲਦਾ ਸੀਗਾ। ਸੋ ਪਹਿਲੀ ਵਾਰ ਆ ਮੈਂ ਟਰੱਕਿੰਗ ਵਲੌਗ ਦੇ ਉੱਪਰ ਆ ਲੈ ਕੇ ਆਇਆ ਵਾਂ ਗਿੰਬਲ, ਜਿਹੜੀ ਮੈਂ ਹੱਥ ਵਿੱਚ ਫੜੀ ਆ ਇਸ ਵੇਲੇ। ਇਹਦੇ ਨਾਲ ਤਾਂ ਕਿ ਸਮੂਥ ਸ਼ਾਟਸ ਵਗੈਰਾ ਲਵਾਂ, ਜਿਹੜਾ ਟ੍ਰਾਂਜੀਸ਼ਨ ਵਗੈਰਾ ਤੁਸੀਂ ਦੇਖ ਰਹੇ ਹੋ ਜਾਂ ਮੈਨੂੰ ਤੁਰੇ ਜਾਂਦੇ ਨੂੰ ਦੇਖਦੇ ਹੋ, ਤੇ ਸਾਰੇ ਸਮੂਥ ਸ਼ਾਟ ਤੁਹਾਨੂੰ ਦੇਖਣ ਨੂੰ ਮਿਲ ਰਹੇ ਹੋਣਗੇ, ਮੈਨੂੰ ਆਸ ਆ। ਟਰੱਕ ਬਾਈ ਰੋਕੀ ਬੈਠਾ ਇੱਥੇ, ਇੱਥੋਂ ਦੇ ਹੋਣੇ ਆਪਾਂ। ਚਾਹ ਟਰੱਕ ਸਟਾਪ ਆ ਇੱਧਰ, ਸਾਰਾ ਇੱਥੋਂ ਦਿਖਦਾ ਆ। ਸੱਜੇ ਮੈਨੂੰ ਤੁਸੀਂ ਦੇਖ ਸਕਦੇ ਹੋ, ਇੱਥੋਂ ਉੱਪਰ ਦਿਖਾ ਦਿੰਦੇ ਆ ਸਾਰਾ ਟਰੱਕ ਸਟਾਪ ਸਾਰਾ। ਆਹ ਟਰੱਕ ਸਟਾਪ ਦੇ ਹੈਗੇ ਇੱਥੇ ਪੰਪ, ਡੀਜ਼ਲ ਵਾਲੇ ਪੰਪ। ਨਿਕਲੇ ਕਾਫੀ ਟਾਈਮ ਦੇ ਆ, ਪਰ ਉਹ ਪ੍ਰੋਬਲਮ ਕਰਕੇ ਨਾ ਰਾਹ 'ਚ ਰੁਕ ਕੇ ਵੀ ਆਏ ਸੀਗੇ। ਸਿਰਫ ਕੈਲਗਰੀ ਤੱਕ ਆਏ, ਡਰਾਈਵ ਸਾਰੀ 3 ਘੰਟੇ ਦੀ ਆ, ਪਰ ਆਪਾਂ 5-6 ਘੰਟੇ ਲਾ ਦੇ ਸਿਰਫ ਇੱਥੋਂ ਤੱਕ ਆਉਂਦੇ ਹਾਂ। ਹੁਣ ਫਿਕਸ ਕਰਕੇ ਹੋਪਫੁਲੀ ਅੱਗੇ ਨਹੀਂ ਇੰਨੀ ਪ੍ਰੋਬਲਮ ਆਊਗੀ। ਅਤੇ ਲੋਡ ਜਿਹੜਾ ਲਾਉਣਾ ਆ ਸਵੇਰੇ ਸਵਖਤ 'ਤੇ, ਕਿਉਂਕਿ ਸਵੇਰੇ ਸਵਖਤ 'ਤੇ ਲੋਡ ਲਾ ਕੇ ਉਸ ਤੋਂ ਬਾਅਦ ਇੱਕ 6 ਘੰਟੇ ਦੀ ਡਰਾਈਵ ਆ, ਅਤੇ ਉਸੇ ਦਿਨ ਹੀ ਚੁੱਕਣਾ ਉਸ ਜਗ੍ਹਾ ਦਾ ਲੋਡ। ਸੋ ਆਪਣੇ ਕੋਲ ਟਾਈਮ ਬੜਾ ਲਿਮਿਟਡ ਆ, ਜਿਹਦਾ ਮਤਲਬ ਹੈ ਕਿ ਸਾਰੀ ਰਾਤ ਮੈਨੂੰ ਡਰਾਈਵ ਕਰਨਾ ਪੈਣਾ। ਟੀਮ ਦੇ ਵਿੱਚ ਡਰਾਈਵ ਕਰਾਂ ਜਿਹੜੀ ਕਿ ਚੰਗੀ ਗੱਲ ਆ। ਇਕੱਲਾ ਡਰਾਈਵ ਕਰਦਾ ਫਿਰ ਕਿੱਥੇ ਚੱਕਿਆ ਜਾਣਾ ਸੀ। ਸੋ ਆਹ ਪਿੱਛੇ ਪੰਪ ਨੇ ਸਾਰੇ, ਅਤੇ ਆਹ ਹੈਗਾ ਇਹਨਾਂ ਦਾ ਏਰੀਆ, ਰੈਸਟ ਏਰੀਆ ਦੀ ਬਣੀ ਜਿਹੜੀ ਕੀ ਕਹਿੰਦੇ ਉਹਨੂੰ, ਕਨਵੀਨੀਅੰਸ ਸਟੋਰ ਵਗੈਰਾ ਜਾਂ ਦੂਜੇ ਡਰਾਈਵਰ ਲਾਊਂਜ ਜਿਹੜੇ, ਉਹ ਸਾਰਾ ਕੁਝ ਇਹਦੇ ਅੰਦਰ ਹੁੰਦੇ ਆ। ਵਧੀਆ ਲੱਗ ਰਿਹਾ ਯਾਰ ਇਹਦੇ ਸ਼ਾਟ ਜਿਹੇ ਨਾ, ਸਮੂਥ ਜਿਹੇ ਸ਼ਾਟ ਦੇਖ ਕੇ ਮੈਨੂੰ ਆਪ ਨੂੰ ਵਧੀਆ ਲੱਗ ਰਿਹਾ। ਸੋ ਅੰਦਰ ਜਾ ਕੇ ਚਲੋ ਜੀ, ਆਹ ਹੈਗਾ ਵਾ ਡਰਾਈਵਰ ਲਾਊਂਜ ਜਾਂ ਰੈਸਟ ਏਰੀਆ। ਇੱਥੇ ਯਾਰ ਮਿੱਤਰ ਬੈਠਾ ਹੈ ਇੱਕ, ਟੀਵੀ ਦੇਖ ਰਿਹਾ ਆਪਣਾ। ਇੱਧਰ ਸਫਾਈ ਵਗੈਰਾ ਕਰ ਰਹੇ ਨੇ। ਅੱਛਾ ਇੱਧਰ ਲਾਉਂਡਰੀ, ਸੋਚ ਲਾਉਂਡਰੀ ਦਿਖਾਈ ਹੈ ਨਾ। ਇਹਦੇ ਬਾਰੇ ਮੈਂ ਗੱਲ ਨਹੀਂ ਕੀਤੀ ਕਦੀ ਕਿ ਇੱਦਾਂ ਟਰੱਕ ਸਟਾਪਾਂ ਦੇ ਕੱਪੜੇ ਧੋਣੇ ਹੋਣ, ਉਹਦੇ ਲਈ ਇੱਦਾਂ ਲਾਉਂਡਰੀਆਂ ਬਣੀਆਂ ਹੁੰਦੀਆਂ ਨੇ। ਜਿੱਦਾਂ ਬਣੀਆਂ ਨੇ, ਆ ਚੱਲ ਰਹੀ ਹੈ ਇੱਧਰ ਇੱਕ ਮਸ਼ੀਨ, ਕਿਸੇ ਬਾਈ ਦੇ ਚੱਲ ਰਹੇ ਕੱਪੜੇ। ਸੋ ਜੇ ਮੰਨ ਲਓ ਤੁਸੀਂ ਰਾਸਤੇ ਦੇ ਵਿੱਚ
ਤੁਹਾਡੇ ਕੋਲੋਂ ਕੱਪੜੇ ਧੋਣ ਨੂੰ ਤੁਹਾਨੂੰ ਚਾਹੀਦੇ ਆ, ਆਈ ਮੀਨ ਤੁਹਾਡੇ ਕੱਪੜੇ ਗੰਦੇ ਆ, ਤੁਸੀਂ ਘਰੇ ਨਹੀਂ ਜਾਣਾ 2-3 ਹਫ਼ਤੇ, ਤੁਹਾਡੇ ਕੋਲ ਧੋਣ ਦਾ ਆਪਸ਼ਨ ਹੈਗਾ ਬਾਹਰ ਹੈ ਨਾ। ਅੱਛਾ ਇੱਧਰ ਵੀ ਆ ਵੀ ਹੋਰ ਲਾਉਂਡਰੀ ਨੇ, ਤੇ ਇੱਧਰ ਆ ਸ਼ਾਵਰਸ ਵਗੈਰਾ ਸਾਰਾ ਕੁਝ ਇੱਥੇ ਹੈਗਾ। ਸੋ ਯਾਰ ਐਕਚੁਅਲੀ ਇਦਾਂ ਕਰਦੇ ਆ ਕਿ ਜੇ ਹੁਣ ਤੁਹਾਨੂੰ ਟਰੱਕ ਸਟਾਪ ਦੀ ਟੂਰ ਦੇ ਹੀ ਰਹੇ ਆ ਤੇ ਇੱਕ ਪੂਰੀ ਥਰ ਡੀਟੇਲ ਦੇ ਵਿੱਚ ਟੂਰ ਦੇ ਦਿੰਦੇ ਅੱਜ ਆਪਾਂ। ਸੋ ਇੱਧਰੋਂ ਇੱਕ ਬੰਨੇ ਸ਼ੁਰੂ ਕਰਕੇ ਦੂਜੇ ਐਂਡ ਤੱਕ ਸਾਰਾ ਦਾ ਸਾਰਾ ਦਿਖਾਉਣਾ ਹੈ ਇਸ ਵਲੌਗ ਦੇ ਵਿੱਚ। ਸ਼ੁਰੂ ਕਰਦੇ ਹਾਂ ਸਭ ਤੋਂ ਪਹਿਲਾਂ ਜਿਹੜਾ ਟਰੱਕ ਸਟਾਪ, ਜਿੱਦਾਂ ਜ਼ਿਆਦਾਤਰ ਜਿਹੜੇ ਇਹੋ ਇੱਕ ਸਾਈਜ਼ ਦੇ ਹੁੰਦੇ ਨੇ ਜਿੱਦਾਂ ਕਿ ਆ ਸਾਡੇ ਇੱਥੇ ਕੈਨੇਡਾ ਦੇ ਵਿੱਚ ਖਾਸ ਕਰਕੇ। ਸੋ ਇੱਧਰਲੇ ਬੰਨੇ ਆਹ ਵਾਲੇ ਪੰਪ ਜਿਹੜੇ ਨੇ ਇਹ ਟਰੱਕਾਂ ਵਾਲੇ ਨਹੀਂ, ਇਹ ਸਿਰਫ ਕਾਰਾਂ ਵਾਲੇ ਪੰਪ ਆ। ਇਹ ਸ਼ੈਲ ਦਾ ਗੈਸ ਸਟੇਸ਼ਨ ਹੈ। ਸ਼ੈਲ ਤੇ ਫਲਾਈਂਗ ਜੇ ਕੰਪਨੀ ਜਿਹੜੀਆਂ ਦੋਨੇ ਲਗਭਗ ਸੇਮ ਹੀ ਕੰਪਨੀਆਂ ਨੇ, ਪਰ ਫਲਾਈਂਗ ਜੇ ਉਹਨਾਂ ਦਾ ਟਰੱਕਾਂ ਵਾਲਾ ਕਹਿ ਲਓ, ਟਰੱਕਾਂ ਵਾਲੇ ਨੂੰ ਫਲਾਈਂਗ ਜੇ ਕਹਿ ਦਿੰਦੇ ਆ, ਤੇ ਕਾਰਾਂ ਵਾਲਾ ਜਿਹੜਾ ਉਹਨੂੰ ਸ਼ੈਲ ਕਹਿ ਦਿੰਦੇ ਆ। ਇੱਦਾਂ ਹੀ ਹੁੰਦੇ ਹਮੇਸ਼ਾ ਸ਼ੈਲ ਤੇ ਫਲਾਈਂਗ ਜਿਹੜੇ ਇਕੱਠੇ ਦੇਖਿਆ। ਸੋ ਇਹੀ ਕਾਰਨ ਹੋਊਗਾ। ਉਹਦੇ ਇਲਾਵਾ ਇੱਧਰ ਟਰੱਕ ਲੱਗਿਆ ਖੁਸ਼ ਇੱਧਰ ਕੁਝ ਇਕੱਲੇ ਟਰੱਕ ਲੱਗੇ ਹੈ ਨਾ। ਸੋ ਇੱਥੇ ਪਾਰਕਿੰਗ ਛੋਟੀ ਆ, ਸੋ ਉੱਥੇ ਛੋਟੀ ਪਾਰਕਿੰਗ ਵਿੱਚ ਸਿਰਫ ਇਕੱਲੇ ਜਿਹੜੇ ਆ ਕਹਿੰਦੇ ਬੌਬਟੇਲ ਕਹਿ ਦਿੰਦੇ ਜਿਹਨੂੰ, ਉਹ ਵਾਲੇ ਟਰੱਕ ਇੱਥੇ ਲਾਏ ਹੋਏ ਨੇ ਹੈ ਨਾ। ਸੋ ਉੱਧਰ ਰੋਡ ਆ, ਉੱਥੇ ਆਹ ਟਰੱਕਾਂ ਦੇ ਚਿੱਟੇ ਟਰੱਕਾਂ ਦੇ ਪਿੱਛੇ ਉੱਧਰਲੇ ਬੰਦੇ ਰੋਡ ਆ, ਤੇ ਇੱਧਰ ਆਹ ਵਾਲੀ ਰੋਡ ਆ ਜਿੱਥੋਂ ਗੱਡੀਆਂ ਜਾ ਰਹੀਆਂ ਨੇ। ਸੋ ਇੱਥੋਂ ਸ਼ੁਰੂ ਹੁੰਦਾ ਇੱਕ ਕਾਰਨਰ ਟਰੱਕ ਸਟਾਪ ਦਾ, ਤੇ ਇੱਧਰ ਹੈਗਾ ਇਹਨਾਂ ਦਾ ਜਿਹੜਾ ਰੈਸਟੋਰੈਂਟ, ਰੈਸਟ ਏਰੀਆ, ਦੂਜੇ ਡਰਾਈਵਰ ਲਾਉਂਜ, ਕਨਵੀਨੀਅੰਸ ਸਟੋਰ, ਸਾਰਾ ਕੁਝ ਆਹ ਵਾਲੀ ਜਿਹੜੀ ਛੋਟੀ ਜਿਹੀ ਬਿਲਡਿੰਗ ਬਣੀ ਆ ਇਹਦੇ ਵਿੱਚ ਹੈ ਨਾ। ਪਿੱਛੇ ਸਨ ਲਾਈਟ ਬਹੁਤ ਵਧੀਆ ਲੱਗ ਰਹੀ ਆ। ਸੋ ਵਧੀਆ ਟਾਈਮ ਆ ਵੀਡੀਓ ਬਣਾਉਣ ਦਾ। ਤੇ ਇੱਧਰ ਆ ਸੱਜੇ ਬੰਨੇ ਦੇਖ ਲਓ ਹੈਗੀ ਕਾਰਾਂ ਦੀ ਪਾਰਕਿੰਗ। ਸੋ ਕਾਰਾਂ ਦੀ ਪਾਰਕਿੰਗ ਜਿਹੜੇ ਮੇਰੇ ਹਿਸਾਬ ਨਾਲ ਵੀਰ ਭਰਾ ਕਈ ਆਉਂਦੇ ਹੋਣਗੇ ਇੱਥੇ ਟਰੱਕ ਪਾਰਕ ਕਰ ਜਾਂਦੇ ਹੋਣਗੇ, ਤੇ ਫਿਰ ਆਪਣੀ ਗੱਡੀ ਪਾਰਕ ਕਰਕੇ ਟਰੱਕ ਚੱਕ ਕੇ ਇੱਥੋਂ ਲੈ ਜਾਂਦੇ ਹੋਣੇ ਆ। ਤੇ ਨਾਲ ਹੀ ਇਹਨਾਂ ਦੇ ਇੱਕ ਇਕਵਿਪਮੈਂਟ ਹਾਲ ਬਣਾਇਆ ਵਾ ਜਿਹੜਾ ਉਹ ਯੂ ਹਾਲ ਦਾ, ਤੁਸੀਂ ਦੇਖ ਸਕਦੇ ਹੋ ਉੱਥੇ। ਸੋ ਮੇਰੇ ਸਾਨੂੰ ਇਹਨਾਂ ਕੋਲੋਂ ਉਹ ਵੀ ਆਪਸ਼ਨ ਹੈਗਾ ਜਿਹੜਾ ਤੁਸੀਂ ਯੂ ਹਾਲ ਦਾ ਜਿਹੜੇ ਟਰੱਕ ਰੈਂਟ ਕਰਨਾ ਤੁਸੀਂ ਇੱਥੋਂ ਕਰ ਸਕਦੇ ਹੋਵੋਗੇ, ਜਿਸ ਤੱਕ ਮੈਨੂੰ ਲੱਗਦਾ, ਕਿਉਂਕਿ ਉੱਦਾਂ ਇੱਥੇ ਯੂ ਹਾਲ ਦੇ ਟਰੱਕ ਨਹੀਂ ਸੀ ਲੱਗੇ ਹੋਣੇ। ਤੇ ਮੁੰਡੇ ਜਿੰਨੇ ਯੰਗ ਦੇਖਦੇ ਆ ਉਹਨਾਂ ਨੂੰ ਆਹ ਗੱਡੀ ਬਹੁਤ ਪਸੰਦ ਆ, ਹੈਗੀ ਆ ਚੈਲੰਜਰ। ਮੈਂ ਦਿਖਾਈ ਜਾਂਦਾ ਇਸ ਤੋਂ ਪਹਿਲਾਂ ਕਿ ਕਹਿਣ ਕਿ ਤੂੰ ਗੱਡੀ ਨਹੀਂ ਦਿਖਾਈ ਹੈ ਨਾ। ਸੋ ਇਸ ਤੋਂ ਇਲਾਵਾ ਆਹ ਕਾਰ ਪਾਰਕਿੰਗ ਜਿਹੜੀ ਹੈ, ਮਤਲਬ ਕਿ ਤੁਸੀਂ ਗੱਡੀ ਸ਼ਾਇਦ ਆਪਣੀ ਗੱਡੀ ਪਰਸਨਲ ਪਾਰਕ ਕਰ ਸਕਦੇ, ਜਾਂ ਇੰਪਲੋਈ ਜਿਹੜੇ ਇੱਥੇ ਜ਼ਿਆਦਾ ਕੰਮ ਕਰਦੇ ਨੇ ਉਹਨਾਂ ਲਈ ਵੀ ਇਹੋ ਕਾਰ ਪਾਰਕਿੰਗ ਨਹੀਂ ਵਰਤ ਲੈਂਦੇ ਹੋਣੇ ਆ। ਸੋ ਐਂਟਰੈਂਸ ਕਾਫੀ ਨੇ ਇਸ ਬਿਲਡਿੰਗ ਦੀਆਂ। ਇੱਕ ਐਂਟਰੈਂਸ ਇੱਧਰਲੇ ਬੰਨੇ ਆ, ਇੱਧਰ ਡੋਰ ਲੱਗਾ ਆ, ਇੱਕ ਡੋਰ ਉਹ ਉੱਧਰ ਫਰੰਟ ਤੇ ਲੱਗਾ, ਇਹ ਆਹ ਵਾਲਾ ਫਰੰਟ ਤੇ ਇੱਕ ਪਰਲੀ ਸਾਈਡ ਜਿੱਥੋਂ ਦੀ ਪਿਛਲੀ ਵਾਰ ਗਿਆ ਸੀਗਾ ਮੈਂ ਉੱਧਰ ਨੂੰ ਆਉਂਦਿਆ ਹੋਇਆ ਨਾ। ਆਹ ਹੈਗਾ ਯੂ ਹਾਲ ਰੈਂਟਲ। ਸੋ ਹਾਂ ਸਹੀ ਸੀ ਕਹਿੰਦਾ ਮੈਂ, ਕਿਆ ਲਿਖਿਆ ਤਾਂ ਯੂ ਹਾਲ ਰੈਂਟਲਸ। ਤੁਸੀਂ ਇੱਥੋਂ ਯੂ ਹਾਲ ਦੇ ਜਿਹੜੇ ਉਹ ਟਰੱਕ ਲੱਗੇ ਆ ਉਹ ਇੱਥੋਂ ਰੈਂਟ ਕਰ ਸਕਦੇ ਹੋ। ਤੁਸੀਂ ਮੂਵੀ ਵਗੈਰਾ ਕਰਨੀ ਆ ਸੋ ਇੱਥੋਂ ਰੈਂਟ ਕਰਕੇ ਤੁਸੀਂ ਉਹ ਵਾਲੀ ਜਿਹੜਾ ਯੂ ਹਾਲ ਟਰੱਕ ਵਰਤ ਸਕਦੇ ਹੋ। ਇੱਧਰ ਆ ਜਾਓ, ਆਹ ਸਟੋਰ ਹੈ ਇਹਨਾਂ ਦਾ, ਡੈਨੀਜ਼ ਰੈਸਟੋਰੈਂਟ ਤੇ ਸਟੋਰ। ਇਹ ਸਾਰਾ ਕੁਝ ਇੱਥੇ ਆ ਰਾਈਟ। ਇੱਧਰ ਆ ਕੁਛ ਆਰਕੇਡ ਗੇਮਾਂ ਪਈਆਂ ਨੇ ਖੱਬੇ ਸੱਜੇ, ਜੇ ਬੰਦਾ ਬੋਰ ਹੁੰਦਾ ਹੋਵੇ ਇੱਥੇ ਘਰੀ ਟਾਈਮ ਮਾਰ ਲੇ, ਮੱਥਾ ਮਾਰ ਲੇ। ਤੇ ਇੱਧਰ ਹੈਗਾ ਰੈਸਟੋਰੈਂਟ, ਤੇ ਇੱਧਰ ਆ ਵਾਸ਼ਰੂਮ ਆ, ਉਹ ਵਾਸ਼ਰੂਮ ਜਾ ਰਿਹਾ ਬਾਈ ਗੋਰਾ ਯਾਰ ਮਿੱਤਰ। ਸੋ ਆਹ ਸਟੋਰ ਹੈ ਕਨਵੀਨੀਅੰਸ ਸਟੋਰ, ਜਿੱਥੇ ਸਮਾਨ ਪਿਆ ਵਾ ਸਾਰੇ, ਜਿੱਥੇ ਕੱਪੜੇ ਕੁਪੜੇ ਤੁਹਾਨੂੰ ਚਾਹੀਦੇ ਆ ਇੱਥੋਂ ਚੱਕ ਸਕਦੇ ਹੋ ਫਟਾਫਟ। ਸੇਫਟੀ ਵੈਸਟ ਵਗੈਰਾ ਜਾਂ ਥੋੜ੍ਹਾ ਬਹੁਤਾ ਖਾਣ ਪੀਣ ਨੂੰ ਉਹ ਵੀ ਇੱਥੋਂ ਚੱਕ ਸਕਦੇ ਹੋ। ਉਹਦਾ ਰੈਸਟੋਰੈਂਟ ਵੀ ਹੈਗਾ ਵਾ ਇੱਥੇ। ਸੋ ਇਹੋ ਹੀ ਆ ਇੱਕ ਸਾਈਡ ਇਹਦੀ ਇਸ ਬਿਲਡਿੰਗ ਦੀ, ਤੇ ਇਹਦੀ ਪਰਲੀ ਸਾਈਡ 'ਤੇ ਉਹੀ ਆ ਜਾਂਦਾ ਤੁਹਾਡਾ ਡਰਾਈਵਰ ਲਾਉਂਜ, ਜਿਹੜਾ ਕਿ ਤੁਹਾਨੂੰ ਮੈਂ ਆਲਰੇਡੀ ਦਿਖਾਤਾ, ਉਹ ਸ਼ੁਰੂ ਹੋ ਜਾਂਦਾ ਆ। ਸੋ ਆਹ ਸਟੋਰ ਹੈ ਸਾਰਾ, ਇੱਧਰ ਤੁਸੀਂ ਦੇਖ ਸਕਦੇ ਹੋ। ਉੱਧਰੋਂ ਆਏ ਆਪਾਂ ਨਾ, ਤੇ ਇੱਧਰਲੀ ਸਾਈਡ ਸੋ ਆ ਗਿਆ ਉਹੀ ਡਰਾਈਵਰ ਲਾਉਂਜ, ਇੱਥੋਂ ਸ਼ੁਰੂ ਹੋਏਗਾ ਜਿਹੜਾ ਕਿ ਮੈਂ ਆਲਰੇਡੀ ਦਿਖਾ ਚੁੱਕਿਆ। ਇਹ ਹੈਗਾ ਵਾ ਇੱਥੇ ਫਲਾਈਂਗ ਜੇ ਟਰੱਕ ਸਟਾਪ। ਬਾਹਰ ਨੂੰ ਜਾਣ ਦਾ ਰਸਤਾ ਵਾਪਸੀ ਇੱਧਰੋਂ ਹੋ ਜਾਂਦੀ ਹੈ। ਬਹੁਤ ਹੀ ਸਾਫ ਦਿਨ, ਵਧੀਆ ਲੱਗ ਰਿਹਾ। ਜਦੋਂ ਤਾਂ ਹੁੰਦੇ ਆ ਨਾ ਇੱਦਾਂ ਦੇ ਦਿਨ, ਫਿਰ ਤਾਂ ਬਾਹਰ ਨਿਕਲ ਕੇ ਬਹੁਤ ਮਜ਼ਾ ਆਉਂਦਾ। ਟਰੱਕ 'ਚੋਂ ਬਾਹਰ ਨਿਕਲਣ ਨੂੰ ਵੀ ਬਹੁਤ ਦਿਲ ਕਰਦਾ, ਇੱਦਾਂ ਸੈਰ ਸੂਰ ਕਰੀਦੀ ਆ। ਜੇ ਕਿਤੇ ਬ੍ਰੇਕ ਵੀ ਲੈਣੀ ਪੈਂਦੀ ਆ, ਦੁਖੀ ਨਹੀਂ ਹੋਈਦਾ ਉਹਨੇ। ਜ਼ਰੂਰੀ ਹੁੰਦਾ ਕਿ ਘਰੇ ਜਾਣ ਦੀ ਉਨੀ ਭੱਜ ਨਹੀਂ ਲੱਗੀ ਹੁੰਦੀ, ਕਿਉਂਕਿ ਆ ਵੀ ਜਿਹੜਾ ਵਾਕ ਕਰਨਾ, ਮਾਹੌਲ ਦੇਖਣਾ। ਹੁਣ ਮੈਂ ਵਲੌਗ ਬਣਾ ਰਿਹਾ, ਵਲੌਗ ਬਣਾਇਆ ਦਾ ਵੀ ਇੱਕ ਵੱਖਰਾ ਮਜ਼ਾ ਹੈ। ਪਰ ਜਦੋਂ ਹੁੰਦੀਆਂ ਠੰਡਾਂ, ਉਦੋਂ ਹੁੰਦੀ -40 -50, ਉਦੋਂ ਬਹੁਤ ਔਖੇ ਹੋਈਦਾ। -40 ਵੀ ਨਹੀਂ, -10 ਤੋਂ ਵੀ ਹੇਠਾਂ ਚੱਲ ਜੇ ਤਾਂ ਦੁਖੀ ਹੋਣ ਲੱਗ ਪੈਂਦਾ। -10 ਤੋਂ ਉੱਪਰ ਚਲੋ ਕੋਈ ਗੱਲ ਨਹੀਂ। ਸੋ ਯਾਰ ਟਰੱਕ ਬਾਈ ਨੇ ਕੱਢ ਕੇ ਇੱਥੇ ਲਾਇਆ, ਬਾਅਦ ਇੱਥੋਂ ਫਿਊਲ ਕਰਾ ਕੇ ਹਟਿਆ ਹੋਣਾ ਹੀ। ਅਤੇ ਇਹ ਫਰੰਟ 'ਤੇ ਲਾ ਦਿੰਦੇ ਹੁੰਦੇ ਜਦੋਂ ਕਿ ਤੁਹਾਨੂੰ ਲੱਗਦਾ ਆ ਕਿ ਪਿੱਛੇ ਕਿਸੇ ਨੇ ਵਰਤਣਾ ਹੋਵੇ ਪੰਪ, ਤੁਸੀਂ ਇੱਦਾਂ ਕੱਢ ਕੇ ਲਾ ਲਓ ਅਤੇ ਉੱਥੇ ਬ੍ਰੇਕ ਲਾ ਲਓ 10 ਮਿੰਟ, ਕੋਈ ਚੱਕਰ ਨਹੀਂ। ਅੱਛਾ ਸਾਨੂੰ ਟੂਰ ਦਿੰਦਾ ਸੀ ਫਲਾਈਂਗ ਜਿਹਦੀ। ਸੋ ਆਪਾਂ ਉੱਧਰੋਂ ਸ਼ੁਰੂ ਕੀਤਾ ਸੀ ਹੈ ਨਾ, ਜਿੱਦਾਂ ਉਹ ਵਾਲੇ ਪਰਲੇ ਪੰਪ ਕਾਰਾਂ ਵਾਲੇ, ਉਹ ਵੀ ਤੁਹਾਨੂੰ ਦਿਖਾ ਕੇ ਹਟਿਆ ਵਾ। ਸੋ ਸਾਰਾ ਤੁਹਾਨੂੰ ਦਿਖਾਤਾ ਉੱਧਰੋਂ। ਇੱਧਰ ਆ ਟਰੱਕਾਂ ਵਾਲੇ ਆ ਗਏ। ਸੋ ਆਹ ਸਾਰੀ ਬਾਕੀ ਦੀ ਬਾਕੀ ਜਿਹੜੀ ਹੈਗੀ ਸਿਰਫ ਟਰੱਕ ਪਾਰਕਿੰਗ ਹੀ ਹੋਈ ਆ। ਮਤਲਬ ਇਹ ਸਾਰਾ ਜਿਹੜਾ ਮੋਸਟਲੀ ਏਰੀਆ ਜਿਹੜਾ ਵਾ
ਇਹ ਟਰੱਕਾਂ ਦੀ ਮੱਲਿਆ ਹੋਇਆ, ਟਰੱਕਾਂ ਦੀ ਪਾਰਕਿੰਗ ਦੇ ਲਈ ਹੀ ਬਣਿਆ ਹੋਇਆ, ਜੋ ਕਿ ਸਭ ਤੋਂ ਵੱਧ ਜ਼ਰੂਰੀ, ਕਿਉਂਕਿ ਟਰੱਕ ਹੀ ਸਭ ਤੋਂ ਵੱਡੇ ਹੁੰਦੇ, ਓਬਵੀਅਸਲੀ ਗੱਲ ਹੈ ਨਾ। ਮੈਂ ਵੀ ਸੋਚਦਾ ਕਿੰਨੇ ਜਾਣੇ ਟਰੱਕਾਂ ਦੇ ਵਿੱਚ ਬੈਠੇ ਮੇਰੇ ਵੱਲ ਦੇਖਦੇ ਹੋਣਗੇ, ਸੋਚਦੇ ਹੋਣਗੇ ਕਿ ਕਰੀ ਕੀ ਜਾਂਦਾ ਆ, ਕਿਹਦੇ ਨਾਲ ਗੱਲਾਂ ਕਰੀ ਜਾਂਦਾ ਹੈ, ਜਾਂ ਕਈ ਨੂੰ ਪਤਾ ਹੋਊਗਾ ਕਿ ਵਲੌਗਿੰਗ ਕਰਦਾ ਆ ਤੇ ਵੀਡੀਓ ਬਣਾਉਂਦਾ ਹੈ। ਲਓ ਜੀ ਆ ਗਿਆ ਆਪਣਾ ਟਰੱਕ, ਆਪਣਾ ਸਾਈਡ ਤੇ ਲਾਇਆ ਵਾ ਬਿਲਕੁਲ ਐਜ ਤੇ, ਕਾਰਨਰ ਤੇ ਪਾਰਕਿੰਗ ਮਿਲ ਗਈ ਆਪਾਂ ਨੂੰ। ਚਲੋ ਦੇਖਦੇ ਆ ਕੀ ਬਣਦਾ ਆ, ਕਿੰਨਾ ਟਾਈਮ ਲੱਗਦਾ ਆ, ਤੁਹਾਨੂੰ ਦਿੰਦਾ ਮੈਂ ਅਪਡੇਟ ਥੋੜੀ ਦੇਰ ਬਾਅਦ। ਉਧਰ ਕਰਦੇ ਗੱਲਬਾਤ ਜਾ ਕੇ। ਉਹਦੇ ਇਲਾਵਾ ਹਨੇਰਾ ਤਾਂ ਹੋ ਹੀ ਚੱਲਿਆ ਵਾ, ਰਾਤੋਂ ਰਾਤ ਪਹੁੰਚਣਾ ਹੈ ਉੱਥੇ, ਪਹੁੰਚਦੇ ਆ ਟਾਈਮ ਨਾਲ, ਨਹੀਂ ਪਹੁੰਚਦੇ ਸਾਰਾ ਕੁਝ ਦੱਸਾਂਗੇ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਜੱਟ ਵੈਸਟਰਨ ਪਿੰਡੂ ਵਾਲੇ ਨਸ਼ੇ ਕਰਦੇ ਨੇ ਮੰਦੜੇ ਨੇ ਹਾਲ ਵੇ। ਹਾਏ ਸ਼ਾਬਾਸ਼। ਲਓ ਜੀ ਪਹਿਲਾਂ ਵਾਲ ਢੱਕ ਲਾ ਮੈਂ ਆਪਣੇ। ਕੈਲਗਰੀ ਤੋਂ ਬਾਅਦ ਮੈਂ ਰਿਕਾਰਡ ਨਹੀਂ ਕੀਤਾ ਕੁਝ ਖਾਸ, ਬਸ ਆਉਂਦਾ ਇੱਕ ਮਾੜਾ ਕਲਿੱਪ ਰਿਕਾਰਡ ਕੀਤਾ, ਤੁਸੀਂ ਦੇਖ ਲਿਆ ਆਲਰੇਡੀ। ਸੋ ਟਾਊਨ ਇੱਥੇ ਆਇਆ ਸੀਗਾ ਮੈਂ ਵਾਇਓਮਿੰਗ ਐਲਪਾਈਨ ਦੇ ਵਿੱਚ, ਬਹੁਤ ਸੋਹਣਾ ਟਾਊਨ ਹੈ, ਨਿੱਕਾ ਜਿਹਾ ਪਹਾੜਾਂ ਦੇ ਵਿੱਚ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਸਾਰੀ ਸਰਾਊਂਡਿੰਗ ਜਿਹੜੀ ਆ ਮਾਊਂਟਨਸ ਦੇ ਵਿੱਚ ਆ, ਸਨੋ ਵੀ ਬਹੁਤ ਹੈ ਜੇ ਇੱਥੇ, ਕਿਉਂਕਿ ਥੋੜਾ ਐਲੀਵੇਟਡ ਜਗ੍ਹਾ ਹੋ ਜਿਹਦੇ ਕਰਕੇ ਠੰਡੀ ਜਗ੍ਹਾ ਆ, ਪਰ ਹਾਂ ਜਗ੍ਹਾ ਬਹੁਤ ਸੋਹਣੀ ਆ। ਸੋ ਮੈਂ ਸਿਰਫ ਖਾਸ ਟ੍ਰੇਲਰ ਤੇ ਚੜ੍ਹ ਕੇ ਸਿਰਫ ਆਹ ਕਲਿੱਪ ਲੈਣ ਦੇ ਲਈ ਰੁਕਿਆ ਸੀਗਾ। ਮੈਂ ਕਿਹਾ ਚਲੋ ਇੰਨਾ ਕੁ ਵਲੌਗ ਦੇ ਵਿੱਚ ਜ਼ਰੂਰ ਪਾਵਾਂਗੇ। ਐਤਕੀ ਟ੍ਰਿਪ ਤੇ ਆ ਪਹਿਲੀ ਵਾਰ ਇਸ ਜਗ੍ਹਾ ਤੇ ਆਇਆ ਮੈਂ, ਮੈਨੂੰ ਬਹੁਤ ਵਧੀਆ ਲੱਗੀ। ਸਨੋ ਦੇਖ ਲਓ ਉੱਥੇ ਉੱਦਾਂ ਕਿੰਨੀ ਪਈ ਹੋਈ ਆ, ਪਤਾ ਨਹੀਂ ਕਿੰਨੇ ਇੰਚ ਡੀਪ ਰੋਡ ਸਾਫ਼ ਕਰ ਦਿੰਦੇ ਆ, ਪਰ ਸਨੋ ਹੈ ਬਹੁਤ ਇੱਥੇ ਜ਼ਿਆਦਾ। ਘਰ ਵੀ ਹੈਗੇ ਇੱਥੇ ਥੋੜ੍ਹੇ ਬਹੁਤੇ, ਇੱਦਾਂ ਛੋਟੇ ਮੋਟੇ ਬਿਜ਼ਨਸ ਵੀ ਨੇ। ਉੱਥੇ ਪਿੱਛੇ ਇੱਕ ਬਿਲਡਿੰਗ ਜਿੱਥੇ ਹੁਣੇ ਡਿਲੀਵਰੀ ਕਰਕੇ ਹਟਿਆ ਮੈਂ, ਉੱਥੇ ਜਗ੍ਹਾ ਜਿੱਥੇ ਹੁਣੇ ਡਿਲੀਵਰੀ ਕਰਕੇ ਹਟਿਆ। ਹੁਣ ਟ੍ਰੇਲਰ ਖਾਲੀ, ਹੁਣੇ ਚੱਕਣ ਲਿਆ ਅਗਲਾ ਲੋਡ ਆਪਣਾ ਗ੍ਰੇਬੁਲ ਵਾਇਓਮਿੰਗ, ਜਿੱਥੋਂ ਜ਼ਿਆਦਾਤਰ ਚੱਕਦਾ ਮੈਂ। ਪਰ ਜਿਹੜੇ ਵਲੌਗ ਦੇਖਦੇ ਵੀਰ ਉਹਨਾਂ ਨੇ ਦੇਖਿਆ ਹੋਣਾ ਆਲਰੇਡੀ। ਪਰ ਆ ਸੋ ਆਹ ਸੀਗਾ ਛੋਟਾ ਜਿਹਾ ਸੀਨ ਇੱਥੋਂ ਦਾ, ਜਿਹੜਾ ਮੈਂ ਰਿਕਾਰਡ ਕਰਨਾ ਚਾਹੁੰਦਾ ਸੀਗਾ ਜਾਣ ਤੋਂ ਪਹਿਲਾਂ। ਰਾਤੋਂ ਰਾਤ ਆ ਗਏ ਸੀਗੇ ਇੱਥੇ। ਟਰੱਕ ਸੱਚ ਮੈਂ ਦੱਸਿਆ ਨਹੀਂ, ਫਿਕਸ ਕਰਨ ਤੋਂ ਬਾਅਦ ਕਿੱਦਾਂ ਹੋਇਆ ਕਿ ਉਹਦੀ ਸੀਗੀ ਇੰਜਣ ਦੀ, ਕੰਪਿਊਟਰ ਦੀ ਕੋਈ ਪ੍ਰੋਬਲਮ ਸੀਗੀ, ਉਹ ਫਿਕਸ ਕਰਨ ਤੋਂ ਬਾਅਦ ਫਿਰ ਚੱਲਦਾ ਰਿਹਾ, ਕੋਈ ਪ੍ਰੋਬਲਮ ਨਹੀਂ ਆਈ ਖਾਸ। ਹੁਣ ਆਪਾਂ ਇੱਥੇ ਲੋਡ ਦਵਾ ਲਿਆ ਵਾ, ਇਹ ਹੈਗਾ ਵਾ ਕੋਈ ਐਡਮੈਂਟਨ ਤੋਂ 1700 ਕਿਲੋਮੀਟਰ ਦੂਰ ਹੈ। ਸੋ ਆ ਇੱਥੋਂ ਹੁਣ 500-600 ਕਿਲੋਮੀਟਰ ਇੱਦਾਂ ਖਾਲੀ ਹੋ ਜਾਣਾ, ਖਾਲੀ ਟ੍ਰੇਲਰ ਲੈ ਕੇ ਗ੍ਰੇਬੁਲ, ਤੇ ਗ੍ਰੇਬੁਲ ਤੋਂ ਚੱਕ ਕੇ ਫਿਰ ਵਾਪਸ ਐਡਮੈਂਟਨ ਜਾਣਾ। ਤੇ ਇਹ ਸਫ਼ਰ ਹੈ ਅੱਜ ਆਪਣਾ। ਔਰ ਇੱਕ ਟਾਈਮ ਲਾਪਸ ਜ਼ਰੂਰ ਬਣਾ ਦਿੰਦਾ ਮੈਂ ਇੱਥੇ ਜਾਂਦਿਆਂ ਦੀ, ਕਿਉਂਕਿ ਮੈਨੂੰ ਲੱਗਦਾ ਵਾ ਪਹਾੜਾਂ 'ਚ ਟਾਈਮ ਲਾਪਸ ਬਹੁਤ ਸੋਹਣੀ ਬਣਦੀ ਹੈ ਡਰਾਈਵ ਕਰਦਿਆਂ ਦੇ ਵਿੱਚੋਂ ਦੀ। ਸੋ ਵੀ ਦੇਖੋ ਤੇ ਕਰੋ ਇੰਜੋਏ। ਮਿਲਦੇ ਆ ਬਾਕੀ ਗ੍ਰੇਬੁਲ ਜਾ ਕੇ। ਨਸ਼ੇ ਕਰਦੇ ਨੇ ਮੰਦੜੇ ਨੇ ਹਾਲ ਵੇ, ਗੇੜਾ ਮਾਰਦੇ ਸ਼ਮਾਹੀ ਕਦੇ ਸਾਲ ਵੇ। ਨਸ਼ੇ ਕਰਦੇ ਨੇ ਮੰਦੜੇ ਨੇ ਹਾਲ ਵੇ, ਗੇੜਾ ਮਾਰਦੇ ਸ਼ਮਾਹੀ ਕਦੇ ਸਾਲ ਵੇ। ਲਾਗੇ ਇਹਨਾਂ ਨਾਲ ਨਿਗਾ ਬੂਹੇ ਵੱਲ ਰਹਿੰਦੀ ਗੱਲ ਸੱਚ ਐ ਸਿਆਣਿਆਂ ਦਾ ਕਹਿਣਾ। ਰੋਲ ਤੂੰ ਜਵਾਨੀ ਮੇਰੀ ਧੱਪ ਵਰਗੀ ਵੇ, ਸਾਕ ਮੈਂ ਨੀ ਡਰਾਈਵਰ ਦਾ ਲੈਣਾ। ਰੋਲ ਤੂੰ ਜਵਾਨੀ ਮੇਰੀ ਧੱਪ ਵਰਗੀ ਵੇ, ਸਾਕ ਮੈਂ ਨੀ ਡਰਾਈਵਰ ਦਾ ਲੈਣਾ। ਮੇਰੀ ਵੀ ਗੱਲ ਸੁਣੀ ਚੱਲੀ ਫਿਰ। ਹੋ ਬੰਨੇ ਡੋਰੀਏ ਤੇ ਲਾਈ ਰੀਜ ਸਾਰੀ ਨੀ, ਰੰਨ ਵਾਂਗਰਾ ਮਸ਼ੀਨਰੀ ਸ਼ਿੰਗਾਰੀ ਨੀ। ਡੋਰੀਏ ਤੇ ਲਾਈ ਰੀਜ ਸਾਰੀ ਨੀ, ਰੰਨ ਵਾਂਗਰਾ ਮਸ਼ੀਨਰੀ ਸ਼ਿੰਗਾਰੀ ਨੀ। ਹਉ 7 ਟੋਨਾ ਕੱਢੇ ਸਾਰਾ ਪਿੰਡ ਠਾ ਦਿੰਦਾ ਨੀ, ਜਦੋਂ ਹੱਥ ਜੱਟ ਹਾਰਨ ਤੇ ਮਾਰੇ। ਦੇਖਣੀ ਸੰਭਾਲ ਜੇ ਟਰੱਕ ਵਾਲੇ ਦੀ ਤੂੰ ਨਿਗਾ ਐਲਪੀ ਤੇ ਮਾਰ ਮੁੱਟਿਆਰੇ। ਦੇਖਣੀ ਸੰਭਾਲ ਜੇ ਟਰੱਕ ਵਾਲੇ ਦੀ ਤੂੰ ਨਿਗਾ ਐਲਪੀ ਤੇ ਮਾਰ ਮੁੱਟਿਆਰੇ। ਠੀਕ ਆ, ਬਹਿ ਗਿਆ। ਸੋ ਕੋਇਲਾ ਲੋਡ ਕਰ ਰਹੇ ਆ ਅੱਜ, ਹੈ ਨਾ, ਤੁਸੀਂ ਦੇਖ ਹੀ ਸਕਦੇ ਹੋ। ਤੇ ਇਹਨਾਂ ਨੂੰ ਸਿਕਿਉਰ ਕਰਨਾ ਫਲੈਟ ਬੈਡ ਦੇ ਉੱਤੇ ਕਾਫੀ ਇੰਟਰਸਟਿੰਗ ਤੇ ਥੋੜਾ ਜਿਹਾ ਕੰਪਲੀਕੇਟਡ ਹੁੰਦਾ ਆ, ਕਿਉਂਕਿ ਕੋਇਲਾਂ ਦੇ ਸਾਰੀਆਂ ਦੇ ਸਾਈਜ਼ ਡਿਫਰੈਂਟ ਨੇ। ਕਈਆਂ ਦੇ ਵਿੱਚ ਚੇਨਾਂ ਪਾਉਣੀਆਂ ਨੇ, ਕਈਆਂ ਦੇ ਵਿੱਚ ਸਟਰੈਪਾਂ ਪਾਉਣੀਆਂ ਨੇ। ਇਸ ਕਰਕੇ ਮੈਂ ਚਾਹੁੰਦਾ ਸੀਗਾ ਇਹਦੀ ਇੱਕ ਵੀਡੀਓ ਬਣਾਵਾਂ। ਜੇ ਕਦੇ ਯਾਰ ਮਿੱਤਰ ਕੋਈ ਅੱਗੇ ਫਿਊਚਰ ਦੇ ਵਿੱਚ ਟਰੱਕਿੰਗ ਕਰਦਾ, ਉਹਨੂੰ ਕੋਇਲਾ ਲੋਡ ਕਰਨੀਆਂ ਪੈਂਦੀਆਂ ਵਾ, ਤੇ ਕਿੱਦਾਂ ਉਹਦੀ ਲੋਡਿੰਗ ਕਰੀਦੀ ਹੈ, ਕਿਵੇਂ ਉਹਨੂੰ ਸਾਰਿਆਂ ਨੂੰ ਸਿਕਿਉਰ ਕਰੀਦਾ, ਉਹ ਸਾਰਾ ਕੁਝ ਦੱਸ ਦਿੰਦੇ ਆਪਾਂ ਇਸ ਵਲੌਗ ਦੇ ਵਿੱਚ। ਸੋ ਜਿਵੇਂ ਤੁਸੀਂ ਦੇਖ ਸਕਦੇ ਹੋ, ਕੋਇਲਾਂ ਆਪਾਂ ਰੱਖੀਆਂ ਨੇ ਡਾਨੇਜ ਨਾਲ, ਆਹ ਜਿਹੜੀ ਡਾਨੇਜ ਹੁੰਦੀ ਆ ਇਹਨਾਂ ਨਾਲ ਰੱਖੀਆਂ ਨੇ, ਤੇ ਇਹਨਾਂ ਦੇ ਨਾਲ ਉੱਪਰ ਉਹਦੇ ਉੱਤੇ ਲਿਆ ਕੇ ਕੋਇਲ ਰੱਖ ਦਿੱਤੀ ਹੈ, ਕਿਉਂਕਿ ਇਹਦੇ ਜਦੋਂ ਆ ਤੁਸੀਂ ਦੇਖਦੇ ਹੋ ਵਿੱਚ ਆ ਕੇ ਵੜ ਜਾਂਦਾ ਕੋਲ, ਇਹ ਹੇਠਾਂ ਡੈਕ ਦੇ ਨਾਲ ਨਹੀਂ ਲੱਗ ਰਹੀ, ਇਸ ਤਰ੍ਹਾਂ ਉੱਪਰ ਹਵਾ 'ਚ ਆ। ਇੱਕ ਮਿੰਟ ਜਦੋਂ ਮੈਂ ਲੋਡ ਦਿਖਾਵਾਂ। ਸੋ ਇੱਥੋਂ ਦੇਖ ਸਕਦੇ ਹੋ ਤੁਸੀਂ ਥੋੜ੍ਹਾ ਜਿਹਾ ਆਈਡੀਆ ਵਧੀਆ ਲੈਣ ਲਈ ਕਿੱਦਾਂ ਦਾ ਲੋਡ ਆ, ਹੈ ਨਾ। ਜਿੱਦਾਂ ਫਰੰਟ 'ਤੇ ਜਿਹੜੀਆਂ ਕੋਇਲਾਂ ਨੇ 3, ਇਹ ਵੱਡੀਆਂ ਨੇ ਕਾਫੀ, ਪਹਿਲੀਆਂ 2 ਸਭ ਤੋਂ ਵੱਡੀਆਂ ਨੇ,
ਤੋਂ ਪਿੱਛੇ ਜਿਹੜੀਆਂ ਥੋੜ੍ਹੀਆਂ ਛੋਟੀਆਂ ਰੱਖੀਆਂ ਨੇ, ਜਿਹਦੇ ਕਰਕੇ ਜਿਹੜੀਆਂ ਪਿੱਛੇ ਵਾਲੀਆਂ ਨੇ ਉਹਨਾਂ ਤੇ ਮੈਂ ਦੂਜੀਆਂ ਸਟਰੈਪਾਂ ਵੀ ਪਾ ਲੂੰਗਾ, ਕੋਈ ਗੱਲ ਨਹੀਂ। ਪਰ ਜਿਹੜੀਆਂ ਅੱਗੇ ਵਾਲੀਆਂ ਨੇ ਵੱਡੀਆਂ ਕੋਇਲਾਂ ਨੇ, ਇਹਨਾਂ ਨੂੰ ਮੈਂ ਕੋਸ਼ਿਸ਼ ਕਰੂੰਗਾ ਕਿ ਵੱਧ ਤੋਂ ਵੱਧ ਇਹਨਾਂ ਚੇਨ ਪਾ ਕੇ ਉਹਦੇ ਨਾਲ ਕੱਸਣ ਦੀ ਕੋਸ਼ਿਸ਼ ਕਰੂੰ, ਥੋੜ੍ਹਾ ਵੱਧ ਸਿਕਿਉਰ ਕਰਨ ਦੀ ਸੋ ਇਹ ਮੈਂ ਕਰਨਾ ਸਿਕਿਉਰ ਹੁਣ ਹੌਲੀ ਹੌਲੀ ਤੁਹਾਡੇ ਸਾਹਮਣੇ ਕਰੂੰਗਾ। ਜਿੱਦਾਂ ਕਰਨਾ ਹੈ ਤੁਸੀਂ ਦੇਖੋਗੇ, ਤੁਹਾਨੂੰ ਪਤਾ ਲੱਗ ਜੂਗੀ ਕਿਵੇਂ ਕੰਮ ਹੁੰਦਾ ਵਾਲਾ ਕੋਇਲਾਂ ਨੂੰ ਸਿਕਿਉਰ ਕਰਨ ਵਾਲਾ। ਸਾਰੀ ਜਗ੍ਹਾ ਹੈਗੀ ਆ ਇਹ ਟੈਕਸਕੈਨ, ਇੱਥੇ ਐਡਮਿੰਟਨ ਦੇ ਵਿੱਚ ਹੀ ਆ। ਇਹਨਾਂ ਨੇ ਇੱਥੋਂ ਹੀ ਟਰੱਕ ਮੇਰਾ ਲਵਾ ਕੇ ਇੱਦਾਂ ਬੈਕ ਕਰਵਾ ਕੇ ਤੇ ਇੱਥੋਂ ਲਿਆ ਕੇ ਸਾਰਾ ਲੋਡ ਜਿਹੜਾ ਇਹਦੇ ਉੱਪਰ ਰੱਖਦਾ ਸੀ ਹੌਲੀ ਹੌਲੀ ਅੱਗੇ ਉਹ ਵੱਡੀਆਂ ਕੋਇਲਾਂ ਤੱਕ ਸਾਰਾ ਇੱਧਰ ਆਹ ਵਾਲੀ ਡਨੇ ਜਿਹੜੀ ਆ ਇਹ ਵਾਲੀ ਵਰਤ ਕੇ ਇਹਨਾਂ ਨੂੰ ਇਹਦੇ ਹੇਠਾਂ ਦੇ ਕੇ ਤੇ ਉਹਨੂੰ ਕੀ ਕਹਿੰਦੇ ਸਟੇਬਲ ਕਰੀ ਜਾਈਦਾ ਆ। ਜਿਹੜੇ ਆਪਣੇ ਬਣਿਆ ਕੋਇਲਾਂ ਵਾਲੇ ਰੋਲ ਇਹ ਸਟਰੈਪਾਂ ਨੇ, ਇਹਨਾਂ ਨੂੰ ਸਾਨੂੰ ਇਹਨਾਂ ਦੇ ਵਿੱਚੋਂ ਦੀ ਕੱਢਣਾ ਪੈਂਦਾ ਟਾਈਟ ਕਰਨ ਦੇ ਲਈ। ਜਿੱਦਾਂ ਮੈਂ ਆੜੀ ਰੋਡ ਜੀ ਹੁੰਦੀ, ਜਿੱਦਾਂ ਦੀ ਆਹ ਵਾਲੀ ਰੋਡ ਆ, ਇਹਦੇ ਅੱਗੇ ਹੁੱਕ ਬਣੀ ਆ, ਇਹ ਹੁੱਕ ਦੇ ਵਿੱਚ ਆ ਜਿਹੜੀ ਫਸਾ ਕੇ ਤੈਨੂੰ ਖਿੱਚਣਾ ਪਿੱਛੇ ਨੂੰ। ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਹ ਤਾਂ ਮੈਂ ਕੱਢੀ ਹੋਈ ਹੈ ਕਿ ਛੋਟੀਆਂ ਕੋਇਲਾਂ ਨੇ, ਇਹਨਾਂ ਦੇ ਵਿੱਚੋਂ ਦੀ ਆਹ ਸਟਰੈਪ ਮੈਂ ਕੱਢ ਕੇ ਇੱਥੇ ਜਿਹੜੀ ਇਹਨੂੰ ਆਪਾਂ ਟਾਈਟ ਕਰ ਦੇਣਾ। ਇਹਦੇ ਨਾਲ ਇਹ ਕਿਤੇ ਨਹੀਂ ਜਾਂਦੀਆਂ ਤੇ ਆੜੀ ਡਨ ਜੇ ਹੇਠਾਂ ਆ, ਇਹਨਾਂ ਦੇ ਉੱਤੇ ਉਹਦਾ ਭਾਰ ਪਿਆ ਵਾ, ਜਿਹਦੇ ਕਰਕੇ ਵੀ ਕਿਤੇ ਮੂਵ ਨਹੀਂ ਹੁੰਦੀ। ਉੱਦਾਂ ਆਈਡਲੀ ਕੀ ਕਰਨਾ ਹੁੰਦਾ ਵਾ, ਜੇਕਰ ਤੁਸੀਂ ਹੋਰ ਜ਼ਿਆਦਾ ਸਿਕਿਉਰ ਕਰਨਾ ਇਹਨੂੰ, ਫਿਰ ਆੜੀ ਡਨ ਜਾਂ ਇਹਨਾਂ ਦੀ ਉਹ ਬਣੇ ਹੁੰਦੇ ਆ, ਐਂਗਲ ਜਿਹੇ ਹੁੰਦੇ ਆ, ਲੋਹੇ ਦੇ ਹੁੰਦੇ ਪੀਸ, ਉਹਦੇ ਵਿੱਚ ਫਸਾ ਦੀ ਉਹ ਤਾਂ ਕਰਕੇ ਡਨ ਨਹੀਂ ਕਿਤੇ ਹਿੱਲਦੀ। ਪਰ ਇੱਦਾਂ ਵੀ ਸੇਫ ਆ, ਕੁਛ ਜ਼ਿਆਦਾ ਡੇਂਜਰਸ ਨਹੀਂ ਹੈਗਾ, ਮਤਲਬ ਕਿ ਇਹ ਵੀ ਐਕਸੈਪਟੇਬਲ ਆ। ਸੋ ਇਹ ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਆਹ ਵੱਡੀਆਂ ਕੋਇਲਾਂ ਨੇ ਉਨੀ ਵਾਈਡ ਜਿਹੜੀ ਡਨ 'ਚ ਰੱਖ ਕੇ ਤੇ ਉੱਪਰੋਂ ਰੱਖਤੀ, ਹੇਠਾਂ ਵਿੱਚ ਸਪੇਸ ਛੱਡੀ ਆ, ਸਾਰਾ ਭਾਰਾ ਡਨ ਜਿਹਦੇ ਉੱਪਰ ਆ। ਤੇ ਆਹ ਜਿਹੜੀਆਂ ਮੋਰੀਆਂ ਨੇ ਇਹਨਾਂ ਦੇ ਵਿੱਚੋਂ ਦੀ ਆਪਾਂ ਕੱਢ ਕੇ ਜਿਨ੍ਹਾਂ ਨੂੰ ਚੇਨਾਂ ਨੂੰ ਤੇ ਉਹਨਾਂ ਨੂੰ ਕੱਸ ਕਰਨਾ ਉੱਥੇ ਨਾ। ਸੋ ਇਹੋ ਗੱਲ ਹੁੰਦੀ ਫਲੈਟ ਬੈਡ ਟਰੱਕ ਦੇ ਉੱਪਰ ਲੋਡ ਕਦੀ ਵੀ ਕਿੱਦਾਂ ਤਰ੍ਹਾਂ ਦਾ ਵੀ ਮਿਲ ਜਾਂਦਾ ਵਾ। ਜਿੱਦਾਂ ਹੁਣ ਆਹ ਵਾਲਾ ਲੋਡ ਜਿਹੜਾ ਅੱਜ ਮੈਂ ਚੁੱਕ ਰਿਹਾ ਬਿਲਕੁਲ ਹੀ ਡਿਫਰੈਂਟ ਹੈ ਉਹਦੇ ਨਾਲੋਂ ਜਿਹੜੀ ਮੈਂ ਯੂਜੂਅਲੀ ਜਿਹੜਾ ਮੈਂ ਲੋਡ ਚੱਕਦਾ, ਉਹਦੇ ਕਰਕੇ ਸਾਰਾ ਨਹੀਂ ਜਾਂਦਾ। ਉਹਦੇ ਕਰਕੇ ਮਤਲਬ ਕਿ ਆਈਡੀਆ ਜਿਹਾ ਹੋਣਾ ਚਾਹੀਦਾ ਵੀ ਕਿੱਦਾਂ ਲੋਡ ਕਿੱਦਾਂ ਸਿਕਿਉਰ ਕਰਨੇ ਹੁੰਦੇ ਆ। ਓਬਵੀਅਸਲੀ ਗੱਲ ਆ ਕਿ ਜ਼ਿਆਦਾਤਰ ਕੀ ਹੁੰਦਾ ਕਿ ਕਰਨੀ ਯੂਜ਼ ਹੁੰਦੀ ਕਾਮਨ ਸੈਂਸ ਮਤਲਬ ਕਿ ਮੈਨੂੰ ਪਤਾ ਆ ਕਿ ਯਾਰ ਇੱਦਾਂ ਦੀ ਚੀਜ਼ ਆ, ਇਹਨੂੰ ਮੈਂ ਕਿਵੇਂ ਸਿਕਿਉਰ ਕਰ ਸਕਦਾ, ਕਿਉਂਕਿ ਦਿਮਾਗ 'ਚ ਰੱਖਣਾ ਕਿ ਟਰੱਕ ਨੇ ਇੰਨੀ ਤੇਜ਼ ਜਾਣਾ, ਇੰਨੇ ਹਲਾਰੇ ਹੋ ਜਾਣੇ, ਇੰਨਾ ਇੱਧਰ ਉੱਧਰ ਫਿਰਨਾ, ਕਿ ਕਿਵੇਂ ਇਹ ਉੱਤੇ ਬੈਠਾ ਰਹੂਗਾ ਤੇ ਹਿੱਲੂਗਾ ਤੇ ਜਾਊਗਾ ਨਹੀਂ ਕਿਤੇ। ਸੋ ਉਹ ਚੀਜ਼ ਦਿਮਾਗ 'ਚ ਰੱਖ ਕੇ ਤਾਂ ਆਪਾਂ ਸਾਰਾ ਲੋਡ ਸਿਕਿਉਰ ਕਰੀਦਾ। ਹੁਣ ਮੈਨੂੰ ਕਰਨਾ ਹੌਲੀ ਹੌਲੀ ਲੱਗੇ ਰਹਿਣਾ ਆ, ਦੇਖੋ ਤੁਸੀਂ ਕੀ ਬਣਦਾ ਇਹਦਾ। ਅੱਛਾ, ਸੋ ਚੇਨ ਨਾਲ ਕਰ ਰਹੇ ਹਾਂ ਸਿਕਿਉਰ। ਚੇਨ ਨਾਲ ਤੁਸੀਂ ਦੇਖ ਸਕਦੇ। ਸੋ ਇਹਦੇ ਵਿੱਚੋਂ ਪਹਿਲਾਂ ਚੇਨ ਕੱਢੀ ਆਪਾਂ, ਆਹ ਸਿੰਪਲ ਜੀ ਚੇਨ ਹੈ ਇੱਕ, ਇੱਥੋਂ ਦੀ ਇੱਕ ਲੂਪ ਬਣਾ ਕੇ ਇੱਥੇ ਚੇਨ ਨੂੰ ਵਾਪਸ ਫਸਾਤਾ ਆ, ਤੇ ਜਿਹੜੀ ਬਾਕੀ ਦੀ ਚੇਨ ਆ ਉਹ ਪਰਲੀ ਸਾਈਡ ਤੇ ਆ, ਤੇ ਪਰਲੀ ਸਾਈਡ ਤੇ ਜਾ ਕੇ ਆਪਾਂ ਉਧਰ ਇੱਕ ਬੂਮਰ ਹੁੰਦਾ ਉਹਦੇ ਨਾਲ ਇਹਨੂੰ ਕੱਸ ਲੈਣਾ ਆ, ਤੁਹਾਨੂੰ ਵੀ ਦਿਖਾਉਣਾ ਆ। ਤੇ ਆਹੋ ਜਿਹੜਾ ਬਾਰ ਆ, ਇਹ ਬਾਰ ਦੇ ਪਿੱਛੇ ਬਣਿਆ ਪਿਆ ਉਹ ਚੇਨ ਕੱਸਣ ਲਈ ਵੀ, ਤੇ ਅੱਗੇ ਬਣਿਆ ਆੜੇ ਵਿੰਚ ਕੱਸਣ ਦੇ ਲਈ। ਜਿੱਦਾਂ ਵਾਲਾ ਵਿੰਚ ਇਹਨੂੰ ਆਪਾਂ ਇੱਥੋਂ ਪਹਿਲਾਂ ਭਰਾਵਾ ਇਹ 'ਚ ਪਾ ਕੇ ਤੇ ਇੱਦਾਂ ਕਰਕੇ ਆ ਵਿੰਚ ਕੱਸ ਲਈ ਦੇ ਇੱਧਰ। ਇਹਦੇ ਚਲੋ ਮੈਂ ਬਾਅਦ 'ਚ ਪ੍ਰੋਪਰਲੀ ਕੱਸੂੰਗਾ, ਹੁਣ ਪਹਿਲਾਂ ਤੁਹਾਨੂੰ ਡੈਮੋਨਸਟ੍ਰੇਸ਼ਨ ਦੇ ਦਾਂ। ਸੋ ਹੁਣ ਪਰਲੀ ਸਾਈਡ ਤੇ ਜਾ ਰਿਹਾ ਮੈਂ, ਇੱਧਰ ਆ ਗਿਆ ਹੈ ਨਾ। ਸੋ ਹੁਣ ਇਹਨੂੰ ਮੈਂ ਸਿਕਿਉਰ ਕਰਨਾ ਵਾ ਵਾਲੀ ਜਿਹੜੀ ਬਾਰੀ ਵਰਤ ਕੇ, ਤੁਹਾਨੂੰ ਦਿਖਾਉਣਾ ਇੱਥੇ ਕੈਮਰਾ ਰੱਖ ਕੇ ਸਾਈਡ ਤੇ। ਸੋ ਪਤਾ ਨਹੀਂ ਹੁਣ ਕਿੰਨਾ ਕੁ ਦਿਖਦਾ, ਜਿਹੜਾ ਆਹ ਵਿੱਚ ਆਹ ਚੇਨ ਹੈ ਉਹਦੇ ਵਿੱਚ ਜਿਹੜੀ ਕੱਢੀ ਆ, ਆਹ ਹੁੰਦੀ ਉਹਦੇ ਪਿੱਛੋਂ ਇੱਥੇ ਹੇਠਾਂ ਚੇਨ ਨੂੰ ਲੂਪ ਕੀਤਾ ਹੈ ਨਾ, ਚੇਨ ਨੂੰ ਫਸਾਤਾ ਇੱਥੇ ਇੱਦਾਂ ਕਰਕੇ। ਹੁਣ ਆਹ ਵਾਲਾ ਜਿਹੜਾ ਬੂਮਰ ਕਹਿੰਦੇ ਆ, ਆਹ ਜਿਹੜੀ ਹੁੰਦੀ ਲੋਹੇ ਦਾ ਪੀਸ ਹੈ, ਇਹਨੂੰ ਬੂਮਰ ਕਹਿ ਦਿੰਦੇ ਆ। ਇਹਨੂੰ ਵਰਤ ਕੇ ਤੇ ਆਪਾਂ ਇਹਨੂੰ ਕੱਸ ਲਈਦਾ ਇੱਦਾਂ ਕਰਕੇ। ਸੋ ਇੱਧਰ ਇਹਨੂੰ ਫਸਾਤਾ, ਇਹਨੂੰ ਖਿੱਚ ਲੈਣਾ, ਉਹਦੇ ਨਾਲ ਚੇਨ ਜਿਹੜੀ ਉਹ ਟਾਈਟ ਹੋ ਜਾਂਦੀ ਹੌਲੀ। ਸੋ ਹੁਣ ਮੈਨੂੰ ਪਤਾ ਆ ਕਿ ਵੱਧ ਟਾਈਟ ਆ ਮੇਰੇ ਤੋਂ ਇਕੱਲੇ ਇਹਦੇ ਨਾਲ ਨਹੀਂ ਹੋਣੀ, ਉਹਦੇ ਲਈ ਫਿਰ ਮੈਂ ਬਾਰ ਯੂਜ਼ ਕਰ ਸਕਦਾ ਵੱਧ ਲੈਵਰੇਜ ਦੇ ਲਈ ਹੈ ਨਾ। ਤੇ ਇਹਨੂੰ ਬਾਰ ਨੂੰ ਇੱਥੇ ਫਸਾਤਾ ਤੇ ਇੱਦਾਂ ਕਰਕੇ ਚੇਨ ਜਿਹੜੀ ਕੱਸ ਟਾਈਟ ਹੈ, ਸਿਕਿਉਰ ਹੈ ਜਮਾਂ ਹੀ, ਤੁਸੀਂ ਦੇਖ ਸਕਦੇ ਹੋ। ਆਹ ਲੋ ਦੇਖ ਲਓ, ਕਰ ਲਓ ਚੈੱਕ। ਹੁਣ ਆਪਾਂ ਇਹਨੂੰ ਇੱਥੇ ਸਿਕਿਉਰ ਕਰਤਾ। ਇਹਦੇ ਨਾਲ ਆਪਣੀ ਜਿਹੜੀ ਆ ਪਿੱਛੇ ਵਾਲੀ ਹੈ ਸਿਕਿਉਰ ਹੋ ਗਈ। ਹੁਣ ਇਹ ਪਿੱਛੇ ਆ, ਇੱਕ ਜਿਹੜਾ ਪਿਛਲਾ ਹੁੰਦਾ ਤੇ ਇੱਕ ਸਭ ਤੋਂ ਅੱਗੇ ਵਾਲਾ ਹੁੰਦਾ, ਉਹਦੀ ਸਾਨੂੰ ਕੋਸ਼ਿਸ਼ ਹੁੰਦੀ ਹੈ ਕਿ ਦੋ ਚੇਨਾਂ ਪਾ ਲਈਏ। ਸੋ ਇਹਦੇ ਵਿੱਚੋਂ ਦੀ ਮੈਂ ਇੱਦਾਂ ਇੱਕ ਚੇਨ ਜਿੱਦਾਂ ਇੱਦਾਂ ਕੱਢੀ ਆ, ਇੱਦਾਂ ਇੱਕ ਚੇਨ ਇੱਥੋਂ ਦੀ ਕੱਢ ਕੇ ਇੱਥੇ ਵੀ ਕੱਸੂੰਗਾ। ਸੋ ਦੋ ਚੇਨਾਂ ਕੱਸਾਂਗੇ। ਪਰ ਯਾਰ ਰਫ ਆਈਡੀਆ ਵਾ ਕਿ ਚੇਨ ਨੂੰ ਆਪਾਂ ਕਿਵੇਂ ਕੱਸੀਦਾ ਵਾ, ਜਾਂ ਚੇਨ ਦੇ ਨਾਲ ਲੋਡ ਨੂੰ ਕਿਵੇਂ ਸਿਕਿਉਰ ਕਰੀਦਾ। ਆਹ ਵਾਲਾ ਰੋ ਆ ਕੋਇਲਸ ਵਾਲਾ, ਇਹਨਾਂ ਮੈਂ ਲੱਗਾ ਸਿਕਿਉਰ ਕਰਨ। ਸਭ ਤੋਂ ਪਹਿਲਾਂ ਮੇਰੀ ਸਟਰੈਪ ਆ ਰੋਡ ਜੀ ਇਹਨਾਂ ਦੇ ਇੱਥੇ ਪਈ ਆ, ਉਹਦੇ ਵਿੱਚ ਫਸਾ ਕੇ ਇੱਦਾਂ ਇਹ ਚੌੜੀ ਰੋਡ ਰੱਖੀ ਹੋਈ, ਇੱਧਰ ਮੈਂ ਸਟਰੈਪ ਫਸਾਤੀ ਆ। ਹੁਣ ਮੈਂ ਉੱਧਰ ਪਰਲੀ ਸਾਈਡ 'ਤੇ ਜਾ ਕੇ ਇੱਥੋਂ ਨੂੰ ਖਿੱਚ ਲੈਣਾ ਇੱਦਾਂ ਕਰਕੇ ਹੈ ਨਾ, ਤੇ ਆ ਜਾ ਪਊ ਦੋਨੇ ਹੱਥ ਵਤਣੇ ਪੈਣੇ। ਏਅਰਪੋਰਟ ਡਿੱਗ ਚੱਲਿਆ ਸੀ। ਬਸ ਸਟਰੈਪ ਜਿਹੜੀ ਆ, ਜਿੱਦਾਂ ਸਟਰੈਪ ਕੱਢ ਲਈ ਉਹਦੇ ਵਿੱਚੋਂ ਮੈਂ ਤੁਹਾਨੂੰ ਦਿਖਾ ਦਿੰਦਾ। ਸਵਾਰੀ ਕੋਇਲ ਹੈ, ਇਹਦੇ ਵਿੱਚੋਂ ਦੀ ਸਟਰੈਪ ਕੱਢ ਲਈ, ਇੱਥੇ ਰੱਖ ਲਈ ਆ ਜਿੱਦਾਂ ਇੱਥੋਂ ਕੱਢੀ ਸੀਗੀ। ਸੁਣ ਉਹਦੇ ਨਾਲ ਇਹ ਆਪਾਂ ਸਿਕਿਉਰ ਕਰ ਦੇਣਾ ਉਹਨੂੰ। ਇੱਦਾਂ ਹੀ ਕਰਦੇ ਜਾਣਾ ਵਾ, ਜਿੰਨੇ ਵੀ ਆ ਸਾਰੇ ਬਾਕੀ ਦੇ ਰੋਲ ਨੇ ਇਹਨਾਂ ਦੇ ਤੱਕ ਸਾਰੇ ਇੱਦਾਂ ਹੀ ਕਰ ਦੇਣਾ।
ਲਓ ਜੀ ਵੈਲੀ ਵਿਊ ਆ ਗਏ ਸੀਗੇ। ਅੱਛਾ ਸੋ ਉਹ ਵਾਲਾ ਲੋਡ ਕਰਵਾਉਣ ਤੋਂ ਬਾਅਦ ਮੈਂ ਵਲੌਗ ਨਹੀਂ ਕੀਤਾ, ਵਲੌਗ ਕਰਨਾ ਬੰਦ ਕਰਤਾ ਸੀਗਾ। ਉਹ ਕਰਵਾ ਕੇ ਅਗਲਾ ਦਿਨ ਅੱਜ ਅਗਲੇ ਦਿਨ ਦੇ 8 ਵਜੇ ਨੇ 8 8:30 ਤੇ ਇੱਥੇ ਵੈਲੀ ਵਿਊ ਪਹੁੰਚ ਗਿਆ ਸੀਗਾ ਮੈਂ। ਐਡਮਿੰਟਨ ਤੋਂ ਇਹ ਕੋਈ 400 ਕਿਲੋਮੀਟਰ ਆ ਗਿਆ ਸੀਗਾ। ਸੋ ਗ੍ਰੈਂਡ ਪ੍ਰੀ ਵੱਲ ਨੂੰ ਲੈ ਕੇ ਜਾ ਰਿਹਾ ਲੋਡ, ਇੱਥੇ ਜਾਣਾ ਹੈ। ਤਾਂ ਪਤਾ ਕਰਕੇ ਪਹਿਲਾਂ ਜਾਣ ਤੋਂ ਪਹਿਲਾਂ ਮੈਂ ਚਾਹੁੰਦਾ ਸੀ ਦਿਖਾਦਾ ਤੁਹਾਨੂੰ ਕਿ ਸਿਕਿਉਰ ਜਦੋਂ ਕੀਤਾ ਸੀ ਉਹ ਕਿਵੇਂ ਕੀਤਾ ਸੀ ਕੰਪਲੀਟਲੀ, ਹੈ ਨਾ। ਸੋ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਆਹ ਟ੍ਰੇਲਰ ਹੈ ਆਪਣਾ, ਤੇ ਇਹਦੇ ਉੱਪਰ ਆਹ ਜਿਹੜੀਆਂ ਜਿੱਦਾਂ ਅੱਗੇ 2 ਚੇਨਾਂ ਪਾਈਆਂ ਨੇ, ਇੱਦਾਂ ਇਹਦੇ ਵਿੱਚ ਇੱਕ ਪਾਈ ਆ। ਜਿਹੜੇ ਮੂਹਰਲਾ ਅਖੀਰਲਾ ਹੁੰਦਾ ਉਹਨਾਂ 'ਚ 2 ਪਾਉਣੀ ਜ਼ਰੂਰੀ ਹੁੰਦੀਆਂ, ਤਾਂ ਕਰਕੇ ਆਪਾਂ 'ਚ 2 ਪਈਆਂ ਸੀਗੀਆਂ। ਆਹ ਲੱਗਦਾ ਆਪਣਾ ਢਿੱਲਾ ਹੋ ਗਿਆ ਕੋਇਲ ਇੱਕ, ਇਹਨੂੰ ਕੱਸਦੇ ਆ ਪਹਿਲਾਂ ਜਾਣ ਤੋਂ। ਤੇ ਉਹਦੇ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਆਹ ਲੋਡ ਦੀ ਕੰਡੀਸ਼ਨ ਆ ਫਿਲਹਾਲ, ਤਾਂ ਇੱਦਾਂ ਇਹਨੂੰ ਸਿਕਿਉਰ ਕੀਤਾ ਸੀਗਾ। ਸੋ ਜਿਹੜੀ ਰੋਡ ਕੰਡੀਸ਼ਨਸ ਉੱਦਾਂ ਹੁਣ ਠੀਕ ਨੇ, ਪਰ ਇੱਧਰ ਨੂੰ ਆਉਂਦਿਆਂ ਅੱਜ ਫੇਰ ਸਨੋ ਪਈ ਜਾਂਦੀ ਸੀਗੀ, ਪਤਾ ਨਹੀਂ ਕੀ ਗੱਲ ਹੋ ਗਈ। ਕੁਦਰਤੀ ਕਿਤੇ ਨਾ ਕਿਤੇ ਪੈ ਜਾਂਦੀ ਹੈ। ਇੱਥੇ ਠੰਡ ਵੀ ਥੋੜੀ ਵੱਧ ਹੈ ਐਡਮਿੰਟਨ ਨਾਲੋਂ, ਪਰ ਸੁੱਕੀ ਹੈ। ਜਿੰਨੀ ਮੈਂ ਐਕਸਪੈਕਟ ਕਰਦਾ ਸੀ ਉਹਦੇ ਨਾਲੋਂ ਵੱਧ ਠੰਡ ਆ। ਇੱਕ ਪ੍ਰੋਬਲਮ ਆ ਰਹੀ ਜਿਹੜੀ ਕੋਇਲ ਹੈ, ਇਹਦੇ ਹੇਠੋਂ ਕੱਪੜਾ ਰੱਥੀ ਜਾਂਦਾ ਹੈ ਨਾ, ਇਹ ਵੀ ਬੜੇ ਉੱਡ ਕੇ ਸਾਈਡ ਤੋਂ ਪਿੱਛੋਂ ਦੇਖਦੇ ਸੀਗੇ ਸ਼ੀਸ਼ਿਆਂ ਦੇ ਵਿੱਚ। ਹੋਰ ਕਿਹੜੀ ਗੱਲਬਾਤ ਕਰ ਸਕਦੇ ਹਾਂ ਯਾ। ਸੋ ਇਹਨੂੰ ਮੈਂ ਹੁਣ ਸਿਕਿਉਰ ਕਰ ਲਾਂ ਇੱਕ ਵਾਰੀ, ਤੇ ਬਾਕੀ ਜਿਹੜੀ ਸਾਈਡ ਤੇ ਮੈਂ ਜਾਣਾ ਆ ਅਨਲੋਡਿੰਗ ਕਰਾਉਣ, ਉਹ ਸਾਈਡ ਇੱਕ ਰਿਮੋਟ ਜੀ ਲੋਕੇਸ਼ਨ ਹੈ, ਕੋਈ ਆਇਲ ਫੀਲਡ ਵਗੈਰਾ ਦੀ ਹੈ ਕਿੱਦਾਂ ਦੀ, ਸਿਟੀ ਦੇ ਬਾਹਰ ਜੇ ਆ, ਤੇ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਅਨਲੋਡਿੰਗ ਕਰਾਉਂਦਿਆਂ ਕਿੱਦਾਂ ਦੀ ਸਾਈਡ ਤੇ ਜਾ ਰਿਹਾ ਸਮਾਨ। ਔਰ ਮੈਂ ਉੱਥੇ ਪਹੁੰਚ ਗਿਆ ਤੇ ਕਰਦਾ ਗੱਲਬਾਤ। ਮੈਂ ਆਪਣਾ ਕੰਮ ਕਰ ਲਾਂ ਬਾਹਰ ਜਾ ਕੇ, ਕਿਉਂਕਿ ਠੰਡ ਬਹੁਤ ਆ ਤੇ ਮੈਂ ਚਾਹੁੰਦਾ ਹਾਂ ਕਿ ਇੱਥੇ ਫੋਨ ਜਿਹੜਾ ਸਾਈਡ ਤੇ ਰੱਖ ਦਈਏ, ਟਰੱਕ ਨੂੰ ਸਟਾਰਟ ਰੱਖੀਏ ਨਾ। ਆਲਰਾਈਟ, ਲਓ ਜੀ ਥੋੜੀਆਂ ਰੋਡ ਕੰਡੀਸ਼ਨਸ ਥੋੜੀਆਂ ਹੋਰ ਕੀ ਕਹਿੰਦੇ ਉਹਨੂੰ ਡੇਂਜਰਸ ਹੋ ਗਈਆਂ ਨੇ ਇੱਥੇ ਥੋੜੀ ਅੱਗੇ ਆ ਕੇ, ਜਿੱਦਾਂ ਤੁਸੀਂ ਦੇਖ ਸਕਦੇ ਹੋ ਨਾ। ਸੋ ਹੁਣ ਇਹਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ ਕਿ ਜਦੋਂ ਇਦਾਂ ਦੀਆਂ ਰੋਡ ਕੰਡੀਸ਼ਨਸ ਹੁੰਦੀਆਂ ਨੇ, ਉਦੋਂ ਸਾਨੂੰ ਬਹੁਤ ਹੀ ਆਬਵੀਅਸਲੀ ਗੱਲ ਹੈ, ਬਹੁਤ ਧਿਆਨ ਨਾਲ ਚਲਾਉਣਾ ਪੈਂਦਾ ਟਰੱਕ, ਹੈ ਨਾ। ਕਿਉਂਕਿ ਇੱਕ ਤਾਂ ਰੋਡ ਸਲਿੱਪਰੀ ਆ ਬਹੁਤ ਜ਼ਿਆਦਾ, ਉਹਦੇ 'ਤੇ ਟਰੱਕ ਜਿਹੜਾ ਉਹ ਟਾਇਰ ਜਿਹੜੇ ਉਹ ਤਿਲਕੀ ਜਾਂਦੇ, ਇੱਕੋ ਜਿਹਾ ਘੁੰਮੀ ਜਾਂਦੇ ਆ, ਜਾਂ ਮੋੜ ਜਿਹੜਾ ਕੱਟਦੇ ਆ ਮੁੜਦਾ ਨਹੀਂ ਸਹੀ, ਮਤਲਬ ਪੂਰੀ ਗ੍ਰਿਪ ਨਹੀਂ ਫੜਦਾ, ਹੈ ਨਾ। ਉਹਦੇ ਇਲਾਵਾ ਇੱਧਰ ਦੀ ਸਾਈਡ ਤੇ ਦੇਖ ਸਕਦੇ ਹੋ ਰੋਡ ਜਿਹੜੀ ਹੈ ਇਹਦਾ ਸ਼ੋਲਡਰ ਬਹੁਤ ਛੋਟਾ ਆ, ਮਤਲਬ ਜਿੰਨਾ ਕਿ ਮੇਰਾ ਟਰੱਕ ਆ ਉਨੀ ਕੀ ਰੋਡ ਵਾਈਡ ਆ। ਇਹ ਵਾਲੀ ਛੋਟੀ ਰੋਡ ਆ, ਇੱਕ ਰੇਂਜ ਰੋਡ ਆ ਸਾਈਡ ਵਾਲੀ, ਰੇਂਜ ਰੋਡ ਨਹੀਂ ਛੋਟਾ ਹਾਈਵੇ ਜਿਹਨੂੰ ਕਹਿ ਲਓ। ਸੋ ਇਹਦੇ ਤੇ ਜਾਣਾ ਪੈਣਾ ਸੀ ਜਿੱਥੇ ਡਿਲੀਵਰੀ ਕਰਨੀ, ਕਿਉਂਕਿ ਇੱਕ ਰਿਮੋਟ ਜੀ ਜਗ੍ਹਾ ਤੇ ਡਿਲੀਵਰੀ ਕਰਨੀ ਹੈ ਨਾ। ਸੋ ਬੜੀ ਡੇਂਜਰਸ ਜੀ ਚੀਜ਼ ਲੱਗ ਰਹੀ ਹੈ। ਸੋ ਇਹੋ ਕਹਿਣਾ ਕਿ ਹਾਈਵੇ ਵੀ ਉਨਾ ਵਾਈਡ ਨਹੀਂ ਆ, ਉੱਤੋਂ ਰੋਡ ਸਲਿੱਪਰੀ ਆ, ਉੱਤੋਂ ਵਿਜ਼ਿਬਿਲਿਟੀ ਬਹੁਤ ਘੱਟ ਆ, ਮਤਲਬ ਦੂਰ ਤੱਕ ਦਿਖਦਾ ਨਹੀਂ। ਉਹਦੇ ਕਰਕੇ ਜਿੱਦਾਂ ਆਪਾਂ ਸਪੀਡ ਜਿਹੜੀ ਥੋੜੀ ਜਿਹੀ ਘੱਟ ਰੱਖੀ ਦੀ, ਹੁਣ ਜਦੋਂ ਮੈਂ 70 ਤੇ ਚੱਲ ਰਿਹਾ, ਉੱਦਾਂ ਆਮ ਤੌਰ ਤੇ ਮੈਂ ਇੱਥੇ 100 110 ਤੇ ਚੱਲਣਾ ਹੁੰਦਾ ਹੈ ਨਾ। ਜਿੱਦਾਂ ਕੋਈ ਗੱਡੀ ਆਉਂਦੀ ਆ ਉਹਨੂੰ ਜਗ੍ਹਾ ਵੀ ਦੇਣੀ ਲੰਘਣ ਦੇ ਲਈ, ਪਰ ਇਹ ਵੀ ਮੇਕ ਸ਼ੋਰ ਕਰਨਾ ਕਿ ਇੱਧਰ ਨੂੰ ਨਾ ਤਿਲਕ ਜੇ। ਸੋ ਇਹ ਵਾਲਾ ਰਿਸਕ ਹੁੰਦਾ ਇੱਥੇ ਜਦੋਂ ਇੱਦਾਂ ਡਰਾਈਵ ਕਰਦੇ ਆ। ਹੁਣ ਤੁਸੀਂ ਦੇਖ ਹੀ ਰਹੇ ਹੋ ਬਹੁਤ ਜ਼ਿਆਦਾ ਵਿਜ਼ਿਬਿਲਿਟੀ ਵੀ ਘੱਟ ਆ, ਤੇ ਉੱਪਰੋਂ ਵੈਦਰ ਵੀ ਬਹੁਤ ਜ਼ਿਆਦਾ ਖਰਾਬ ਆ। ਤੇ ਇੱਦਾਂ ਹੀ ਹੌਲੀ ਹੌਲੀ ਇਹਨੂੰ ਲਈ ਤਾਂ ਜਾਣਾ ਆ, ਪਰ ਬਹੁਤ ਹੀ ਕੇਅਰਫੁਲੀ ਜਾਊਂਗਾ ਆਬਵੀਅਸਲੀ ਮੈਂ। ਤੇ ਜਿਹੜੀ ਸਾਈਡ ਆ ਉਹ ਹੈਗੀ ਹੈ ਇੱਥੋਂ ਕੋਈ ਇਹੋ ਹੀ ਅਜੇ ਮੇਰੇ ਹਿਸਾਬ ਨਾਲ 5-6 ਕਿਲੋਮੀਟਰ ਦਾ ਅਜੇ ਹੈਗਾ ਸਫ਼ਰ ਇੱਦਾਂ ਦੀ ਸੜਕ ਦੇ ਉੱਤੇ ਹੀ। ਇਸ ਤੋਂ ਬਾਅਦ ਇੱਕ ਹੋਰ ਬਰੀਕ ਜਿਹੀ ਸੜਕ ਵੀ ਆਉਣੀ, ਉਹ ਵੀ ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ। ਪਰ ਹਾਂ ਉਹ ਵੀ ਉੱਤੇ ਵੀ ਜਾਣਾ ਪੈਣਾ, ਜਿੱਦਾਂ ਡਾਊਨ ਹਿੱਲ ਆ ਰਿਹਾ ਮੇਰੇ ਅੱਗੇ। ਸੋ ਇਹ ਥੋੜਾ ਡੇਂਜਰਸ ਹੁੰਦਾ। ਵੀਡੀਓ 'ਚ ਤੁਹਾਨੂੰ ਦਿਖਣਾ ਨਹੀਂ ਆ, ਪਰ ਇਸ ਵੇਲੇ ਮੈਂ ਜਾ ਰਿਹਾ ਅਪ ਹਿੱਲ, ਮਤਲਬ ਉੱਪਰ ਨੂੰ ਚੜ ਰਿਹਾ ਟਰੱਕ, ਹੈ ਨਾ। ਜਿੱਦਾਂ ਉਹ ਅੱਗੇ ਅਪ ਹਿੱਲ ਦੀ ਉਹ ਪੀਕ ਆ ਗਈ ਆ, ਜਦੋਂ ਉੱਪਰ ਨੂੰ ਚੜਦਾ ਹੈ ਟਰੱਕ ਉਦੋਂ ਵੀ ਬਹੁਤ ਖਤਰਾ ਹੁੰਦਾ ਵਾ ਉਹਦੇ ਟਾਇਰ ਜਿਹੜੇ ਸਲਿੱਪ ਕਰਨ ਦਾ। ਸੋ ਉਦੋਂ ਵੀ ਬਹੁਤ ਜ਼ਿਆਦਾ ਕੀ ਕਹਿੰਦੇ ਆ ਸੋਚ ਸਮਝ ਕੇ ਚੱਲਣਾ ਪੈਂਦਾ ਕਿ ਟਰੱਕ ਉੱਥੇ ਖਲੋ ਨਾ ਜਾਵੇ, ਕਿਉਂਕਿ ਜੇ ਇੱਕ ਜਗ੍ਹਾ ਖਲੋ ਜਾਏ ਜਾਂ ਜ਼ਿਆਦਾ ਸਲੋ ਹੋ ਜਾਏ ਫਿਰ ਉੱਥੇ ਹੀ ਘੁੰਮੀ ਜਾਂਦਾ। ਲੋਡਡ ਬਹੁਤ ਜ਼ਿਆਦਾ ਹੁੰਦਾ ਨਾ, ਪਿੱਛੇ ਲੋਡ ਬਹੁਤ ਆਪਣੇ। ਸੋ ਇਸ ਚੀਜ਼ ਦਾ ਖਿਆਲ ਰੱਖ ਕੇ ਬਹੁਤ ਹੀ ਤਰੀਕੇ ਨਾਲ ਹੌਲੀ ਹੌਲੀ ਚਲਾਉਣਾ ਪੈਂਦਾ ਟਰੱਕ ਇੱਦਾਂ। ਫਿਰ ਸੜਕ ਦੇਖਣੀ ਪੈਂਦੀ ਹੈ ਕਿ ਜਿੱਦਾਂ ਇੱਥੋਂ ਕਿ ਥੋੜ੍ਹੀ ਸਾਫ਼ ਆ, ਜਿੱਥੋਂ ਸਾਫ਼ ਆ ਉੱਥੇ ਕਿ ਜੇ ਟਾਇਰ ਰੱਖਣੇ ਤਾਂ ਕਿ ਉੱਥੇ ਜਿਹੜੀ ਉਹ ਟਾਇਰਾਂ ਦੀ ਟਰੈਕਸ਼ਨ ਬਣੀ ਰਹੇ, ਤੇ ਟਾਇਰ ਘੁੰਮਦੇ ਰਹਿਣ। ਸੋ ਵਾਲੀ ਸੜਕ ਜਿਹੜੀ ਅੱਗੇ ਮੈਨੂੰ ਲੱਗਦਾ ਇੱਦਾਂ ਦੀ ਉੱਪਰਨੀ ਵੀ ਆ ਰਹੀ ਆ ਹਿੱਲਾਂ ਜਿਹਾ ਵਾਲੀ, ਉਹਦੇ ਕਰਕੇ ਮੈਨੂੰ ਬਹੁਤ ਹੀ ਕੇਅਰਫੁਲੀ ਤੇ ਸੋਚ ਸਮਝ ਕੇ ਚੱਲਣਾ ਪੈਣਾ ਕਿ ਟਰੱਕ ਖਲੋ ਨਾ ਜਾਵੇ। ਜੇ ਖਲੋ ਗਿਆ ਉਹਨੇ ਇੱਕੋ ਜਗ੍ਹਾ ਸਲਿੱਪ ਕੱਢੀ ਜਾਣੇ, ਤੁਰਨਾ ਨਹੀਂ ਗਾਂਹ ਨਾ ਪਿਛਾਂ। ਸੋ ਫਿਰ ਇੱਕ ਜਗ੍ਹਾ 'ਤੇ ਆਪਾਂ ਫਸ ਸਕਦੇ ਹਾਂ, ਇਹ ਬਹੁਤ ਡੇਂਜਰ ਹੁੰਦਾ ਆ। ਈਵਨ ਦੋ ਤੁਸੀਂ ਰੋਡ ਦੇ ਉੱਪਰ ਹੀ ਰਹੋ, ਇੱਧਰ ਉੱਧਰ ਨਾ ਵੀ ਸਲਿੱਪ ਕਰੋ, ਟਰੱਕ ਇੱਕੋ ਜਗ੍ਹਾ 'ਤੇ ਵੀ ਖਲੋ ਜਾਂਦਾ ਹੁੰਦਾ। ਇਹ ਵੀ ਬੜੀ ਵਾਰ ਹੋਇਆ ਮੇਰੇ ਨਾਲ, ਬੜੀ ਵਾਰ ਤਾਂ 2 ਵਾਰੀ ਹੋਇਆ। ਉਸ ਤੋਂ ਮੈਨੂੰ ਆਪਣੀ ਸਮਝ ਲੱਗ ਗਈ ਸੀ ਕਿ ਬਹੁਤ ਹੀ ਕੇਅਰਫੁਲੀ। ਤੇ ਇੱਕ ਹੁੰਦੇ ਇਹਦੇ ਵੀਲ ਲੌਕ, ਡਿਫਰੈਂਸ਼ੀਅਲ ਲੌਕ ਜਿਹੜੇ ਇੱਥੋਂ ਲੱਗਦੇ ਆ, ਉਹ ਮੈਂ ਲਾ ਕੇ ਤੇ ਚੱਲ ਰਿਹਾ ਕਿ ਜਿਹੜੇ ਉਹ ਟਾਇਰ ਜਿਹੜੇ ਪਿੱਛੇ 4 ਜਿਹੜੇ ਹੁੰਦੇ ਆ ਟਾਇਰ 2 ਐਕਸਲ, ਉਹ ਸਾਰੇ ਦੇ ਸਾਰੇ ਇਕੱਠੇ ਜ਼ੋਰ ਮਾਰਦੇ ਆ ਕਿ ਇੱਕੋ ਨਹੀਂ ਮਾਰਦਾ। ਸੋ ਉਹਨਾਂ ਨੇ ਲੌਕ ਲਾ ਲਈ ਦੀ ਆ। ਸੋ ਲੌਕ ਲਾ ਕੇ ਤੇ ਉਹ ਚੱਲ ਰਿਹਾ ਮੈਂ ਇਸ ਵੇਲੇ। ਸੋ ਟਰੱਕ ਅੱਗੋਂ ਆਈ ਜਾਂਦੇ ਆ, ਟ੍ਰੈਫਿਕ ਅੱਗੋਂ ਆਈ ਜਾਂਦੀ ਆ, ਪਰ ਬਹੁਤ ਹੀ ਕੇਅਰਫੁਲੀ, ਬਹੁਤ ਹੀ ਤਰੀਕੇ ਨਾਲ ਸੋਚ ਸਮਝ ਕੇ ਇੱਦਾਂ ਦੇ ਵੈਦਰ ਦੇ ਵਿੱਚ ਬਹੁਤ ਹੀ ਧਿਆਨ ਦੇ ਕੇ ਚੱਲ ਰਿਹਾ।
ਬੋਲੀ ਮੈਂ ਜਾਂਦਾ ਆ, ਪਰ ਧਿਆਨ ਮੇਰਾ ਪੂਰਾ ਰੋਡ ਦੇ ਵਿੱਚ ਹੈਗਾ ਇਸ ਵੇਲੇ। ਸੋ ਹੁਣ ਜਿੱਦਾਂ ਹੁਣ ਤੁਹਾਨੂੰ ਸ਼ਾਇਦ ਦਿਖਦਾ ਹੋਵੇ, ਹੁਣ ਡਾਊਨ ਹਿੱਲ ਆ ਰਿਹਾ, ਡਾਊਨ ਹਿੱਲ ਤੋਂ ਬਾਅਦ ਇੱਕ ਸਟੀਪ ਅਪ ਹਿੱਲ ਆ। ਇੱਥੇ ਮੈਨੂੰ ਥੋੜਾ ਭਜਾ ਕੇ ਉੱਪਰ ਲੈ ਕੇ ਜਾਣਾ ਪੈਣਾ ਹੈ ਕਿ ਖਲੋ ਨਾ ਜਾਵੇ ਤੇ ਨਾਲੇ ਟਰੈਕਸ਼ਨ ਬਣੀ ਰਵੇ ਤੇ ਇੱਧਰ ਉੱਧਰ ਨਾ ਜਾਵੇ, ਹੈ ਨਾ। ਬਹੁਤ ਕੇਅਰਫੁਲੀ ਤਾਂ ਆਲਰਾਈਟ, ਮੈਂ ਥੋੜੀ ਜਿਹੀ ਅੱਗੇ ਜਾ ਕੇ ਕਰਦਾ ਵਲੌਗ ਤੇ ਦੱਸਦਾ ਕੀ ਬਣਿਆ ਕਿਵੇਂ ਰਿਹਾ। ਲਓ ਜੀ, ਪਹੁੰਚ ਗਏ ਸਾਈਡ ਤੇ ਜਿੱਥੇ ਲੋਡ ਲਾਉਣਾ ਆ। ਸੋ ਇਹ ਸਾਈਡ ਤੇ ਮੇਰੇ ਹਿਸਾਬ ਨਾਲ ਕੋਈ ਆਇਲ ਫੀਲਡ ਦਾ ਕੰਮ ਕਰਦੇ ਆ, ਜਾਂ ਜਿੱਦਾਂ ਜਿਹੜੀ ਉਹ ਹੁੰਦੀ ਹੈ ਕੇਬਲ ਵਗੈਰਾ ਉਹ ਵਿਛਾ ਰਹੇ ਆ। ਆਨੈਸਟਲੀ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਕੀ ਕਰ ਰਿਹਾ, ਕਿਉਂਕਿ ਉਹ ਮੈਨੂੰ ਉੱਥੇ ਦਿਖਦੀ ਆ ਉਹ ਰਿਫਾਈਨਰੀ ਆ ਆਇਲ ਫੀਲਡ ਵਾਲੀ ਜਿਹੜੀ ਪਿੱਛੇ ਆ। ਮੈਂ ਬਾਹਰ ਜਾ ਕੇ ਵੀ ਦਿਖਾ ਦਿੰਦਾ ਇੱਕ ਵਾਰੀ। ਤੇ ਜਿਹੜੀਆਂ ਪਿੱਛੇ ਮੈਂ ਲੈ ਕੇ ਆਇਆ ਕੇਬਲਾਂ ਜੀਆਂ ਨੇ, ਉਹਦੀਆਂ ਇਲੈਕਟ੍ਰਿਕ ਕੇਬਲਾਂ, ਉਹ ਵਿਛਾਉਣ ਲਈ ਲੈ ਕੇ ਆਇਆ। ਉੱਦਾਂ ਇੱਥੇ ਹੋਰ ਵੀ ਟਰੱਕ ਖੜੇ ਆ, ਤੁਸੀਂ ਦੇਖ ਸਕਦੇ ਹੋ। ਬਾਹਰ ਦਿਖਾਉਂਦੇ ਆ ਹੋ ਕੇ, ਕਿਉਂਕਿ ਅੰਦਰੋਂ ਕੁਝ ਖਾਸ ਦਿਖਦਾ ਨਹੀਂ। ਸੋ ਆ ਬਾਹਰ ਟਰੱਕ ਕੁਝ ਖੜੇ ਆ, ਇਹ ਵੀ ਵੇਟ ਕਰ ਰਹੇ ਆ। ਇੱਧਰ ਵੀ ਖੜੇ ਆ, ਉੱਧਰ ਵੀ ਖੜੇ ਆ, ਤੇ ਮੇਰੇ ਪਿੱਛੇ ਇੱਧਰਲੀ ਸਾਈਡ ਤੇ ਵੀ ਇੱਕ ਟਰੱਕ ਖੜਾ ਆ, ਜਿਸ ਤੋਂ ਮੈਨੂੰ ਲੱਗਦਾ ਆ ਕਿ ਬਹੁਤ ਟਾਈਮ ਲੱਗੂਗਾ ਜਾਂ ਲੋਡਿੰਗ ਹੁੰਦਾ। ਲਓ ਜੀ, ਆਹ ਵਾਲੀ ਜਗ੍ਹਾ ਸੀਗੀ ਜਿੱਥੇ ਆਪਾਂ ਅਨਲੋਡਿੰਗ ਕਰਾ ਕੇ ਹਟੇ ਹੁਣੇ, ਤੇ ਮੈਂ ਤੁਹਾਨੂੰ ਦਿਖਾ ਦਿੰਦਾ ਆ ਕਿ ਆਹ ਸੀਗਾ ਆਪਣਾ ਟ੍ਰੇਲਰ ਜਿਹੜਾ ਹੋ ਗਿਆ ਖਾਲੀ ਹੁਣ ਜਮਾਂ ਹੀ। ਤੇ ਇੱਥੋਂ ਥੋੜੀ ਜਿਹੀ ਸਟਰਨ ਬੜੀ ਟਾਈਟ ਜੀ ਮਾਰੀ ਸੀਗੀ, ਉਹਦੇ ਕਰਕੇ ਮੈਂ ਦੇਖਣਾ ਚਾਹੁੰਦਾ ਸੀ ਪਹਿਲਾਂ ਕਿ ਕੋਈ ਪ੍ਰੋਬਲਮ ਤਾਂ ਨਹੀਂ ਹੋਈ, ਕੋਈ ਕਿਤੇ ਟੁੱਟਾ ਤਾਂ ਨਹੀਂ ਕਿਤੋਂ ਕੁਛ। ਚਲੋ ਐਨੀਵੇਸ ਉਹ ਗੱਲ ਸਾਈਡ ਤੇ ਆ। ਇੱਧਰ ਟਰੱਕ ਲੈ ਕੇ ਇੱਥੇ ਅਨਲੋਡਿੰਗ ਕਰਾਈ ਇਹਨਾਂ ਦੇ ਆਹ ਵਾਲੀ ਜਗ੍ਹਾ ਜੀ ਵਿੱਚ। ਯਾਰ ਸਾਰੇ ਬੰਦੇ ਚੱਟਾ ਕੁਛ ਪਤਾ ਨਹੀਂ ਲੱਗਦਾ ਹੈਗਾ ਕਿ ਇੱਥੇ ਮਿੱਟੀ ਹੈ, ਹੇਠਾਂ ਫਰਸ਼ ਕੀ ਆ, ਕੁਛ ਨਹੀਂ ਪਤਾ ਲੱਗਦਾ। ਜਿਹੜਾ ਪਾਈਪ ਪਈ ਹੈ ਇੱਕ ਬਹੁਤ ਵੱਡੀ। ਸੋ ਯਾ ਕੰਮ ਆਪਣਾ ਡਨ ਆ ਇੱਥੇ। ਹੁਣ ਅੱਗੇ ਹੈਗਾ ਵਾ ਲੋਡਿੰਗ ਕਰਾਉਣ ਜਾਣਾ ਵਾ ਇੱਥੋਂ ਗ੍ਰੈਂਡ ਪ੍ਰੀ ਦੇ ਵਿੱਚ ਆ ਮੈਂ। ਸੋ ਇੱਥੋਂ ਇੱਕ ਨੇੜੇ ਇੱਕ ਮਿਲ ਜੀ ਆ, ਉੱਥੋਂ ਲੋਡਿੰਗ ਕਰਾਉਣ ਚੱਲਿਆ ਆ। ਚੱਲਦੇ ਆ। ਆ ਬੜੀ ਤਗੜੀ ਪਾਈਪ ਹੀ ਪਈ ਆ। ਅੱਜ ਮੈਂ ਚੱਲਿਆ ਵਾਂ ਕੋੜੀ ਵਾਇਓਮਿੰਗ। ਸੋ ਕੋੜੀ ਵਾਇਓਮਿੰਗ ਦਾ ਲੋਡ ਆ, ਜੋ ਕਿ ਇੱਥੋਂ ਹੈਗਾ ਵਾ 1300 ਕਿਲੋਮੀਟਰ ਦੀ ਦੂਰੀ ਤੇ। ਸੋ 13-14 ਘੰਟੇ ਦੀ ਡਰਾਈਵ ਹੈ ਐਡਮਿੰਟਨ ਤੋਂ, ਜਿੱਥੇ ਜਾ ਕੇ ਤੇ ਆ ਲੋਡ ਦੀ ਡਿਲੀਵਰੀ ਕਰਨੀ ਆ। ਉੱਥੋਂ ਇੱਕ ਵਾਪਸ ਲੋਡ ਕਰਵਾ ਕੇ ਲੈ ਕੇ ਆਉਣਾ ਹੈ। ਸੋ ਉਹੀ ਫਿਲਹਾਲ ਅਜੇ ਆਪਣੇ ਇੱਥੋਂ ਸ਼ੁਰੂ ਹੀ ਕਰਨ ਲੱਗਾ ਸੀਗਾ ਟ੍ਰਿਪ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸੋਚਿਆ ਵਲੌਗ ਸ਼ੁਰੂ ਕਰ ਲਈਏ ਤੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਇੱਕ ਟਰੱਕਿੰਗ ਵਲੌਗ, ਰਾਸਤੇ ਵਿੱਚ ਕੁਛ ਨਾ ਕੁਛ ਇੰਟਰਸਟਿੰਗ ਜੋ ਹੁੰਦਾ ਸਾਰਾ ਕੁਝ ਦਿਖਾਉਂਦੇ ਜਾਵਾਂਗੇ। ਸੋ ਆਹ ਵਾਲਾ ਆਪਣਾ ਲੋਡ ਹੈ ਅੱਜ। ਆੜੇ ਬੰਡਲ ਨੇ ਲੰਬਰ ਜੀ ਦੇ, ਲੰਬਰ ਕਹਿੰਦੇ ਲੰਬਰ ਜੀ ਨਹੀਂ ਲੰਬਰ ਹੀ ਆ। ਵਾਈਟ ਕੋਟ ਟਾਊਨ, ਵਾਈਟ ਕੋਟ ਅਲਬਰਟਾ ਦੇ ਵਿੱਚੋਂ ਸ਼ੁਰੂ ਹੋਇਆ ਸੀਗਾ ਇਹ ਲੋਡ, ਤੇ ਪਹੁੰਚਣਾ ਉੱਥੇ ਕੋੜੀ ਵਾਇਓਮਿੰਗ ਹੈ ਨਾ। ਸੋ ਉੱਥੋਂ ਚੱਕੜ ਵਗੈਰਾ ਲੋਡਿੰਗ ਵਗੈਰਾ ਕਰਾਉਂਦੇ ਆਪਾਂ ਵਲੌਗ ਨਹੀਂ ਕੀਤੀ, ਇੱਥੋਂ ਵਲੌਗ ਸ਼ੁਰੂ ਕਰ ਰਹੇ ਹਾਂ। ਤੇ ਉੱਥੋਂ ਵਾਪਸ ਆਉਂਦੇ ਆ ਫਿਰ ਇੱਕ ਗ੍ਰੇਬੁਲ ਵਾਇਓਮਿੰਗ ਜਿਹੜੀ ਲੋਕੇਸ਼ਨ ਜਿੱਥੋਂ ਯੂਜੂਅਲੀ ਲੋਡ ਚੱਕਦੇ ਆ ਆਪਾਂ, ਉੱਥੋਂ ਵਾਪਸ ਚੁੱਕ ਕੇ ਲੈ ਕੇ ਆਉਣਾ। ਸੋ ਅੱਜ ਉਹੀ ਚੱਲਦੇ ਜਾਂਦੇ ਆ, ਤੁਰੇ ਜਾਂਦੇ ਆ। ਕੋਈ ਇੰਟਰਸਟਿੰਗ ਕੁਛ ਹੋਇਆ, ਕਿੱਦਾਂ ਦਾ ਮਾਹੌਲ ਚੱਲਿਆ, ਕੀ ਕੁਛ ਹੁੰਦਾ ਜਾਂਦਾ। ਬਾਕੀ ਬਾਹਰ ਟੈਂਪਰੇਚਰ ਅੱਜ ਹੈਗਾ -9 ਡਿਗਰੀ, ਠੰਡ ਪੂਰੀ ਅੱਜ। ਫਿਰ ਮਾਰਚ ਮਹੀਨਾ ਆ ਗਿਆ ਪਰ ਠੰਡ ਜਾਣ ਦਾ ਨਾਂ ਨਹੀਂ ਲੈ ਰਹੀ, ਬੜੀ ਖਿੱਚ ਚੜ੍ਹਦੀ, ਠੰਡ ਨਹੀਂ ਜਾਂਦੀ ਕਿਸੇ ਬੰਨੇ। ਹੋਪਫੁਲੀ ਰਾਸਤੇ ਵਿੱਚ ਠੰਡ ਘੱਟ ਜੂਗੀ, ਅਮਰੀਕਾ 'ਚ ਠੰਡ ਘੱਟ ਹੋਊਗੀ। ਤੇ ਮੈਨੂੰ ਇਹ ਵੀ ਆਸ ਹੈ ਕਿ ਵਾਪਸ ਇੱਥੇ ਐਡਮਿੰਟਨ ਦੇ ਵਿੱਚ ਵੀ ਠੰਡ ਘੱਟ ਜੇ, ਮੇਰੇ ਵਾਪਸ ਆਉਣ ਤੱਕ ਘੱਟ ਜਾਣੀ ਚਾਹੀਦੀ ਆ, ਕਿਉਂਕਿ ਪਹਿਲਾਂ ਪਿੱਛੇ ਘੱਟ ਗਈ ਸੀਗੀ। ਬਾਕੀ ਮਾਰਚ ਮਹੀਨਾ ਚੱਲ ਰਿਹਾ, ਮਾਰਚ 10 ਕਿਹੜੀ ਦੀ ਅੱਜ, ਮਾਰਚ 9 ਮਾਰਚ ਹੋ ਗਈ ਅੱਜ। ਸੋ 9 ਮਾਰਚ। ਤੇ ਚਲੋ ਕਰਦੇ ਹਾਂ ਸ਼ੁਰੂ, ਸਫ਼ਰ ਕਰੀਏ ਟਰੱਕ ਨੂੰ ਸਟਾਰਟ। ਡੀਜ਼ਲ ਪਵਾ ਲਿਆ ਸੀਗਾ, ਸਾਰਾ ਕੁਝ ਸੈੱਟ ਹੀ ਆ, ਰੈਡੀ ਟੂ ਗੋ ਹੀ ਆ, ਕੋਈ ਹੈਗੀ ਨਹੀਂ ਕਮੀ ਪੇਛੀ। ਬਸ ਹੁਣ ਟ੍ਰਿਪ ਸ਼ੁਰੂ ਕਰਨ ਲੱਗਿਆ। ਤੇ ਆਲਰਾਈਟ, ਆ ਜਾਓ ਕਰਦੇ ਹਾਂ ਗੱਲਬਾਤ, ਤੁਰੇ ਜਾਂਦੇ ਦਿਖਾਉਂਦੇ ਜਾਂਦੇ ਤੁਹਾਨੂੰ ਮਾਹੌਲ ਚਾਲ। ਬਾਕੀ ਬਾਹਰੋਂ ਦੇਖ ਲਓ। ਲਓ ਜੀ, ਪਹਿਲੇ ਟਰੱਕ ਸਟਾਪ ਤੇ ਰੁਕਿਆ ਵਾਂ, ਇੱਥੇ ਨੇੜੇ ਲੈ ਲਿਆ ਇੱਕ ਹੈਗਾ ਇਹ ਰੈੱਡ ਡੀਅਰ ਦੇ ਵਿੱਚ। ਇੱਥੇ ਮੈਕਡੋਨਲਡਸ ਤੇ ਇੱਕ ਗੈਸ ਸਟੇਸ਼ਨ ਇਕੱਠੇ ਆ। ਉਹ ਟਰੱਕ ਲਾਇਆ ਬਾਹਰ ਮੈਂ, ਉਹ ਤੁਸੀਂ ਦੇਖ ਸਕਦੇ ਹੋ। ਸੋ ਆ ਗੈਸ ਸਟੇਸ਼ਨ ਹੈ, ਤੇ ਆ ਇੱਦਾਂ ਦਾ ਇੱਧਰ ਮੈਕਡੋਨਲਡ ਵਗੈਰਾ ਆ, ਖਾਣ ਪੀਣ ਨੂੰ ਲੈ ਸਕਦੇ ਕੁਛ ਨਾ ਕੁਛ। ਰੈੱਡ ਡੀਅਰ ਰੁਕੀ ਦਾ ਬਹੁਤ ਘੱਟ ਆ, ਮੈਂ ਸਾਨੂੰ 1-2 ਵਾਰੀ ਰੁਕਿਆ ਹੋਣਾ, ਇੱਥੇ ਵੀ ਜੇ ਰੁਕਿਆ ਵਾਂ। ਇੱਥੇ ਟਰੱਕ ਸਟਾਪ ਕੋਈ ਹੈਗਾ ਜਿਹੜਾ ਮੇਨ ਹੈ, ਪਰ ਐਡਮਿੰਟਨ ਤੋਂ ਸਾਰਾ 1.5 ਘੰਟੇ ਦੂਰ ਆ, ਤਾਂ ਕਰਕੇ ਇੱਥੇ ਰੁਕਣ ਦੀ ਲੋੜ ਨਹੀਂ ਪੈਂਦੀ, ਬੜੀ ਘਰੇ ਚੱਲ ਜਾਵੇ ਸਭ। ਪਰ ਅਜੇ ਰੁਕਣ ਤੋਂ ਅੱਜ ਭੁੱਖ ਲੱਗੀ ਸੀਗੀ, ਸੋ ਮੈਂ ਸੋਚਿਆ ਇੱਕ ਵਾਰੀ ਰੁਕ ਕੇ ਤਾਂ ਮੈਕਡੋਨਲਡ ਤੋਂ ਕੁਛ ਨਾ ਕੁਛ ਖਾਣ ਨੂੰ ਲੈ ਲੈਣਾ ਹੈ ਨਾ। ਸੋ ਤਾਂ ਕਰਕੇ ਰੁਕਿਆ ਸੀਗਾ। ਇੱਧਰ ਯਾਰ ਮਿੱਤਰ ਕਰੀ ਜਾਂਦਾ ਕੁਛ ਨਾ ਕੁਛ, ਤੇ ਬਾਹਰ ਜਾ ਕੇ ਦਿਖਾਉਣਾ ਉੱਦਾਂ। ਪਰ ਆ ਹਾਂ ਤੁਰੇ ਜਾ ਰਹੇ ਹਾਂ, 4:30 ਵੱਜ ਗਏ ਨੇ। ਇੱਥੇ ਟੈਂਪਰੇਚਰ ਸਾਨੂੰ ਥੋੜ੍ਹਾ ਨਿੱਘਾ ਹੋਣ ਲੱਗ ਪਿਆ, ਇੰਨੀ ਠੰਡ ਨਹੀਂ ਹੈਗੀ। ਪਰ ਦੇਖਦੇ ਹਾਂ, ਚੱਲਦੇ ਕਰਦੇ ਹਾਂ ਗੱਲ। ਅਜੇ ਨਿਕਲਣ 1.5 ਘੰਟੇ ਹੀ ਹੋਇਆ,
ਬੜੀ ਲੰਬੀ ਡਰਾਈਵ ਹੈ ਅੱਗੇ ਤੇ ਕੱਲ ਤੱਕ ਲੋਡ ਪਹੁੰਚਾਉਣਾ ਵੀ ਆ ਤੇ ਲੋਡ ਚੱਕਣਾ ਵੀ ਆ। ਟਾਈਮ ਵੀ ਆਪਣੇ ਕੋਲ ਪੂਰਾ ਟਾਈਟ ਆ, ਕੰਮ ਖਿੱਚ ਕੇ ਰੱਖਣਾ ਆਪਾਂ ਖਾਂਦੇ ਪੀਂਦੇ ਹੋਏ। ਇਹ ਤਾਂ ਖਾਣ ਚੱਲਦੀ ਹੈ। ਤੋਂ ਅਗਲੀ ਬ੍ਰੇਕ ਜਿਹੜੀ ਕਾਫੀ ਟਾਈਮ ਬਾਅਦ ਲਾਵਾਂਗੇ ਤੇ ਯਾ ਬਾਹਰੋਂ ਦਿਖਾਉਣਾ ਇੱਕ ਵਾਰੀ ਉਦਾਂ ਤੇਲ ਦੀ। ਹੁਣੇ ਹੀ ਆਰਡਰ ਕਰਕੇ ਹਟਿਆ ਹਾਂ ਤੇ ਆ ਦਿੰਦੇ ਇੱਕ ਪਲੈਕ ਜਿਹਾ ਆਰਡਰ ਕਰਨ ਤੋਂ ਬਾਅਦ ਇੱਥੇ ਰੱਖ ਦੇਣਗੇ ਫੂਡ। ਪਰ ਜਿੰਨਾ ਟਾਈਮ ਫੂਡ ਤਿਆਰ ਕਰਦੇ ਆ ਮੈਂ ਇਰਾਦਾ ਮੈਂ ਤੁਹਾਨੂੰ ਬਾਹਰੋਂ ਦਿਖਾ ਦਾਂ ਕਿੱਦਾਂ ਦਾ ਟਰੱਕ ਸਟਾਪ ਦਿਖਾਉਣਾ ਤਾਂ ਕੀ ਆ। ਪਰ ਫਿਰ ਵੀ ਯਾ ਠੰਡ ਦਾ ਕਾਫੀ ਫਰਕ ਹੈ ਇੱਥੇ। ਮੈਂ ਤੁਹਾਨੂੰ ਪਲੱਸ 'ਚ ਟੈਂਪਰੇਚਰ ਕਿਉਂਕਿ ਜਿਹੜੀ ਬਰਫ਼ ਆ ਮੈਲਟ ਹੋਣ ਲੱਗ ਪਈ ਹੈ, ਪਾਣੀ ਜਿਹਾ ਬਣੀ ਜਾਂਦਾ ਇੱਥੇ। ਤੇ ਉਹਦਾ ਤੁਸੀਂ ਦੇਖ ਲਓ ਖੁੱਲ੍ਹਾ ਜਿਹਾ ਏਰੀਆ ਵਾ ਤੇ ਆ ਗੈਸ ਸਟੇਸ਼ਨ ਆ। ਇਹਦੇ ਪੰਪ ਬਣਿਆ ਫਿਊਲ ਦੀ। ਉੱਧਰ ਹੈਗਾ ਉਹ ਦੂਜਾ ਸ਼ਾਪ 'ਚ, ਉੱਧਰ ਵੀ ਜਾਣਾ ਮੈਂ, ਉੱਥੋਂ ਕੁਛ ਨਾ ਕੁਛ ਲੈਣਾ ਜਾਣ ਤੋਂ ਪਹਿਲਾਂ। ਤਾਂ ਆ ਇੱਥੇ ਟਰੱਕ ਲੈ ਕੇ ਲਾਇਆ ਸੀਗਾ ਹੈ ਨਾ। ਦਿਨ ਹੋ ਰਿਹਾ ਸਾਫ਼ ਮੇਰੇ ਹਿਸਾਬ ਨਾਲ। ਆਹ ਜਿਹੜੀ ਬਿਲਡਿੰਗ ਹੈ ਨਾ, ਜਿਹੜਾ ਆਹ ਕੁਛ ਵੀ ਬਣਿਆ ਇੱਥੇ, ਜੋ ਕੁਛ ਵੀ ਬਣਿਆ ਇਹ ਸਾਰਾ ਕੁਝ ਅਜੇ ਰੀਸੈਂਟਲੀ ਬਣਿਆ। ਕਿਉਂਕਿ ਮੈਂ ਗੂਗਲ ਮੈਪਸ ਦੇ ਉੱਪਰ ਦੇਖਦਾ ਸੀ, ਉੱਥੇ ਕੁਝ ਦਿਖਦਾ ਨਹੀਂ ਇੱਥੇ। ਪਰ ਉੱਦਾਂ ਸੀਗਾ ਮੈਕਡੋਨਲਡਸ ਆ ਜਾਂਦਾ ਸੀ ਉੱਥੋਂ ਕਾਫੀ ਅੱਗੋਂ ਐਗਜ਼ਿਟ ਜਿਹਾ ਕੱਢ ਕੇ ਆਉਣਾ ਪਿਆ। ਲੋ ਜੀ ਫੂਡ ਤਾਂ ਕਰਤਾ ਹੈ ਸਰਵ ਇਹਨਾਂ ਨੇ, ਫਰਾਈਜ਼ ਤੇ ਉਹ ਬਰਗਰ ਜਿਹਾ। ਡਰਿੰਕ ਲਈ ਆ ਫਾਊਂਟਨ ਬਣਿਆ ਉਹ ਇਸ ਕੋਪੇ ਪਾ ਲਈ ਦੀ ਆ। ਤੇ ਰੂਟ ਵੀ ਚੱਲਣ ਦਾਂਗੇ ਅੱਜ। ਭੁੱਖ ਨਹੀਂ ਲੱਗੀ, ਬਰਗਰ ਖਾਇਆ ਹੀ ਨਹੀਂ ਮੈਂ। ਬਰਗਰ ਲਿਆ ਸੀਗਾ ਕਿਹੜਾ ਸਪਾਈਸੀ ਹੈਬਨੇਰੋ ਮੈਕ ਚਿਕਨ, ਘੈਂਟ ਚੀਜ਼ ਸੀ। ਹੁਣ ਖਤਮ ਹੈ। ਮੈਕਡੋਨਲਡਸ ਜਿਹੜਾ ਨਵੀਂ ਬਣੀ ਪਈ ਹੈ ਨਾ ਬਿਲਡਿੰਗ, ਉਹਨਾਂ ਦਾ ਡਿਜ਼ਾਈਨ ਬਹੁਤ ਕਲੀਨ ਜਿਹਾ ਅਤੇ ਸਾਫ਼ ਜਿਹਾ, ਜਦੋਂ ਤੁਸੀਂ ਦੇਖ ਸਕਦੇ ਹੋ ਨਾ। ਇੱਧਰ ਪੇਂਟਿੰਗਾਂ ਵਗੈਰਾ ਵੀ ਲੱਗੀਆਂ ਨੇ, ਬਹੁਤ ਘੈਂਟ ਲੱਗਦਾ ਦੇਖਣ ਨੂੰ। ਉੱਦਾਂ ਵੀ ਮਤਲਬ ਕਿ ਡਿਜ਼ਾਈਨ ਬਹੁਤ ਵਧੀਆ ਲੱਗਾ ਮੈਨੂੰ ਤਾਂ। ਇੱਧਰ ਵਿਚਕਾਰ ਇਹਨਾਂ ਨੇ ਬਣਾਈਆਂ ਟੋਇਲੈਟਸ ਇੱਧਰ ਬਣਾਈਆਂ ਵਿਚਕਾਰ। ਇਹਨਾਂ ਦੀ ਉਹੀ ਪਰਲੀ ਸਾਈਡ 'ਤੇ ਉਹ ਆ ਦੂਜਾ ਸਟੋਰ, ਕਨਵੀਨੀਅੰਸ ਸਟੋਰ। ਚੈੱਕ ਕਰ ਲਓ ਬਾਬਿਓ, ਆ ਕਨਵੀਨੀਅੰਸ ਸਟੋਰ ਬਣਾਇਆ। ਇੱਥੇ ਉੱਦਾਂ ਚੇਅਰਾਂ ਜਿਹੀਆਂ ਲਾਈਆਂ ਜੇ ਬੈਗ ਖਾਣਾ ਖੁਣਾ ਹੋਵੇ ਨਾ। ਵਧੀਆ ਹੈ, ਸਾਰਾ ਕੁਛ ਵਧੀਆ ਹੈ। ਚੱਕ ਕਨਵੀਨੀਅੰਸ ਸਟੋਰ ਦੀ ਬੇਕਰੀ ਵੀ ਹੈ ਇੱਥੇ। ਅਤੇ ਇੱਧਰ ਉਹਦਾ ਕੈਸ਼ੀਅਰ ਦਾ ਸ਼ੀਸ਼ੇ ਵਿੱਚ ਬਣਾਇਆ ਉਹਨੂੰ, ਤਾਂ ਕਿ ਜਿੱਦਾਂ ਰਾਤ ਨੂੰ ਰੋਬਰੀ ਤੋਂ ਬਚਣ ਦੀ ਆਲੇ ਦੁਆਲੇ ਸ਼ੀਸ਼ਾ ਲਾਇਆ। ਸੋ ਨਿਕਲ ਲੱਗਾ ਸੀਗਾ ਮੈਂ, ਇੱਕ ਵਾਰ ਟਰੱਕ ਦਾ ਚੈੱਕ ਕਰਦੀ, ਸਾਰਾ ਕੁਛ ਸੈੱਟ ਆ। ਪਰ ਇੱਕ ਮੈਂ ਚੀਜ਼ ਦੇਖਦਾ ਸੀ, ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ ਨਾ, ਟਰੱਕ ਦੇ ਟ੍ਰੇਲਰ ਦੋਨੇ ਗੰਦੇ ਬਹੁਤ ਹੋ ਜਾਂਦੇ। ਤਾਂ ਇੱਥੇ ਵੀ ਕਿੰਨੀ ਮਿੱਟੀ ਲੱਗੀ ਆ, ਟਰੱਕ 'ਤੇ ਵੀ ਕਿੰਨੀ ਜ਼ਿਆਦਾ ਮਿੱਟੀ ਲੱਗੀ ਆ। ਜਿਹੜੇ ਆਹ ਵਾਲੇ ਦਿਨ ਹੁੰਦੇ ਆ ਨਾ, ਵਿੱਚ ਵਿਚਾਰ ਜਿਹੇ ਵਾਲੇ ਦਿਨ, ਇਹਨਾਂ ਦਿਨਾਂ ਦੇ ਵਿੱਚ ਗੱਡੀਆਂ ਬਹੁਤ ਗੰਦੀਆਂ ਰਹਿੰਦੀਆਂ ਨੇ। ਗੱਡੀਆਂ ਧੋ ਵੀ ਲਓ, ਉਹ ਸਨੋ ਮੈਲਟ ਹੁੰਦੀ ਉਹਦੇ ਕਰਕੇ, ਉਹਦੇ ਕਰਕੇ ਉਹ ਗੱਡੀਆਂ ਗੰਦੀਆਂ ਕਰਦੀ ਰਹਿੰਦੀ ਬਾਰ-ਬਾਰ। ਜੇ ਮੰਨ ਲਓ ਕਿ ਗੱਡੀ ਧੋ ਕੇ ਥੋੜ੍ਹੀ ਜਿਹੀ ਡਰਾਈਵ ਕਰੋਗੇ, ਉਹਨੇ ਥੋੜ੍ਹੇ ਟਾਈਮ 'ਚ ਆਟੀ ਗੰਦੀ ਹੋ ਜਾਣਾ। ਜਿੱਦਾਂ ਉਹਦੀ ਗੱਲ ਕਰਦੇ ਗੱਡੀ ਆਈ ਇੱਕ, ਆਹ ਲੱਗਦਾ ਸਾਫ਼ ਆ। ਸਵਾਹ ਭਾਊ ਦੀ ਗੱਡੀ ਕਾਫੀ ਸਾਫ਼ ਆ, ਪਰ ਇਹ ਵੀ ਲੱਗਦਾ ਜੇ ਹੁਣੇ ਧੋਤੀ ਹੋਣੀ ਉਹਨੇ। ਤੇ ਗੱਲ ਇਹ ਕਰਦਾ ਸੀ ਕਿ ਜਦੋਂ ਗੱਡੀਆਂ ਧੋ ਵੀ ਲਈਏ, ਉਹ ਚਾਟੀ ਗੰਦੀਆਂ ਹੋ ਜਾਂਦੀਆਂ ਨੇ। ਟਰੱਕ ਵੀ ਬਹੁਤ ਜਲਦੀ ਗੰਦੇ ਹੁੰਦੇ ਆ। ਸੋ ਇਹ ਵੈਦਰ ਇੱਦਾਂ ਹੁੰਦਾ। ਉਤੋਂ ਵਿੰਡਸ਼ੀਲਡ ਵੀ ਤੁਸੀਂ ਦੇਖ ਹਟੇ ਹੋਣੇ, ਉਹ ਆੜੀਆਂ ਨਿੱਕੀਆਂ ਡਾਟਸ ਜਿਹੜੀਆਂ ਨੇ, ਉਹ ਰੋਡ ਦੇ ਉੱਪਰ ਜਿਹੜਾ ਪਾਣੀ ਉੱਡ ਕੇ ਬਹੁਤ ਹੁੰਦਾ ਉੱਤੇ। ਔਰ ਨਿਕਲ ਲੱਗੇ ਇੱਥੋਂ ਰੈਡੀ ਚੋਂ, ਚੱਲਦੇ ਹਾਂ ਹੁਣ ਬ੍ਰੇਕ ਕਾਫੀ ਟਾਈਮ ਪਹਿਲਾਂ ਲਈ ਜਾਊਗੀ। ਹੋਇਆ ਸਟਾਰਟ ਰੱਖ। ਔਰ ਆਜੋ ਕਰਦੇ ਗੱਲਬਾਤ। ਲਓ ਜੀ ਕੈਲਗਰੀ ਨਿਕਲ ਗਿਆ ਵਾਂ। ਉਹ ਲਾਸਟ ਜਿਹੜਾ ਰਿਕਾਰਡ ਕੀਤਾ ਸੀ ਉੱਤੋਂ ਹੁਣ 4-5 ਘੰਟੇ ਹੋ ਗਏ ਅੱਗੇ। ਤੇ ਡਰਾਈਵ ਕਰਦੇ ਦੇਖ ਰਹੇ ਹੋ ਤੁਸੀਂ ਸਾਹਮਣੇ ਕਿ ਸਨੋ ਸਟੋਰਮ ਪੂਰਾ ਜੋਸ਼ ਨਾਲ ਪੈ ਰਿਹਾ। ਇੱਥੇ ਸਨੋ ਪੈ ਰਹੀ ਆ ਤੇ ਕਾਫੀ ਸਨੋ ਹੈ ਰੋਡ ਤੇ। ਥੋੜੀ ਘੱਟ ਸਪੀਡ ਤੇ ਗੱਡੀਆਂ ਚੱਲ ਰਹੀਆਂ ਨੇ। ਤੇ ਅੱਗੇ ਮੇਰੇ ਸਾਹਮਣੇ ਟਰੱਕ ਆ ਇੱਕ, ਪਰ ਉਹਦੀਆਂ ਲਾਈਟਾਂ ਬਹੁਤ ਡਿਮ ਜਿਹੀਆਂ ਦਿਖਦੀਆਂ ਨੇ। ਸੋ ਡੇਂਜਰਸ ਕੰਮ ਹੋਇਆ ਪਿਆ ਪੂਰਾ। ਰੋਡ ਕੰਡੀਸ਼ਨ ਬਹੁਤ ਮਾੜੇ ਮੇਰੇ ਰਾਹ ਦੇ ਵਿੱਚ। ਲੈਥ ਬ੍ਰਿਜ ਪਹੁੰਚ ਲਿਆ ਸੀਗਾ ਮੈਂ। ਲੈਥ ਬ੍ਰਿਜ ਤੇ ਉਹ 40 ਮਿੰਟ ਦੀ ਦੂਰੀ ਤੇ ਆ ਜੀ। ਸੋ ਕੈਲਗਰੀ ਤੋਂ ਲੈਥ ਬ੍ਰਿਜ ਵੱਲ ਨੂੰ ਜਾ ਰਿਹਾ ਇਸ ਵੇਲੇ। ਪਰ ਇੰਨਾ ਸਨੋ ਸਟੋਰਮ ਪੈਣ ਲੱਗ ਪਿਆ ਤੇ ਫਿਰ ਸ਼ੁਰੂ ਹੋ ਗਿਆ ਕੰਮ। ਚਲੋ ਹੁਣ ਜੋ ਹੈ ਸੋ ਹੈ। ਇਹਦੇ ਵਿੱਚ ਤਰੀਕੇ ਨਾਲ ਤੁਰੇ ਜਾਂਦੇ। ਹੁਣ ਚੱਲ ਰਹੇ ਆ ਕਿੰਨੀ ਕਿਤੇ 70 ਤੋਂ 80 ਸਪੀਡ ਦੇ ਵਿੱਚ ਚੱਲ ਰਿਹਾ। ਬਹੁਤ ਹੀ ਜ਼ਿਆਦਾ ਰੋਡ ਦੀ ਕੰਡੀਸ਼ਨ ਮਾੜੀ ਹੁੰਦੀ ਹੈ। ਉਹੀ ਅਪਡੇਟ ਹੈ ਫਿਲਹਾਲ। ਬਾਕੀ ਲੱਥ ਵਿੱਚ ਨਿਕਲ ਗਏ ਤੇ ਸਾਹਮਣੇ ਬਾਰਡਰ ਕ੍ਰਾਸ ਕਰਕੇ ਤੇ ਅਮਰੀਕਨ ਤੁਰਨਾ। ਤੇ ਮੈਨੂੰ ਆਸ ਹੈ ਅੱਗੇ ਕਿ ਰੋਡ ਸਾਫ਼ ਹੋ ਜਾਊਗਾ। ਤੇ ਮੈਂ ਐਕਸਪੈਕਟ ਨਹੀਂ ਸੀ ਕਰਦਾ ਕਿ ਇੱਦਾਂ ਦਾ ਰੋਡ ਆ ਜਾਊ। ਕਿਉਂਕਿ ਜੇਕਰ ਰੋਡ ਨਾ ਸਾਫ਼ ਹੋਇਆ ਫਿਰ ਇੱਕ ਗੱਲ ਦੀ ਸਟ੍ਰੈਸ ਹੈ ਮੇਰੇ ਦਿਮਾਗ 'ਤੇ ਕਿ ਲੋਡ ਜਿਹੜਾ ਸਵੇਰੇ ਲਾਉਣਾ ਵਾ ਆਪਾਂ ਟਾਈਮ ਦੇ ਨਾਲ ਪਹੁੰਚਾਉਣਾ, ਉਹ ਸ਼ਾਇਦ ਨਾ ਪਹੁੰਚਾ ਸਕੀਏ। ਕਿਉਂਕਿ ਆਪਣੇ ਕੋਲ ਟਾਈਮ ਪਹਿਲਾਂ ਹੀ ਪੂਰਾ ਸੀਗਾ, ਸਾਊਂਡ ਦਾ ਟਾਈਮ ਵੀ ਪੂਰਾ ਸੀਗਾ। ਸੋ ਆਹ ਇੱਕ ਜਿਹੜਾ ਵਾ ਨਵਾਂ ਇਸ਼ੂ ਕ੍ਰੀਏਟ ਹੋ ਚੁੱਕਿਆ। ਔਰ
ਦੇਖੋ ਬਣੇ ਰਹੋ ਵਲੌਗ ਦੇ ਨਾਲ, ਦੇਖੋ ਕੀ ਬਣਦਾ ਅੱਗੇ ਪਹੁੰਚਦੇ ਸਵੇਰ ਤੱਕ ਉੱਥੇ ਆਪਣੇ ਕੋੜੀ ਵਾਇਓਮਿੰਗ ਜਿੱਥੇ ਲੋਡ ਲਾਉਣਾ ਕਿ ਨਹੀਂ, ਜੇ ਪਹੁੰਚਦੇ ਆ ਤਾਂ ਵਧੀਆ, ਨਹੀਂ ਪਹੁੰਚਦੇ ਪਰ ਹਾਂ ਬਹੁਤ ਕੇਅਰਫੁਲੀ ਡਰਾਈਵ ਕਰਨਾ ਪੈ ਰਿਹਾ ਇਦਾਂ ਦੇ ਵੈਦਰ ਦੇ ਵਿੱਚ, ਬਹੁਤ ਕੇਅਰਫੁਲੀ ਕਰਨਾ ਡਰਾਈਵ। ਲਓ ਜੀ ਹੁਣ ਤੁਸੀਂ ਦੇਖ ਸਕਦੇ ਹੋ ਇਹੋ ਕੋਈ 15-20 ਮਿੰਟ ਡਰਾਈਵ ਕੀਤਾ ਸੀਗਾ, ਫਿਰ ਅੱਗੇ ਵੈਦਰ ਠੀਕ ਹੈ, ਇੱਥੇ ਰੋਡ ਸਾਫ਼ ਨਹੀਂ, ਇੱਥੇ ਕੋਈ ਹੈਗਾ ਨਹੀਂ ਆਪਣੇ ਕੀ ਕਹਿੰਦੇ ਆ ਸਨੋ ਨਹੀਂ ਹੈਗੀ, ਸਾਫ਼ ਰੋਡ ਹੈ। ਹੁਣ ਤੁਰੇ ਜਾਂਦੇ ਆ ਤੇ ਔਰ ਕਰਦੇ ਆ ਥੋੜੀ ਅੱਗੇ ਜਾ ਕੇ ਗੱਲਬਾਤ, ਦਿੰਦੇ ਅਪਡੇਟ ਅੱਗੇ ਜਾ ਕੇ। ਲਓ ਜੀ ਬਾਰਡਰ ਕ੍ਰਾਸ ਕਰ ਰਿਹਾ ਮੈਂ ਇੱਥੋਂ ਕੈਨੇਡਾ US ਦਾ, ਤੇ ਹੁਣੇ ਉੱਥੋਂ ਪਿੱਛੋਂ ਗੱਲ ਕਰਕੇ ਹਟਿਆ ਉਹਦੇ ਨਾਲ ਆਫਿਸਰ ਦੇ ਨਾਲ, ਕ੍ਰਾਸਿੰਗ ਵਾਲੇ ਆਫਿਸਰ ਦੇ ਨਾਲ। ਹੁਣ ਮੈਨੂੰ ਕਹਿੰਦੇ ਆੜਾ ਇੱਕ ਸਕੈਨਰ ਹੈ, ਇੱਕ ਆੜੀ ਬਿਲਡਿੰਗ ਜੀ ਬਣੀ ਮੇਰੇ ਸਾਹਮਣੇ, ਬਿਲਡਿੰਗ ਦੇ ਵਿੱਚੋਂ ਦੀ ਜਾਣਾ ਹੈ ਸ਼ਾਇਦ, ਤੇ ਇਹ ਪਹਿਲੀ ਵਾਰ ਕਰਨ ਲੱਗੇ ਆ ਅੱਜ ਇੱਦਾਂ ਕਿ ਆ ਸਕੈਨਰ ਦੇ ਥਰੂ ਕੱਢਣ ਲੱਗਿਆ ਟਰੱਕ ਨੂੰ। ਦੇਖਦੇ ਆ ਕੀ ਸਿਸਟਮ ਹੈ ਇੱਥੇ। ਚੌ ਟਰੱਕ ਜਿਹਦੇ ਪਿੱਛੇ ਲਾਇਆ ਸਕੈਨਰ ਤੇ ਸਕੈਨ ਕਰਦੇ ਨੇ ਟਰੱਕ ਨੂੰ ਕੀ ਵਿੱਚ ਕੁਛ ਹੈਗਾ ਤਾਂ ਨਹੀਂ ਹੈ, ਕਿੱਦਾਂ ਹੈ। ਬੜੀ ਇੰਟਰਸਟਿੰਗ ਚੀਜ਼ ਲੱਗੀ ਮੈਨੂੰ, ਇਹਨੂੰ ਇੱਦਾਂ ਕਰਕੇ ਉਸ ਹਿਸਾਬ ਨਾਲ ਇੱਥੇ ਰੱਖਣਾ ਇਹਨੂੰ ਤੇ ਕਰਦੀ ਇਹਨੂੰ ਸਟਾਪ। ਸੋ ਰੇਡੀਓ ਐਕਟਿਵ ਚੀਜ਼ਾਂ ਵਗੈਰਾ ਲਈ ਜਿਹੜੀ ਸਕੈਨ ਕਰਨ ਦੇ ਲਈ ਬਣਿਆ ਚੀਜ਼ ਹੈ ਨਾ, ਸੋ ਘੈਂਟ ਚੀਜ਼ ਆ। ਲਓ ਜੀ ਇੱਥੇ ਰੋਕ ਦਿਓ ਇੱਦਾਂ ਕਰਕੇ। ਹੁਣ ਇਹ ਸਕੈਨਰ ਦੇ ਵਿੱਚੋਂ ਕੱਢ ਕੇ ਹਟਿਆ ਮੈਂ ਟਰੱਕ, ਪਿੱਛੇ ਸ਼ੀਸ਼ੇ ਤੁਸੀਂ ਦੇਖ ਸਕਦੇ ਹੋ। ਤੇ ਉਹ ਆਫਿਸਰ ਬਹੁਤ ਘੈਂਟ ਬੰਦਾ ਸੀਗਾ। ਮੇਰੀ ਉਹ ਨੈਸਾ ਦੀ ਟੀ-ਸ਼ਰਟ ਪਾਈ ਹੈ ਮੈਂ, ਤੈਨੂੰ ਦੇਖ ਕੇ ਤੇ ਮੇਰੇ ਨਾਲ ਨੈਸਾ ਬਾਰੇ ਗੱਲਾਂ ਕਰਨ ਲੱਗ ਪਿਆ, ਕਹਿੰਦਾ ਨੈਸਾ ਦੀ ਕੰਮ ਕਰਦਾ ਸੀਗਾ ਮੈਂ। ਸੋ ਹੁਣ ਉਹਨੇ ਸਕੈਨ ਕਰਤਾ ਟਰੱਕ ਦਾ ਮੇਰਾ ਸਾਰਾ ਸਿਸਟਮ। ਹੁਣ ਉੱਥੋਂ ਪਿੱਛੇ ਮੈਨੂੰ ਦੱਸੂਗਾ ਕਿ ਗੁੱਡ ਟੂ ਗੋ ਆ ਕਿ ਨਹੀਂ ਹੈ ਗੁੱਡ ਟੂ ਗੋ, ਦੇਖਦੇ ਹਾਂ। ਹੁਣ ਦੇਤੀ ਉਹਨੇ ਹਰੀ ਬੱਤੀ, ਨਿਕਲ ਗਿਆ ਜੀ ਬਾਰਡਰ ਤੋਂ। ਸੋ ਇਹ ਸੀਗੀ ਬਾਰਡਰ ਕ੍ਰਾਸਿੰਗ ਦਾ ਇੱਕ ਨਵਾਂ ਐਕਸਪੀਰੀਅੰਸ। ਵੈਸਾ ਨਾ ਕੋਈ ਜਿੱਦਾਂ ਕੋਈ ਰੇਡੀਏਸ਼ਨ ਵਗੈਰਾ ਦਾ ਸਕੈਨਰ ਲੱਗਾ ਹੈ ਉੱਥੇ, ਉਹ ਸਕੈਨ ਕਰਦੇ ਆ। ਇੰਟਰਸਟਿੰਗ ਸੀਗਾ, ਬੰਦਾ ਵੀ ਨਾਈਸ ਸੀਗਾ। ਆਲਰਾਈਟ ਤੁਰੇ ਜਾਂਦੇ ਆ। ਅੱਛਾ ਟਾਈਮ ਹੋ ਗਿਆ ਵਾ ਹੁਣ ਰਾਤ ਦੇ 11 ਕੁ ਵੱਜ ਰਹੇ ਨਹੀਂ, 11:30 ਹੋ ਗਏ। ਮੈਂ ਤੁਹਾਨੂੰ 11:30 ਹੋ ਗਏ ਰਾਤ ਦੇ, ਤੇ ਇੱਥੋਂ ਡਰਾਈਵ ਕੋਈ ਇਹੋ ਕੋਈ 7 ਘੰਟਿਆਂ ਦੀ ਹੋ ਰਿਹਾ। ਆਲਰਾਈਟ ਮਿਲਦੇ ਆ ਆਪਾਂ ਤੁਹਾਨੂੰ ਜਦੋਂ ਜਾ ਕੇ ਤੇ ਲੋ ਹੁੰਦੀ ਆ ਉਦੋਂ, ਜਾਂ ਰਾਜ ਕਿਤੇ ਨਾ ਕਿਤੇ ਕੁਛ ਇੰਟਰਸਟਿੰਗ ਦੇਖਣ ਨੂੰ ਮਿਲਦਾ ਤਾਂ ਉੱਥੇ ਕਿਤੇ ਮਿਲਦਾ। ਆਲਰਾਈਟ ਨਸ਼ੇ ਕਰਦੇ ਨੇ ਮੰਦੜੇ ਨੇ ਹਾਲ ਵੇ, ਗੇੜਾ ਮਾਰਦੇ ਸ਼ਮਾਹੀ ਕਦੇ ਸਾਲ ਵੇ। ਨਸ਼ੇ ਕਰਦੇ ਨੇ ਮੰਦੜੇ ਨੇ ਹਾਲ ਵੇ, ਗੇੜਾ ਮਾਰਦੇ ਸ਼ਮਾਹੀ ਕਦੇ ਸਾਲ ਵੇ। ਲਾਗੇ ਇਹਨਾਂ ਨਾਲ ਨਿਗਾ ਬੂਹੇ ਵੱਲ। ਸੋ ਚਾਰ ਟਰੱਕ ਜਿਹੜਾ ਮੇਰੇ ਸਾਹਮਣੇ ਚੱਲ ਰਿਹਾ ਇਸ ਵੇਲੇ ਹੈਗਾ ਵਾ ਇੱਕ ਕੈਟਲ ਟਰੱਕ, ਜੇ ਡੰਗਰ ਕੀ ਹੁੰਦੇ ਆ, ਗਾਵਾਂ ਮੱਝਾਂ ਵਗੈਰਾ ਹੌਲ ਕਰਦੇ ਆ। ਸੋ ਇਹਦੇ ਜਦੋਂ ਵੀ ਕਿਸੇ ਇਹ ਟਰੱਕ ਦੇ ਪਿੱਛੇ ਲੱਗ ਜਾਈਏ ਤਾਂ ਇਹਦੇ ਵਿੱਚ ਉਹ ਸਮੈਲ ਬੜੀ ਤਿੱਖੀ ਜੀ ਤੇ ਖਤਰਨਾਕ ਜੀ ਹੁੰਦੀ ਰਹਿੰਦੀ ਹੈ। ਸੋ ਇਸ ਤੋਂ ਆਪਾਂ ਥੋੜਾ ਡਿਸਟੈਂਸ ਜਿਹਾ ਬਣਾ ਕੇ ਰੱਖੀਦਾ ਹੈ ਕਿ ਇਹਨੂੰ ਥੋੜੀ ਜਿਹੀ ਗਾਹ ਲੰਘ ਲੈਣ ਦਿਓ ਤਾਂ ਕਿ ਗੰਦੀ ਸਮੈਲ ਤੋਂ ਬਚਾ ਰਵੇ। ਸੋ ਅਗਲਾ ਦਿਨ ਆ, ਹੁਣ ਜਾ ਰਿਹਾ ਵਾਂ ਅਨਲੋਡਿੰਗ ਕਰਾਉਣ। ਮੇਰੇ ਹਿਸਾਬ ਨਾਲ ਕੋਈ 10 ਘੰਟੇ ਹੋ ਗਏ। ਮੇਰੇ ਹਿਸਾਬ ਨਾਲ ਲਾਸਟ ਟਾਈਮ ਵਲੌਗ 10 ਤੋਂ ਹੀ ਵੱਧ ਹੋ ਗਏ, ਕਿਉਂਕਿ 12-1 ਵੱਜ ਰਹੇ ਅਗਲੇ ਦਿਨ ਦੇ, ਤੇ 2-2:30 ਵਜੇ ਤੱਕ ਪਹੁੰਚਣਾ ਉੱਥੇ ਜਿੱਥੇ ਮੈਂ ਲੋਡ ਲਵਾਉਣਾ। ਜਿੱਥੋਂ ਲੋਡ ਚੱਕਣਾ ਹੈ ਆਪਾਂ ਉੱਥੇ ਪਹੁੰਚਣਾ ਹੈ 5 ਵਜੇ ਤੋਂ ਪਹਿਲਾਂ। ਸੋ ਟਾਈਮ ਪੂਰਾ ਆਪਣੇ ਕੋਲ ਟਾਈਟ ਆ, 1 ਘੰਟੇ ਦੀ ਡਰਾਈਵ ਆ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ। ਦੇਖਦੇ ਹਾਂ ਕੀ ਬਣਦਾ ਅੱਜ ਤੁਹਾਡੇ ਸਾਹਮਣੇ ਹੀ। ਦਿਨ ਦੇਖ ਲਓ ਕੁਛ ਇੱਦਾਂ ਦਾ, ਮੌਸਮ ਠੀਕ ਸੀ ਰਿਹਾ, ਬਾਅਦ ਦੇ ਵਿੱਚ ਬੱਦਲ ਰਹੇ ਸੀ, ਥੋੜਾ ਮੀਂਹ ਪੈਂਦਾ ਸੀ, ਪਰ ਠੰਡ ਦਾ ਵੀ ਫਰਕ ਪੈ ਗਿਆ। ਹੁਣ ਸਨੋ ਨਹੀਂ ਹੈਗੀ ਬਿਲਕੁਲ ਇੱਥੇ ਰੋਡ ਦੀ ਸਾਈਡ 'ਤੇ, ਉੱਥੇ ਡਿਪੈਂਡਾਂ ਦਾ ਸਨੋ ਵੀ ਬਹੁਤ ਜ਼ਿਆਦਾ ਹੈ। ਵਧੀਆ ਤੁਰੇ ਜਾਂਦੇ ਆ। ਔਰ ਮੈਂ ਇੱਥੇ ਪਹੁੰਚ ਕੇ ਦਿੰਦਾ ਤੁਹਾਨੂੰ ਪ੍ਰੋਪਰਲੀ ਇੱਕ ਅਪਡੇਟ। ਹਾਈਵੇ ਜਿਹੜਾ ਵਾ I-90 ਤੇ ਤੁਰਿਆ ਜਾਂਦਾ ਮੋਂਟਾਨਾ ਦੇ ਵਿੱਚ। ਔਰ ਲਿਆਊ ਜੰਮੂ ਕਸ਼ਮੀਰ ਤੋਂ ਬਦਾਮ ਨੀ, ਹੋ ਚਾਂਦੀ ਵਾਲੀ ਡੱਬੀ ਵਾਂਗੂ ਸਾਂਭ ਰੱਖੂਗਾ, ਤੂੰ ਕਾਹਦੀ ਫਿਕਰ ਕਰੇ ਸਰਕਾਰੇ। ਦੇਖਣੀ ਸੰਭਾਲ ਕੇ ਟਰੱਕ ਵਾਲੇ ਦੀ ਤੂੰ ਨਿਗਾ ਐਲਪੀ ਤੇ ਵਾਰ ਮੁੱਟਿਆਰੇ। ਕੋਲੰਬਸ ਮੋਂਟਾਨਾ ਪਹੁੰਚ ਗਿਆ ਮੈਂ ਇੱਥੇ ਗੈਸ ਸਟੇਸ਼ਨ ਤੇ। ਸੋ ਮੈਂ ਉਹਨਾਂ ਨਾਲ ਗੱਲ ਕਰਦਾ ਸੀਗਾ। ਰਾਤੋਂ ਰਾਤ ਮੈਂ ਥੋੜਾ ਜਿਹਾ ਲੇਟ ਇੱਦਾਂ ਹੋ ਗਿਆ ਕਿ ਸੁੱਤਾ ਥੋੜਾ ਟਾਈਮ ਵੱਧ ਰਹਿ ਗਿਆ। ਮੈਂ ਸੋਚਿਆ ਸੀ ਕਿ ਕੰਮ ਖਿੱਚੇ ਕਰਨਾ ਆ, ਪਰ ਮਤਲਬ ਕਿ ਟਾਈਮ ਪੂਰਾ ਹੀ ਬਚਿਆ ਆਪਣੇ ਕੋਲੋਂ। ਇੱਦਾਂ ਬੜੀ ਵਾਰ ਹੋ ਜਾਂਦਾ ਕਿ ਆਪਾਂ ਸੋਚਿਆ ਟਾਈਮ ਵੱਧ ਹੋਊਗਾ, ਪਰ ਅਸਲ ਦੇ ਵਿੱਚ ਜਿੱਦਾਂ ਹੁਣ ਮੈਂ ਰਾਤੀ 2 ਵਜੇ ਪਹੁੰਚਿਆ ਸੀਗਾ ਉੱਥੇ ਇੱਕ ਗੈਸ ਸਟੇਸ਼ਨ ਦੇ ਉੱਤੇ, ਜਿੱਥੇ ਮੈਂ ਉਹ ਖਾਣ ਦੀ ਥੋੜੀ ਟਾਈਮ ਲਾਪਸ ਬਣਾਈ ਸੀ। ਸੋ ਜਿੱਥੇ ਉਹ ਤੁਸੀਂ ਸਵੇਰੇ ਖਾਣ ਦੇ ਵਾਲੀ ਟਾਈਮ ਲਾਪਸ ਦੇਖੀ ਸੀਗੀ, ਉੱਥੇ ਮੈਂ ਰਾਤੀ 4 ਵਜੇ, ਸਵੇਰ ਦੇ 4 ਵਜੇ ਤੱਕ ਪਹੁੰਚਿਆ ਸੀਗਾ। ਤੇ 4 ਵਜੇ ਤੋਂ ਲੈ ਕੇ ਫਿਰ 10 ਵਜੇ ਤੱਕ ਮੈਂ ਉੱਥੇ ਰੈਸਟ ਕਰਦਾ ਰਿਹਾ।
ਤੇ 10 ਵਜੇ ਹੁਣ ਉੱਥੋਂ ਉੱਠ ਕੇ ਤੇ ਹੁਣ ਇੱਥੇ ਰਾਹ ਦੇ ਵਿੱਚ ਇੱਕ ਹੋਰ ਗੈਸ ਸਟੇਸ਼ਨ ਹੈ, ਉੱਥੋਂ ਫਿਊਲ ਅਪ ਕਰਨ ਲੱਗਾ ਆ। ਜੇ ਟਰੱਕ ਸਟਾਪ ਹੈ ਪ੍ਰੋਪਰ, ਇਕੱਲਾ ਗੈਸ ਸਟੇਸ਼ਨ ਨਹੀਂ ਹੈ ਇੱਥੇ, ਪ੍ਰੋਪਰ ਡੀਜ਼ਲ ਰੋਜ਼ ਹੀ ਪਾਉਣਾ ਹੈਗਾ। ਸੋ ਇੱਥੇ ਡੀਜ਼ਲ ਪਾਉਣ ਲੱਗਾ ਆ ਟਰੱਕ ਦੇ ਵਿੱਚ। ਤੇ ਕੋੜੀ ਵਾਇਓਮਿੰਗ ਪਹੁੰਚਣਾ ਹੈ ਅੱਜ, ਤੇ ਕੋੜੀ ਵਾਇਓਮਿੰਗ ਪਹੁੰਚਣ ਦੇ ਲਈ ਮੇਰੇ ਕੋਲ ਪੂਰਾ ਟਾਈਮ ਆ, ਜਿਹੜੇ ਕਿ ਹੈਗੇ ਆ 1.5 ਘੰਟੇ ਦਾ ਰਾਸਤਾ ਇੱਥੋਂ ਹੋਰ। ਤੇ ਉਹ 1.5 ਘੰਟਾ ਮਤਲਬ ਕਿ 2:30 ਵਜੇ ਕੋੜੀ ਵਾਇਓਮਿੰਗ ਪਹੁੰਚਣਾ ਆ, ਤੇ 2:30 ਵਜੇ ਉੱਥੇ ਪਹੁੰਚ ਕੇ ਉੱਥੇ ਲੋਡ ਵਾਲਾ ਜਿਹੜਾ ਮੇਰੇ ਪਿੱਛੇ ਹੈਗਾ ਇਹ ਲਵਾ ਕੇ ਤੇ ਜਿੱਥੋਂ ਲੋਡ ਚੱਕਣੇ ਆਣਾ ਉੱਥੇ ਪਹੁੰਚਣਾ ਆ। ਇਹੋ ਕੋਈ ਘੰਟੇ ਦਾ ਰਾਸਤਾ ਜਿਹੜਾ ਅੱਗੇ ਆ, ਤੇ ਉਹ ਵੀ ਸਫ਼ਰ ਤੈਅ ਕਰਨਾ। ਸਾਰਾ ਕੁਝ ਕਰਨਾ 5 ਵਜੇ ਤੋਂ ਪਹਿਲਾਂ, ਕਿਉਂਕਿ 5 ਵਜੇ ਉਹ ਬੰਦ ਕਰ ਦਿੰਦੇ ਆ। ਸੋ ਮੈਂ ਇੱਥੇ ਗੱਲਾਂ ਕਰਨੀ ਕਰਦਾ ਬੰਦ, ਤੇ ਬਾਹਰ ਜਾ ਕੇ ਫਿਊਲ ਅਪ ਕਰਦੇ ਸ਼ੁਰੂ। ਸੋ ਆਹ ਕਾਰਡ ਹੁੰਦਾ ਆਪਣੇ ਕੋਲ ਫਿਊਲ ਪਾਉਣ ਦੀ, ਤੇ ਕਾਰਡ ਨਾਲ ਇੱਥੋਂ ਬਾਹਰੋਂ ਫਿਊਲ ਪਵਾ ਲਈਦਾ। ਉਹਦਾ ਦੇਖ ਲਓ ਟਰੱਕ ਸਟਾਪ ਵੀ ਗਿੰਬਲ ਉੱਤਰ ਆਇਆ ਵਾ। ਆਹ ਟਰੱਕ ਜਿਹੜਾ ਪਿੱਛੇ ਆ ਇੱਕ, ਇਹ ਵੀ ਮੈਂ ਦਿਖਾਉਣਾ ਚਾਹੁੰਦਾ ਸੀਗਾ ਵਲੌਗ ਨੂੰ। ਇਹ ਟਰੱਕ ਦੇਖ ਲਓ, ਥੋੜਾ ਅਜੀਬ ਜਿਹਾ ਆਪਣਾ ਦਾ ਫਲੈਟ ਬੈੱਡ ਹੈ ਹਨਾ। ਸੋ ਇੱਧਰ ਆਹ ਸੱਜੇ ਬੰਨੇ ਤੁਸੀਂ ਦੇਖ ਸਕਦੇ ਹੋ, ਇਹ ਟਰੱਕ ਹੈਗਾ ਵਾ ਦੂਜਾ ਸਾਈਡ ਡੰਪ ਟਰੱਕ ਆ। ਪਰ ਜਿਹੜੀ ਆੜੀ ਪਲੇਟ ਜੀ ਬਣੀ ਆ ਥੈਲੀ ਜੀ, ਬਹੁਤ ਵੱਡਾ ਲੰਬਾ ਬਹੁਤ ਹੈ ਟਰੱਕ ਇਹ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਉੱਥੋਂ ਲਗਭਗ ਮੇਰੇ ਟਰੱਕ ਦੇ ਲੱਗ ਹੀ ਅੱਗੇ ਹਨਾ। ਪਰ ਆ ਪਿੱਛੇ ਟ੍ਰੇਲਰ ਜਿਹੜਾ ਵਾ ਇਹਦਾ ਬਹੁਤ ਦੂਰ ਤੱਕ ਆਉਂਦਾ, ਇੰਨੀ ਪਿੱਛੇ ਤੱਕ ਆਉਂਦਾ। 53 ਫੁੱਟ ਦਾ ਪਹਿਲਾ ਟ੍ਰੇਲਰ, ਉਹਦੇ ਪਿੱਛੇ ਇੱਕ ਹੋਰ ਇਹਨਾਂ ਨੇ ਟ੍ਰੇਲਰ ਆਇਆ ਵਾ। ਇਹ ਦੋਨੇ ਸਾਈਡ ਡੰਪ ਨੇ, ਇਹ ਮਤਲਬ ਕਿ ਡੰਪ ਕਰਦੇ ਤਾਂ ਮਿੱਟੀ ਜੋ ਵੀ ਹੁੰਦਾ ਉਹ ਸਾਈਡ ਨੂੰ ਕਰਕੇ ਡੰਪ ਕਰ ਦਿੰਦੇ। ਇੱਕ ਵਾਰੀ ਇਹਦੀ ਵਾਕ ਅਰਾਊਂਡ ਕਰਕੇ ਪ੍ਰੋਪਰ ਚੈਕਿੰਗ ਕਰਕੇ ਉੱਥੇ ਪਹੁੰਚਣਾ ਟਾਈਮ ਦੇ ਨਾਲ, ਲੋਡ ਚੁੱਕਣਾ ਹੈ। ਓਵਰਕਾਸਟ ਆ ਵੈਦਰ ਆ, ਥੋੜੀ ਬੱਦਲ ਹੋਏ ਪਏ ਆ। ਐਨਕਾਂ ਪਾ ਲਈ ਮੈਂ ਕੱਲ੍ਹ ਹੀ ਲਾਈਆਂ ਬਸ। ਹਾਂ ਸੋ ਆਉਂਦਾ ਮੈਂ ਸੋਚ ਰਿਹਾ ਸੀਗਾ ਕਿ ਆਹ ਜਿਹੜੀਆਂ ਸਾਰੀ ਵਲੌਗ ਦੀ ਫੁਟੇਜ ਜਿਹੜੀ ਆ ਇਹ ਸਾਰੀ ਆਪਾਂ ਇੱਕੋ ਹੀ ਵਲੌਗ 'ਚ ਪਾ ਦਾਂਗੇ, ਕਿਉਂਕਿ ਮੇਰੇ ਕਾਫੀ ਦਿਨਾਂ ਦੀ ਜਿਹੜੀ ਉਹ ਇਕੱਠੀ ਹੋਈ ਪਈ ਆ ਫੁਟੇਜ, ਜਿਹੜੀ ਇਕੱਠੀ ਹੋਈ ਪਈ ਆ। ਸੋ ਮੈਂ ਸੋਚ ਰਿਹਾ ਵਾਂ ਕਿ ਸਾਰਾ ਕੁਝ ਇੱਕੋ ਹੀ ਵਲੌਗ ਦੇ ਵਿੱਚ ਪਾ ਦਾਂ। ਇਹ ਮੈਂ ਕਰੂੰਗਾ ਅੱਜ। ਮਤਲਬ ਕਿ ਆੜੀ ਵਲੌਗ ਹੈ ਕਾਫੀ ਲੰਬੀ ਹੋਊਗੀ। ਜੇ ਮੰਨ ਲਓ ਤੁਸੀਂ ਹੁਣ ਤੱਕ ਦੇਖ ਰਹੇ ਹੋ ਐਡੀ ਲੰਬੀ ਵਲੌਗ, ਕਿ ਤੁਹਾਨੂੰ ਵਧੀਆ ਲੱਗ ਰਹੀ ਹੈ, ਇਹਦਾ ਮਤਲਬ ਕਿ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੁਣ ਤੱਕ, ਇੱਦਾਂ ਦੀ ਵਲੌਗਸ ਮੈਂ ਪਾਉਂਦਾ ਰਹੂੰਗਾ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਸੋ ਹੁਣ ਮੈਂ ਇੱਥੇ ਫਿਊਲ ਪਾਉਣ ਲੱਗਾ ਵੀ ਇੱਥੇ ਲੋਇਲਟੀ ਕਾਰਡ ਜਾਂ ਮੰਗਦਾ ਹੈ, ਲੋਇਲਟੀ ਕਾਰਡ ਸਵਾਈਪ ਕਰ ਦਈਏ। ਸਵਾਈਪ ਯੂਰ ਲੋਇਲਟੀ ਕਾਰਡ, ਇੱਥੇ ਕਰਤਾ ਜੀ ਸਵਾਈਪ। ਤੇ ਇਹਦੇ 'ਚ ਪਿੰਨ ਵਗੈਰਾ ਪਾ ਕੇ ਤੇ ਡੀਜ਼ਲ ਆਪਣਾ ਫਿਊਲ ਅਪ ਕਰ ਦੇਣਾ ਆਪਾਂ। ਟਰੈਕਟਰ ਫਿਊਲ ਚਾਹੀਦਾ ਆਪਾਂ ਨੂੰ, ਕਰ ਦਈਏ। ਲਓ ਜੀ ਹੁਣ ਹੋ ਗਿਆ ਉੱਧਰ ਆਪਣਾ ਫਿਊਲ ਅਪ ਡਨ। ਇੱਧਰ ਪਵਾ ਲਈਏ ਇਹਦੇ 'ਚ ਚੱਕੀ ਆ ਨੋਜ਼ਲ, ਚੱਕੀ ਆ ਤਾਂ ਨੂੰ ਇੱਦਾਂ ਕਰਕੇ ਇਹਦੇ ਨਾਲ ਹੁਣ ਆਹ ਵਾਲਾ ਪੰਪ ਜਿਹੜਾ ਆਨ ਹੋ ਜਾਂਦਾ ਆ। ਲਓ ਜੀ ਜੀ ਕਰ ਲਿਆ ਆਪਣਾ ਫਿਊਲ ਵਗੈਰਾ ਡਨ, ਤੇ ਕਰਕੇ ਟੈਂਕ ਦਾ ਸਿਸਟਮ ਜਿਹਾ ਬੰਦ, ਤੇ ਇੱਥੋਂ ਨਿਕਲਣ ਲੱਗਿਆ ਹੁਣ। ਤੇ ਅੱਗੇ ਹੁਣ ਤੁਸੀਂ ਇੱਕ ਟਾਈਮ ਲੈਪਸ ਦੇਖੋ। ਮੈਂ ਪਹੁੰਚਣ ਲੱਗਾ ਹਾਂ ਆਪਣੀ ਡੈਸਟੀਨੇਸ਼ਨ, ਜਿੱਥੇ ਡਿਲੀਵਰੀ ਕਰਨਾ ਹੈ ਲੋਡ ਨੂੰ, ਡਿਲੀਵਰ ਕਰਨਾ ਉਸ ਲੋਡ ਨੂੰ। ਤੇ ਉੱਥੇ ਜਾ ਕੇ ਫਿਰ ਤੁਹਾਨੂੰ ਅਨਲੋਡਿੰਗ ਦਿਖਾਉਂਦੇ ਆ, ਫਿਰ ਪਹੁੰਚਦੇ ਆਪਾਂ ਅੱਗੇ ਵਾਇਓਮਿੰਗ, ਗ੍ਰੇਬਲ ਵਾਇਓਮਿੰਗ ਟਾਈਮ ਦੇ ਨਾਲ। ਔਰ ਹਾਂਜੀ ਕਿੱਧਰ ਦਾ ਲੋਡ ਹੈ ਕੀ? ਦੂਰ ਦਾ ਹੈ ਬਾਈ, ਅਮਰੀਕਾ ਦਾ ਹੈ। ਉਹ ਦੂਰ ਦਾ ਕਾਹਦਾ ਬਈ, ਇੱਧਰ ਤੋਲਾ ਛਕੇ ਤੋਂ ਚੰਨ ਤੱਕ ਲੈ ਜੀਏ। ਨਾ ਸੌਖੇ ਚੱਲਦੇ ਟਰੱਕ ਆਈਸ ਉੱਤੇ ਟਾਇਰ ਮੇਲੇ ਖਾਣੀ ਪੈਂਦੀ ਉਦੋਂ ਯਾਰਾ ਜਦੋਂ ਖੋਲਦੇ ਨਹੀਂ ਡੇਲੇ ਟਿਮ ਹਟਣ ਦਾ ਯਾਰੀ ਐਸਪ੍ਰੈਸੋ ਚੱਲੇ ਸ਼ਾਟ ਆ ਬਣ ਜਾਂਦੇ ਪੈਸੇ ਬੈਗ ਹੁੰਦੀ ਆ ਕਲੌਟ ਤੰਗ ਕਰੇ ਨਿਊ ਲੌਗ ਸੜਕਾਂ ਦੇ ਉੱਤੇ ਫੌਗ ਕਰੇ ਪਹੁੰਚਣੇ ਦੀ ਕਾਲੀ ਆ ਵਿਛੋੜਿਆਂ ਦੇ ਰੋਗ ਜਿੰਦ ਗਲੀਆਂ ਦੇ ਉੱਤੇ ਦੇਖ ਫਿਰਦੇ ਆ ਡਾਈ ਐਡਮਿੰਟਨ ਅਮਰੀਕਾ ਜ਼ਿੰਮੇਵਾਰੀ ਲੈ ਆਈ ਬਾਈ ਦਿਲਦਾਰ ਸਾਰੇ ਜੋ ਟਰੱਕਾਂ ਵਾਲੇ ਯਾਰ ਨੀਂਦਾਂ ਨਾਲ ਲੜ ਲੋਡ ਲਾ ਦਿੰਦੇ ਪਾਰ ਜਾਣੀ ਨਾ ਗਵਾਰ ਜੱਟ ਪੂਰਾ ਰੋਬਦਾਰ ਸੜਕਾਂ ਤੇ ਬਿਲਟ ਕਰੇ ਲਗਜ਼ਰੀ ਕਾਰ ਟਰੱਕ ਰਿਆ ਯਾਰ ਨੀ ਟਰੱਕ ਰਿਆ ਯਾਰ ਟੌਰ ਨਾਲ ਕਹਿ ਤੇਰਾ ਟਰੱਕ ਰਿਆ ਯਾਰ ਲੋੜ ਤੇ ਮੈਂ ਵਾਦੇ ਕੀਤੇ ਲਾ ਦੂੰਗਾ ਪਾਰ ਟਰੱਕ ਰਿਆ ਯਾਰ ਨੀ ਟਰੱਕ ਰਿਆ ਯਾਰ ਟਰੱਕ ਰਿਆ ਯਾਰ ਨੀ ਟਰੱਕ ਰਿਆ ਯਾਰ ਟੌਰ ਨਾਲ ਕਹਿ ਤੇਰਾ ਟਰੱਕ ਰਿਆ ਯਾਰ ਲੋੜ ਤੇ ਮੈਂ ਵਾਦੇ ਕੀਤੇ ਲਾ ਦੂੰਗਾ ਪਾਰ ਟਰੱਕ ਰਿਆ ਯਾਰ ਨੀ ਟਰੱਕ ਰਿਆ ਯਾਰ ਮਾੜਾ ਬੋਲਦੇ ਆ ਕਈ ਕਿ ਚਲਾਉਨੇ ਆ ਟਰੱਕ ਸੱਚੀ ਗੱਲ ਜੇ ਮੈਂ ਦੱਸਾਂ ਭੋਰਾ ਦਈਦਾ ਨੀ ਫੱਕ ਸਾਲ 4 ਹੋਰ ਠਹਿਰ ਸਾਰੇ ਕਰ ਦਾਂਗੇ ਸ਼ੱਕ ਬਣ ਜਾਵੇ ਕਿਤੇ ਰੂਟ ਮੈਂ ਤਾਂ ਲੈ ਜੂ ਲਓ ਜੀ ਪਹੁੰਚ ਗਏ ਇੱਥੇ ਕੋੜੀ ਵਾਇਓਮਿੰਗ ਟਾਈਟਨ ਟਰੱਸ ਵਾਲਿਆਂ ਦੀ ਸਾਈਡ ਉੱਤੇ ਤੇ ਪਹਿਲਾਂ ਦਿਖਾਵਾਂ ਤੁਹਾਨੂੰ ਬਾਹਰੋਂ ਸੋ ਆ ਹੈਗਾ ਟਾਈਟਨ ਟਰੱਸ ਟਰੱਕ ਦਾ ਗਲਾਤਾ ਸੋ
1 ਘੰਟੇ ਦਾ ਗੈਪ ਹੈਗਾ ਆਪਣੇ ਕੋਲ, ਜਿਹੜਾ ਵਿੱਚ 5 ਵਜਣ ਤੋਂ ਪਹਿਲਾਂ। ਜੇ 1 ਘੰਟੇ ਦੇ ਵਿੱਚ ਚਲਾ ਦਿੰਦੇ ਆ ਫਿਰ ਤਾਂ ਪਹੁੰਚ ਜਾਾਂਗੇ, ਪਰ ਜੇ ਘੰਟੇ ਤੋਂ ਵੱਧ ਲਾਉਂਦੇ ਇੱਥੇ ਫਿਰ ਕੰਮ ਔਖਾ। ਸੋ ਮੈਨੂੰ ਹੁਣ ਇਹੋ ਹੀ ਆਸ ਹੈ ਕਿ ਫਟਾਫਟ ਆ ਕੇ ਲੋਡ ਲਾ ਦੇ। ਮੇਰਾ ਲੱਭਣਾ ਪੈਣਾ ਇੱਥੋਂ ਕੋਈ ਨਾ ਕੋਈ ਯਾਰ ਨੇ ਤਾਂ ਲੋਡ ਲਾਉਣਾ। ਇੱਧਰ ਹੋਣਾ ਆਫਿਸ 'ਚ ਹੋਣਾ ਕੋਈ ਨਾ ਕੋਈ, ਉੱਥੇ ਜਾ ਕੇ ਦੇਖਦੇ ਆ। ਸੋ ਦਫ਼ਤਰ 'ਚ ਜਿਹੜਾ ਯਾਰ ਮਿੱਤਰ ਸੀਗਾ ਇੱਕ ਬਜ਼ੁਰਗ ਜਿਹਾ, ਅੱਜ ਦਾ ਮੈਂ ਤਾਂ ਮੇਰਾ ਹੀ ਜਿਹਦੀ ਜਗ੍ਹਾ ਆ, ਬਜ਼ੁਰਗ ਜਿਹਾ ਬੰਦਾ ਇੱਕ, ਉਹਦੇ ਨਾਲ ਕਰਕੇ ਆ ਮੈਂ ਹੁਣੇ ਗੱਲ। ਮੈਨੂੰ ਕਹਿੰਦਾ ਕਿ ਟਰੱਕ ਤੋਂ ਅੱਗੇ ਲੈ ਜਾ ਤੇ ਆਪਣੇ ਸਟੈਪ ਵਗੈਰਾ ਲਾ ਦਿੰਦੇ ਆ ਲੋਡ। ਦੇਖਦੇ ਆ ਕਿੰਨਾ ਟਾਈਮ ਲਾਉਂਦੇ ਆ। ਸਟਰਾਪਾਂ ਪਾਈਆਂ ਬਾਅਦ ਨੇ ਇਹਨੂੰ, ਕਿੰਨੀਆਂ ਨੇ 8 ਤੇ 8 16 19 ਸਟਰਾਪਾਂ ਲਾਉਣੀਆਂ ਉੱਥੇ ਜਾ ਕੇ। ਲੱਗਦਾ ਹੋ ਗਿਆ ਆਪਣਾ ਲੋਡ, ਲਗਭਗ ਅਨਲੋਡ ਕਰ ਦਿੱਤਾ ਹੈ ਉਹਨੇ। ਇਹ ਪੇਪਰ 'ਚ ਸਾਈਨ ਕਰਾ ਲਈਏ ਫਿਰ ਨਿਕਲੀਏ। ਉਹ ਪੈਨ ਨਹੀਂ ਹੈਗਾ ਪੇਪਰ ਸਾਈਨ ਕਰਨ ਦੀ, ਤੇ ਪੈਨ ਆਪਣੇ ਕੋਲ ਨਹੀਂ ਹੋਣਾ ਤੇ ਕਰਾਂਗੇ। Here you go, man. Matter which one? It doesn't matter. I don't think. Well, I'll take the one with the sticker on it, with the vehicles or without stickers. Yep. Just any one doesn't matter. Doesn't matter. We'll find this. ਲਓ ਜੀ, ਕੰਮ ਤਾਂ ਹੋ ਗਿਆ ਆਪਣਾ ਡਨ। ਇੱਥੋਂ ਹੁਣ ਨਿਕਲੀਏ ਇੱਥੋਂ। ਮੇਰੇ ਹਿਸਾਬ ਨਾਲ ਪੂਰਾ ਟਾਈਮ ਹੈ ਜਿਹਨੂੰ ਕਹਿੰਦੇ। ਮੇਰੇ ਹਿਸਾਬ ਨਾਲ 10 ਮਿੰਟ ਦਾ ਫਰਕ ਹੋਣਾ ਵਾ, ਪੂਰੇ ਟਾਈਮ ਤੇ ਪਹੁੰਚਣਾ ਆਪਾਂ। ਸੋ ਉਹੀ ਘੰਟੇ ਇੱਕ ਦੀ ਡਰਾਈਵ ਆ, 5 ਵਜੇ ਤੱਕ ਪਹੁੰਚਣਾ ਆ ਤੇ 4 ਵਜੇ 'ਚ ਉਹੀ 15 ਮਿੰਟ ਰਹਿ ਗਏ ਆ। ਸੋ ਖਿੱਚ ਕੇ ਮੈਂ ਪਹੁੰਚਦੇ ਉੱਥੇ ਵਾਇਓਮਿੰਗ, ਉੱਥੇ ਜਾ ਕੇ ਕਰਾਉਂਦੇ ਲੋਡਿੰਗ। ਤੇ ਜੇ ਹੁਣ ਮੈਨੂੰ ਇਹੋ ਆਸ ਹੈ ਅੱਗੇ ਕਿ ਸੜਕਾਂ ਸਾਫ਼ ਮਿਲ ਜਾਣਗੇ, ਕੋਈ ਪ੍ਰੋਬਲਮ ਨਾ ਪਵੇ, ਤਰੀਕੇ ਨਾਲ ਤੁਰਿਆ ਜਾਵੇ ਟਰੱਕ। ਅੱਛਾ, ਬੰਜੀ ਇੱਕ ਲੰਕਦੀ ਪਈ ਹੈ, ਫਿਕਸ ਕਰਨ ਆਇਆ ਸੀਗਾ ਮੈਂ। ਸੋ ਇੱਥੇ ਰੁਕਿਆ ਰਾਤ ਦੇ ਥੋੜ੍ਹਾ ਟਰੱਕ ਤੇ ਉਹ ਸਟਾਰ ਪਲਾਂਟ ਡਿੱਗੇ ਬਾਹਰ ਉਹਨੂੰ ਲਾਈਆਂ। ਉੱਦਾਂ ਜਿਹੜੀ ਸਕੇਲ ਹੈ ਇੱਥੇ ਕੱਢਿਆ ਸੀਗਾ, ਇੱਕ ਸਕੇਲ ਬੰਦ ਹੈ ਉੱਦਾਂ। ਪਰ ਇੱਥੋਂ ਮੈਂ ਵਿਊ ਦੇਖਦਾ ਸੀਗਾ, ਵਿਊ ਬਹੁਤ ਘੈਂਟ ਬਣਦਾ ਇੱਥੋਂ ਕੋੜੀ ਵਾਇਓਮਿੰਗ ਦੇ ਵਿੱਚ। ਹੈ ਸੋਲੇ ਸਾੜਾ ਪਹਾੜਾਂ ਦਾ ਵਿਊ, ਬਹੁਤ ਸੋਹਣਾ ਵਿਊ ਹੈ। ਆ ਜਾਓ ਨਿਕਲ ਗਏ, ਪਹੁੰਚੇ। ਹੋ ਗਿਆ ਸੀਗਾ ਲੋਡ ਆਪਣਾ, ਕਰਤਾ ਆ ਹੁਣ ਤਾਂ ਬਸ ਸਿਕਿਉਰ ਕਰਨ ਲੱਗਾ। ਸਿਕਿਉਰ ਕਰਕੇ ਤੇ ਨਿਕਲ ਜਾਣਾ ਆਪਾਂ ਇੱਥੋਂ। ਸਟਾਪਾਂ ਹੀ ਸੁੱਟਣਾ ਲੱਗਾ।
ਚਲੋ ਜੀ ਲੋਡ ਕਰਵਾ ਕੇ ਤੇ ਇੱਥੇ ਨੇੜੇ ਟਾਊਨ ਹੈ ਇੱਕ ਲੋਵੈਲ, ਉੱਥੇ ਪਹੁੰਚ ਗਿਆ। ਇੱਥੇ ਟਰੱਕ ਰੋਡ ਦੀ ਸਾਈਡ ਤੇ ਲਾਇਆ, ਉੱਤੇ ਗੈਸ ਸਟੇਸ਼ਨ ਤੇ ਚੱਲਿਆ ਸੀ ਮਾੜਾ ਜਿਹਾ ਕੁਝ ਖਾਣ ਨੂੰ ਲੈਣ। ਪਰ ਉਸ ਤੋਂ ਪਹਿਲਾਂ ਮੈਂ ਇੱਕ ਘਰ ਦੇਖਦਾ ਸੀ, ਜਿਹੜਾ ਘਰ ਹੈ ਇੱਥੇ, ਇਹ ਘਰ ਜਮਾਂ ਹੀ ਅਬੈਂਡਨਡ ਪਿਆ ਹੈ ਨਾ, ਕੋਈ ਵੀ ਨਹੀਂ ਲੱਗਦਾ ਰਹਿੰਦਾ ਇੱਥੇ, ਬਿਲਕੁਲ ਘਾਹ ਘੂ ਸੁੱਕਿਆ ਪਿਆ ਵਾ। ਜਿਹੜੇ ਗਰਾਜ ਦੇ ਡੋਰ ਆ ਉਹਨਾਂ ਮੂਹਰੇ ਵੀ ਘਾਹ ਇਕੱਠਾ ਹੋਇਆ ਪਿਆ ਵਾ, ਡੋਰ ਸਾਰਾ ਕੁਝ ਬੰਦ ਹੈ, ਕੁਝ ਵੀ ਨਹੀਂ ਪਿਆ ਇੱਥੇ, ਬਿਲਕੁਲ ਐਂ ਅਬੈਂਡਨਡ ਘਰ ਬਿਲਕੁਲ ਕਹਿੰਦੇ। ਆ ਵੀ ਜਿਹੜਾ ਵਾ ਇਹ ਵੀ ਲੱਗਦਾ ਖਾਲੀ ਹੋਈ ਆ। ਉਹ ਪਰਲਾ ਉੱਥੇ ਗੱਡੀਆਂ ਲੱਗੀਆਂ ਨੇ, ਉੱਥੇ ਕੋਈ ਨਾ ਕੋਈ ਰਹਿੰਦਾ ਹੋਊਗਾ, ਪਰ ਇਹ ਟਾਊਨ ਦੇ ਵਿੱਚ ਲੱਗਦਾ ਉਹ ਜਿੱਦਾਂ ਖਾਲੀ ਜਿਹੇ ਘਰ ਜਿਹੜੇ ਛੱਡ ਜਾਂਦੇ ਆ ਲੋਕੀ, ਉਹ ਵੀ ਬਹੁਤ ਨੇ। ਹੁੰਦੀਆਂ ਇੱਦਾਂ ਦੀ ਜਗ੍ਹਾ ਵੀ ਕਾਫੀ, ਬੜਾ ਕੁਆਇਟ ਜਿਹਾ ਤੇ ਛੋਟਾ ਜਿਹਾ ਸਿੰਪਲ ਜਿਹਾ ਟਾਊਨ ਹੈ ਨਾ। ਪਰ ਆ ਵੀ ਨਹੀਂ ਲੱਗਦਾ ਯਾਰ, ਕਾਫੀ ਖਾਲੀ ਵੀ ਲੱਗਦਾ, ਖਾਲੀ ਵੀ ਲੱਗਦੇ ਸਾਰੇ, ਤੁਹਾਨੂੰ ਸਹੀ ਗੱਲ ਦੱਸਾਂ। ਆ ਵੀ ਜਿੱਦਾਂ ਪਿੱਕਾ ਕਿਸੇ ਨੇ ਚਲਾਇਆ ਨਹੀਂ ਹੁੰਦਾ, ਪਤਾ ਨਹੀਂ ਕਿੰਨੇ ਟਾਈਮ ਦਾ। ਆਹ ਸਟਰੀਟ ਹੈ ਇੱਧਰ, ਜਿਹੜੀ ਮੇਨ ਰੋਡ ਇਹੋ ਨਾ ਜਾਂਦੀ ਹੈ ਵਿੱਚੋਂ, ਹਾਈਵੇ ਵੀ ਟਾਊਨ ਦੇ ਵਿੱਚੋਂ ਇਹ ਨਿਕਲਦਾ ਸਿੱਧਾ ਆਇਆ ਨੂੰ। ਇਹ ਬੜਾ ਕ੍ਰੀਪੀ ਜਿਹਾ ਟਾਊਨ ਹੈ, ਰਾਤ ਨੂੰ ਆਵੇ ਬੰਦਾ ਡਰ ਹੀ ਲੱਗੀ ਜਾਵੇ ਇੱਥੇ। ਜਿੱਦਾਂ ਹੁਣ ਆ ਵੀ ਲੱਗਦਾ ਜਿੱਦਾਂ ਐਵੇਂ ਸੈਕਲੂਡਡ ਹੁੰਦਾ ਬਿਲਕੁਲ ਹੀ। ਗੈਸ ਸਟੇਸ਼ਨ ਅੰਦਰ ਮੈਂ ਪਹਿਲਾਂ ਅੰਦਰ ਵੜ ਗਿਆ ਸੀ, ਪਰ ਉੱਥੋਂ ਆ ਕੇ ਤਾਂ ਮੈਂ ਦੇਖਿਆ ਤਾਂ ਨਾ ਆਰਟ ਵਰਕ ਬਹੁਤ ਵਧੀਆ, ਇੱਦਾਂ ਕੰਧਾਂ ਕੁੰਧਾਂ ਦੇ ਨਾ ਪੇਂਟਿੰਗ ਵਗੈਰਾ ਬਹੁਤ ਵਧੀਆ ਕੀਤੀਆਂ ਹੋਈਆਂ ਨੇ। ਇੱਧਰ ਵੀ ਸਾਰੇ ਬੰਨੇ ਕੰਧਾਂ 'ਤੇ ਬਹੁਤ ਸੋਹਣਾ ਆਰਟ ਵਰਕ ਕੀਤਾ, ਸਾਰੀ ਕੰਧਾਂ ਬਹੁਤ ਸੋਹਣੀ ਚੀਜ਼ ਬਣਾਈ ਹੈ। ਇੱਧਰ ਆ ਵਾਸ਼ਰੂਮ, ਮੈਨਸ ਵਾਸ਼ਰੂਮ ਦੇ ਵੱਲ ਚੱਲਿਆ ਸਿੱਧਾ, ਮੈਨ ਵੀ ਬਣਿਆ। ਇਹ ਵੀ ਤਾਂ ਅੰਦਰ ਜਾ ਕੇ ਦੇਖਿਆ ਵੀ ਸਾਰਾ ਅੰਦਰ ਵਧੀਆ ਜਗ੍ਹਾ ਬਣਾਈ, ਬਹੁਤ ਜ਼ਿਆਦਾ ਸੋਹਣਾ, ਬਹੁਤ ਸੋਹਣੀ ਡੈਕੋਰੇਸ਼ਨ ਹੈ। ਹੁਣ ਗ੍ਰੇਟ ਫਾਲਸ ਟਾਊਨ ਦੇ ਵਿੱਚੋਂ ਦੀ ਜਾ ਰਿਹਾ। ਇਸ ਟਾਊਨ ਦਾ ਇੱਦਾਂ ਵਾ ਕਿ ਰਾਤ ਨੂੰ ਜਦੋਂ ਤੋਂ ਨਿਕਲ ਜਾਈਦਾ ਇਹਦੇ ਵਿੱਚੋਂ ਦੀ, ਜਿਹੜੀ ਰੋਡ ਆ ਮੇਨ ਹਾਈਵੇ ਜਿਹੜਾ ਵਿੱਚੋਂ ਨਿਕਲਦਾ, ਇਹ ਦਿਨੇ ਦਿਨੇ ਬਹੁਤ ਬਿਜ਼ੀ ਹੁੰਦਾ ਹੈ। ਅਤੇ ਇੱਥੇ ਲਾਈਟਾਂ ਵੀ ਬਹੁਤ ਨੇ, ਸਟਰੀਟ ਲਾਈਟਾਂ ਜਿਹੜੀਆਂ ਉਹ ਵੀ ਬਹੁਤ ਜ਼ਿਆਦਾ ਆਉਂਦੀਆਂ ਨੇ। ਮਤਲਬ ਕਿ ਮੇਰੇ ਹਿਸਾਬ ਨਾਲ 20-25 ਸਟਰੀਟ ਲਾਈਟਾਂ ਆਉਂਦੀਆਂ ਨਹੀਂ ਇੱਦਾਂ ਦੀਆਂ ਅੱਗੇ ਆ ਰਹੀਆਂ, ਜਿਹੜੀਆਂ ਫਲੈਸ਼ ਕਰਦੀਆਂ ਨੇ ਯੈਲੋ, ਪਰ ਰਾਤ ਨੂੰ ਸਿਰਫ ਫਲੈਸ਼ਿੰਗ ਹੋ ਜਾਂਦੀਆਂ ਨੇ। ਰਾਤ ਨੂੰ ਇਹ ਜਿਹੜੀਆਂ ਨੇ ਇਹ ਸਿਗਨਲ ਨਹੀਂ ਬਲਦੀਆਂ, ਪਰ ਜਿਹਦਾ ਮਤਲਬ ਕਿ ਆਹ ਜਿਹੜੀ ਮੇਨ ਰੋਡ ਹੈ ਖੁੱਲ੍ਹੀ ਹੁੰਦੀ ਹੈ ਲਗਭਗ ਸਾਰੀ। ਸੋ ਇਹ ਫਾਇਦਾ ਹੈ ਰਾਤ ਨੂੰ ਇੱਥੇ ਲੰਘਣ ਦਾ ਇਸ ਟਾਊਨ ਦੇ ਵਿੱਚ। ਗ੍ਰੇਟ ਫਾਲਸ ਟਾਊਨ ਤਾਂ ਨਹੀਂ, ਸ਼ਹਿਰ ਹੀ ਹੈ ਲਗਭਗ। ਇੱਥੇ ਮੈਂ ਉੱਥੇ ਫਲਾਈਂਗ 'ਤੇ ਜਾ ਕੇ ਰੁਕ ਜਾਣਾ ਹੁੰਦਾ। ਅੱਛਾ ਟਾਈਮ ਹੋ ਰਿਹਾ ਸਵੇਰ ਦੇ 4 ਵੱਜ ਰਹੇ ਨੇ, ਅਤੇ ਹੋਰ ਇੱਥੋਂ ਰਹਿ ਗਿਆ ਬਾਰਡਰ ਕੋਈ 3 ਘੰਟੇ ਦੀ ਡਰਾਈਵ। ਉਹਦੇ ਬਾਅਦ ਆਪਾਂ ਲੋਡ ਲਵਾ ਲੈਣਾ। 4 ਘੰਟੇ ਦੀ ਡਰਾਈਵ ਆ, ਲੋਡ ਨਹੀਂ 4 ਦੀ ਨਹੀਂ ਆ, 3 ਘੰਟੇ ਦੀ ਡਰਾਈਵ ਆ ਟੋਟਲ, ਅਤੇ ਬਾਰਡਰ ਹੈਗਾ 2.5 ਘੰਟੇ ਦਾ। ਪਰ ਮੈਨੂੰ ਲੱਗਦਾ ਨਹੀਂ ਕਿ ਮੈਂ ਜਾਣਾ ਅੱਗੇ, ਇੱਥੇ ਪੈਣਾ ਥੋੜ੍ਹਾ ਟਾਈਮ ਰੈਸਟ ਕਰੇਗਾ। ਡਾਇਨਾਸੌਰ ਬਣਾਇਆ। ਲਓ ਜੀ ਹੁਣ ਹੈਗਾ ਮੈਂ ਇੱਥੇ ਗ੍ਰੇਟ ਫਾਲਸ ਮੋਂਟਾਨਾ। ਰਾਤ ਦਾ ਇੱਥੇ ਆ ਕੇ ਪਿਆ ਸੀਗਾ, ਤੇ ਹੁਣ ਇੱਥੋਂ ਨਿਕਲ ਲੱਗਾ, ਇੱਥੇ ਫਿਊਲ ਪਾਉਣ ਲੱਗਾ। ਇੱਥੇ ਹਵਾ ਬਹੁਤ ਤੇਜ਼ ਵਗਦੀ ਹੈ, ਤਾਂ ਕਰਕੇ ਵੀਡੀਓ ਬਣਾਉਣੀ ਬਹੁਤ ਔਖੀ ਹੁੰਦੀ ਹੈ। ਤਾਂ ਦੇਖ ਲਓ ਵੀ ਡਾਊਨਹਿਲ ਤੁਰਿਆ ਜਾਂਦਾ, ਟਰੱਕ ਬਹੁਤ ਤੇਜ਼। ਆ ਰਿਵਰ ਆਈ ਸੀਗੀ ਇੱਕ ਰਾਸਤੇ 'ਚ, ਮੈਂ ਇਹ ਵੀ ਪਾਉਂਦੇ ਬਲੌਗ 'ਚ, ਬਹੁਤ ਸੋਹਣਾ ਬ੍ਰਿਜ ਬਣਾਇਆ। ਲਓ ਜੀ ਪਹੁੰਚ ਗਏ ਸੀ ਡਿਲੀਵਰੀ ਸਾਈਟ। ਇੱਥੇ ਇਹ ਜਗ੍ਹਾ ਦਾ ਨਾਮ ਹੈਗਾ ਆ ਟੇਬਰ ਟਾਊਨ ਆ ਜਗ੍ਹਾ ਦਾ ਨਾਮ, ਜਿਹਨੂੰ ਪਤਾ ਜਗ੍ਹਾ ਦਾ ਯਾਰਡ ਹੈ ਇੱਥੇ ਕਿਸੇ ਦਾ। ਆਹ ਸੀਗਾ ਐਡਰੈਸ, ਇੱਥੇ ਪਹੁੰਚਿਆ। ਆਹ ਟਰੱਕ ਲੈ ਕੇ ਲਿਆ, ਲੋਡ ਲਾ ਰਿਹਾ ਹੌਲੀ ਹੌਲੀ। ਇੱਧਰ ਹੋਇਆ ਪਊ, ਪਰ ਵਿੰਡ ਬਹੁਤ ਜ਼ਿਆਦਾ ਵਗਦੀ ਇੱਥੇ। ਵੈਸੇ ਨਾ 100 ਦੀ ਸਪੀਡ ਤੇ ਹਵਾ ਚੱਲਦੀ ਪਈ ਇੱਥੇ, ਬਹੁਤ ਜ਼ਿਆਦਾ ਤੇਜ਼ ਹਵਾ ਵਗਦੀ। ਫੋਨ ਦੇ ਵਿੱਚ ਹੀ ਬਾਹਰ ਸੁਣਦਾ ਨਹੀਂ ਮੇਰੀ ਆਵਾਜ਼। ਇਹ ਅਨਲੋਡਿੰਗ ਹੋ ਰਿਹਾ, ਮਤਲਬ ਕੰਮ ਡਨ ਹੈ ਆਪਣਾ। ਔਰ ਹੁਣ ਇੱਥੋਂ ਖਾਲੀ ਟ੍ਰੇਨ ਲੈ ਕੇ ਜਾਣਾ ਹੋਣਾ ਮੋਸਟ ਲਾਈਕਲੀ ਵਾਪਸ, ਦੇਖਦੇ ਹਾਂ। ਬਹੁਤ ਹੀ ਵਿੰਡੀ ਜਗ੍ਹਾ ਯਾਰ, ਮਿੱਟੀ ਉੱਡ ਕੇ ਮੂੰਹ 'ਚ ਪਈ ਜਾਂਦੀ, ਸਾਰੀ ਥਾਂ ਵੀ ਕੱਚੀ ਆ, ਸੋ ਮਿੱਟੀ ਬਹੁਤ ਵਗਦੀ ਸਾਰੇ ਬੰਨੇ। ਲਾ ਚੱਲਿਆ ਲੋਡ ਆਪਣਾ, ਕੰਮ ਖਤਮ ਹੀ ਇੱਥੇ ਲਗਭਗ। ਬਹੁਤ ਮੰਦਾ ਹਾਲ ਹੋਇਆ ਉੱਧਰੋਂ, ਜਿਹੜੀਆਂ ਸਟਰੈਪਾਂ ਜਿਹੀ ਲਾਉਂਦਾ ਸੀ ਲੋਡ ਦੇ ਉੱਪਰੋਂ, ਉਹ ਲਾਉਂਦਿਆਂ ਬਹੁਤ ਦੁਖਿਆ। ਉੱਡੀ ਜਾਂਦੀਆਂ ਸੀ ਸਾਰੇ ਬੰਨੇ, ਨਾਲੇ ਹਵਾ ਹੋ ਗਈ ਜਾਂਦੀ ਬਹੁਤ, ਠੰਡ ਵੀ ਥੋੜ੍ਹੀ। ਠੰਡ ਤਾਂ ਚਲੋ ਠੰਡ ਓਨੀ ਨਹੀਂ ਹੈਗੀ,
ਪਰ ਹਵਾ ਤੇ ਮਿੱਟੀ ਨੇ ਬਹੁਤ ਦੁਖੀ ਕੀਤਾ। ਤੁਹਾਨੂੰ ਪਤਾ ਨਹੀਂ ਲੱਗਣਾ ਤੁਹਾਨੂੰ ਕਿ ਕਿੰਨੀ ਤੇਜ਼ ਵਗਦੀ ਪਈ ਹਵਾ, ਕਿਵੇਂ ਖਾ ਸਕਦੇ ਆ। ਰੋਲ ਕੁਝ ਮੰਨ ਮੇਰੀ ਧੁੱਪ ਵਰਗੀ ਵੇ ਸਾਡ ਮੈਂ ਨਹੀਂ ਡਰਾਈਵਰ ਦਾ